हो तुम कथा सुधारी। सतनाम श्री वाहिगुरु साहिब जीओ। अथ जयकार शब्द कथनं बेली बिद्रम छंद। जय शब्द देव पुकारही सब भूल भूलन डारही। कनसार कुंकम लियाए कै टीका दियो हर खाए कै। वाहिगुरु जी का खालसा, वाहिगुरु जी की फतेह। परम सन्मान जो गुरु खालसा साध संगत जी, सतगुरु कलगीधर पातशाह जी ने बड़ी बख्शिश कृपा करके अपनी महा प्रचंड तेजस्वी बाणी चंडी चरित्र दा आप जी नाल कथा दी सांझ पवाई है। धन श्री गुरु गोबिंद सिंह साहिब जी महाराज ने खालसे पंथ दे अंदर सूरबीरता दा संचार करन वास्ते अकाल पुरख वाहिगुरु तों जो हुक्म लै के आए सन, धर्म चलावन संत उबारन दुष्ट सबन को मूल उपारन। याही काज तराहम जन्मंग समझ लेहो साधु सब मनमंग। उस कार्य दी सिद्धि वास्ते अवतार धारिया सी और 10 जामे धारण करके परमेश्वर ने दुनिया नूं जो मार्ग विखाया सी, 10वें जामे विच सतगुरु कलगीधर पातशाह जी ने गुरसिमर मनाई कालका खंडे की वेला। जदों जंग योद्धा समा आया तां महाराज ने आदि शक्ति चंडका नूं प्रगट कीता ते खालसे दे विच उहदा प्रचार कीता। आज जो गात्रे च श्री साहब तख्तां उत्ते शस्त्र प्रकाशमान हन और खालसा त्यार बर त्यार शस्त्र धारी है, ये साहिबे कमाल श्री गुरु गोबिंद सिंह साहिब जी महाराज की बख्शिश है जो उन्होंने आदि शक्ति नूं परमेश्वर की शक्ति नूं इस रूप विच वेख्या है, दर्शन किए हैं, प्रगट किया है। अकाल पुरख की शक्ति दे बेअंत रूप हैं, पर जिहड़ा इस वेले कलयुग के समय विच दुष्टां दा नाश करन वाला स्वरूप है वो आदि शक्ति का चंडका रूप है। महाराज ने उस स्वरूप की खालसे दे अंदर महिमा प्रकट कीती है। और जिवें देवी ने बड़े बड़े बली राक्षसां नूं पापियां नूं दुष्टां नूं सोधिया उहदी कथा चंडी चरित्रां विच लिखी है। दूसरा चंडी चरित्र जो जिहदी कथा चल रही है इहदे 6 अध्याय संपूर्ण हो चुके हन। 7वें अध्याय विच आप जी ने सरवण कीता सी कि अकाल पुरख की आदि शक्ति ने महाबली सुंभ नूं मार दिता। पहला उसने बड़े बड़े योधे भेजे, धूमर नैण नूं भेजिया, चंडी ने धूमर नैण नूं मार दिता। फिर चंड मुंड नाम दे बड़े योधे फौजां दे के भेजे, फौजां समेत चंड मुंड भी मार दिते। फिर रक्त बीज नाम दा दैत सी जिस नूं वर सी कि जिन्ने मेरे खून दे तुपके धरती ते डिगण ओने ही राक्षस पैदा हो जाण, ये वर प्राप्त कीता सी। लखां फौजां लै के करोड़ां फौजां लै के जंग करन आया। सारियां फौजां ते रक्त बीज दे खून तों बणे होए लखां रक्त बीज भी चंडी ने काली ने खत्म कर दित्ते। फिर नसुंभ सुंभ दा छोटा भरा चंडी नाल युद्ध करदा मारिया गया तां फिर महाबली सुंभ खुद मैदाने जंग विच चंडी नाल लड़के वीर गति नूं प्राप्त होया। ओ कथा पिछले 6 अध्यायां विच संपूर्ण हो चुकी है। हुण देवतां दा राज हो गया है और दैंता नूं नाश करके देवराज इंद्र नूं तख्त दे उत्ते बिठाया गया है। उस वेले सारे आदि शक्ति दी परमेश्वर की शक्ति की उपमा कर रहे ने, जयकार शब्द कथन। ये महाराज हुण कथन करन लगे है जदों देवत्या ने अकाल पुरख की शक्ति का उहदी उस्तत करके अभिवंदन किया, नमस्कार कीती है। प्रेम नाल कथा सरवण करिए। सारे गुरु कलगीधर पातशाह महाराज आदि शक्त चंडका के चरणों का ध्यान धर के आखिए, सतनाम श्री वाहे, सतनाम श्री वाहे गुरु साहिब जी,
सतनाम श्री वाहिगुरु साहिब जीओ। अथ जयकार शब्द कथन बेले पितरम छंद जय शब्द देव पुकार ही। महाराज सच्चे पातशाह जयकार शब्द कथन आद शक्ति दी जय जयकार वाला शब्द कथन करन लगे हन। जो सारे देवत्या ने परमेश्वर दी शक्ति दी जय जयकार कीती सी। बेली बिंद्रम चंद विच महाराज ए बचन लिखदे जय शब्द देव पुकार ही। सारे देवते चंडी दे नां दे जयकारे ला रहे हन, जय जयकार कर रहे हन। फूल फूल डार ही। सारे खुश होके प्रसन्न होके फूल मैंने फूल के प्रसन्न होके खुश होके फूलन डार ही फुलां दी बरखा कर दे हन। कनसार कुमकम ल्याए कै चंदन ते केसर। कनसार कहंदे ने चंदन नू, कुमकम कहंदे ने केसर नू। केसर ते चंदन नू लिया के रगड़ के टीका दियो हर खाए कै ते चंडी दे मत्थे ते प्रसन्नता दे नाल तिलक लाया। जिवें अज भी सचखंड श्री हजूर साहब अमृत वेले श्री आसा जी दी वार दे चलदिया होया जिथे रागी सिंह कीर्तन कर रहे हुंदे ने उथे मीत जथेदार सिंह साहब जेड़े हजूर साहब दे ओ चंदन रगड़ के केसर रगड़ के गुलाब जल पा के बड़ा सुंदर तिलक तैयार करदे ने। ते आद शक्त चंडका जो अंदर महाराज दे शस्त्र प्रकाशमान हन ओ शक्ति दा स्वरूप हन, उहनां नूं तिलक दित्ता जांदा है। ये पुरातन मर्यादा बाणी दे अनुसार है जो सतगुरां दी बाणी च बचन लिखे ने। खालसा पंथ उन्हां बचनां ते पहरा दिंदा है। शंकावादी लोगां नूं पता नहीं क्योंकि बाणी पढ़ी नहीं, इस करके ओ शंका करदे हन। तो सारे देवत्या ने चंदन ते केसर दा तिलक आदि शक्ति चंडका दे मत्थे ते कीता है। चौपाई उस्तत सबहूं करी अपारा। उस वेले सारे देवत्या ने रल के अकाल पुरख दी शक्ति दी आदि शक्ति दी चंडी दी उस्तत कीती है। ब्रह्म कवच को जाप उचारा और ब्रह्म कवच दा जाप पढ़िया है, तहा ही पढ़ियो है ब्रह्म कवच हूं को जाप है। ब्रह्म कवच एक बाणी है जो पुरातन समय तो ऋषि मुनि मंत्र पढ़ते आ रहे हैं। श्री कलगीधर पातशाह ने भी खालसे दे वास्ते ब्रह्म कवच लिखिया है जो भाई ज्ञानी ज्ञान सिंह जी ने पंथ प्रकाश विच जिक्र किया है कि अबचल नगर सो पटने विखियो। कहिंदे असीं पटने साहब भीड़ विच भी दर्शन किए ते हजूर साहब भी पुराने स्वरूपां दर्शन किए ब्रह्म कवच दे। ਉਹ ਪਾਠ ਜਿਹੜਾ ਉਹਨਾਂ ਨੇ ਸ੍ਰੀ ਗੁਰਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਦਰਜ ਕੀਤਾ ਹੈ ਤੇ ਪੁਰਾਤਨ ਹੱਥ ਲਿਖਤਾਂ 'ਚ ਵੀ ਮਿਲਦਾ ਹੈ। ਅੱਜ ਕੱਲ੍ਹ ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਸੰਤਾ ਸਿੰਘ ਜੀ 96 ਕਰੋੜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 5ਵਾਂ ਤਖ਼ਤ ਦੇ ਜਥੇਦਾਰ ਸਿੰਘ ਸਾਹਿਬ ਜੀ ਨੇ ਜਦੋਂ ਪੋਥੀਆਂ ਗੁੱਟ ਕੇ ਨਿਤਨੇਮ ਛਪਵਾਇਆ ਹੈ ਤਾਂ ਉਹਦੇ ਵਿੱਚ ਵੀ ਬ੍ਰਹਮ ਕੌਚ ਦਾ ਪਾਠ ਦਰਜ ਕੀਤਾ ਹੈ। ਸੋ ਸਾਰਿਆਂ ਨੇ ਬ੍ਰਹਮ ਕਵਚ ਦਾ ਜਾਪ ਕੀਤਾ ਹੈ। ਸੰਤ ਸਮੂਹ ਪ੍ਰਫੁੱਲਤ ਭਏ ਔਰ ਸਾਰੇ ਸੰਤ ਮਹਾਂਪੁਰਸ਼ ਪ੍ਰਸੰਨ ਹੋਏ ਹਨ। ਦੁਸ਼ਟ ਅਰਿਸ਼ਟ ਨਾਸ ਹੋਏ ਗਏ ਜਿਹੜੇ ਦੁੱਖ ਦੇਣ ਵਾਲੇ ਅਰਿਸ਼ਟ ਸਨ ਨਾ, ਪਾਪੀ ਦੁਸ਼ਟ ਸਨ, ਉਹਨਾਂ ਦਾ ਨਾਸ ਕਰ ਦਿੱਤਾ ਹੈ ਆਦ ਸ਼ਕਤੀ ਨੇ। ਸਾਧਨ ਕੋ ਸੁਖ ਬੜੇ ਅਨੇਕਾ ਸਾਧੂਆਂ ਨੂੰ ਬੇਅੰਤੀ ਸੁਖ ਪ੍ਰਾਪਤ ਹੋਏ ਨੇ, ਸਾਧੂ ਬੜੇ ਖੁਸ਼ ਹਨ। ਦਾਨਵ ਦੁਸ਼ਟ ਨ ਬਾਚਾ ਏਕਾ ਜਿਹੜੇ ਦਾਨਵ ਬਿਰਤੀ ਵਾਲੇ ਸਨ ਰਾਕਸ਼ ਬਿਰਤੀ ਵਾਲੇ ਸਨ ਦੁਸ਼ਟ ਦੈਂਤ ਇੱਕ ਵੀ ਨਹੀਂ ਬਚਿਆ। ਸੰਤ ਸਹਾਇ ਸਦਾ ਜਗ ਮਾਈ ਉਹ ਆਦਿ ਸ਼ਕਤੀ ਸਾਰੇ ਸੰਤਾਂ ਭਗਤਾਂ ਦੀ ਆਦਿ ਕਾਲ ਤੋਂ ਹੀ ਸਹਾਇਤਾ ਕਰਦੀ ਆ ਰਹੀ ਹੈ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ ਸ਼ਤਰੁ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸਮੂਹ ਨ ਭੇਟਣ ਪਾਵੈ ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ ਆਪਣੇ ਸੰਤਾਂ ਭਗਤਾਂ ਦੀ ਸੰਤ ਸਹਾਏ ਸਦਾ ਜਗ ਮਾਈ ਉਹ ਜਗਤ ਮਾਤ ਚੰਡਕਾ ਸੰਤਾਂ ਦੀ ਸਹਾਇਤਾ ਕਰਨ ਵਾਲੀ ਹੈ। ਜਹ ਤਹ ਸਾਧਨ ਹੋਏ ਸਹਾਈ ਜਿੱਥੇ ਕਿੱਥੇ ਸਾਧੂਆਂ ਸੰਤਾਂ ਮਹਾਂਪੁਰਸ਼ਾਂ ਨੂੰ ਪਿਪਤਾ ਪੈਂਦੀ ਹੈ ਭੀੜ ਪੈਂਦੀ ਹੈ ਉੱਥੇ ਹੀ ਮਾਤਾ ਆ ਕੇ ਆਪਣੇ ਭਗਤਾਂ ਦੀ ਸਹਾਇਤਾ ਕਰਦੀ ਹੈ।
ਦੇਵੀ ਜੋ ਕਿ ਉਸਤਤ ਭੁਜੰਗ ਪ੍ਰਿਆਤ ਛੰਦ। ਅਕਾਲ ਪੁਰਖ ਦੀ ਆਦਿ ਸ਼ਕਤੀ ਹੈ ਦੇਵੀ। ਭਾਵ ਇੱਥੇ ਹੁਣ ਜਿਹੜੇ ਸ਼ੰਕਾਵਾਦੀ ਲੋਕ ਨੇ ਜਾਂ ਭੇਦਵਾਦੀ ਲੋਕ ਨੇ, ਭੇਦਵਾਦੀਆਂ ਦੀ ਦ੍ਰਿਸ਼ਟੀ 'ਚ ਭੇਦ ਰਹਿੰਦਾ, ਇਹ ਆਪਣਾ, ਇਹ ਬਗਾਨਾ, ਇਹ ਅਕਾਲ ਪੁਰਖ ਹੈ, ਇਹ ਦੇਵੀ ਹੈ। ਪਰ ਵਾਸਤਵ ਵਿੱਚ ਅਕਾਲ ਪੁਰਖ ਦੀ ਸ਼ਕਤੀ ਅਕਾਲ ਪੁਰਖ ਤੋਂ ਭਿੰਨ ਨਹੀਂ ਹੈ। ਕੋਈ ਵੀ ਸ਼ਕਤੀਸ਼ਾਲੀ ਪੁਰਸ਼ ਸ਼ਕਤੀ ਨਾਲ ਹੀ ਸ਼ਕਤੀਸ਼ਾਲੀ ਹੁੰਦਾ, ਤਾਕਤ ਨਾਲ ਹੀ ਤਾਕਤਵਰ ਹੁੰਦਾ, ਬਲ ਨਾਲ ਹੀ ਬਲਵਾਨ ਹੁੰਦਾ। ਜੇ ਅਕਾਲ ਪੁਰਖ ਸ਼ਕਤੀ ਹੈ ਤੇ ਉਹਦੀ ਸ਼ਕਤੀ ਦੇ ਨਾਲ ਹੀ ਇਹ ਸੰਸਾਰ ਚੱਲ ਰਿਹਾ, ਤਾਂ ਇੱਥੇ ਪਰਮੇਸ਼ਰ ਦੀ ਸ਼ਕਤੀ ਨੂੰ ਹੀ ਮਹਾਰਾਜ ਦੇਵੀ ਕਹਿ ਕੇ, ਦੇਵੀ ਪ੍ਰਕਾਸ਼ ਦੇ ਸੰਯੁਕਤ ਜੋ ਹੋਵੇ, ਦਿਵਿਆ ਪ੍ਰਕਾਸ਼ ਹੋਵੇ, ਨੇਚਰਲੀ ਲਾਈਟ, ਇੱਕ ਹੈ ਜਿਹੜੀ ਅਸੀਂ ਆਪ ਲਾਈਟ ਕਰਦੇ ਹਾਂ, ਇੱਕ ਹੈ ਜਿਹੜੀ ਨੇਚਰ ਦੀ ਲਾਈਟ ਹੈ, ਇੱਕ ਜਿਹੜੀ ਨੇਚਰ ਨੂੰ ਵੀ ਪ੍ਰਕਾਸ਼ਿਤ ਕਰਨ ਵਾਲੀ ਹੈ। 6 ਜੋਤੀਆਂ ਹਨ ਦੁਨੀਆਂ ਦੇ ਵਿੱਚ, ਸੂਰਜ ਸਭ ਤੋਂ ਵੱਡੀ ਸ਼ਕਤੀ ਮੰਨੀ ਜਾਂਦੀ ਪ੍ਰਕਾਸ਼ ਦੀ, ਦੂਸਰਾ ਚੰਦਰਮਾ, ਤੀਸਰੇ ਤਾਰੇ, ਚੌਥੀ ਜਿਹੜੀ ਬਿਜਲੀ ਲਿਸ਼ਕਦੀ ਅਸਮਾਨ ਦੇ ਵਿੱਚ, ਪੰਜਵਾਂ ਜਿਹੜਾ ਅਸੀਂ ਕੋਈ ਦੀਵਾ ਵਗੈਰਾ ਅੱਗ ਦਾ ਬਾਲ ਲੈਂਦੇ ਹਾਂ, ਅੱਗ ਬਾਲ ਲੈਂਦੇ ਹਾਂ, ਕੋਈ ਵੀ ਭਾਵੇਂ ਉਹਦਾ ਰੂਪ ਹੋਵੇ, ਅਤੇ 6ਵੇਂ ਜਿਹੜੇ ਉਹ ਜੁਗ ਨੂੰ ਚਮਕਾ ਰਾਤ ਨੂੰ ਟਿਮਟਿਮਾਉਂਦੇ ਹਨ। ਇਹ ਜਿਹੜੀਆਂ 6 ਜੋਤੀਆਂ ਹਨ, ਇਹਨਾਂ ਤੋਂ ਵੀ ਜਿਹੜੀ ਪਰਮ ਜੋਤੀ ਹੈ, ਸਵਯੰ ਪ੍ਰਕਾਸ਼ ਹੈ, ਉਸ ਨੂੰ ਮਹਾਰਾਜ ਦੇਵੀ ਕਹਿ ਰਹੇ ਹਨ। ਜੇ ਜਿਸ ਦੇਵੀ ਤੋਂ ਬਿਨਾਂ ਇਹ ਦੇਵੀਆਂ ਵੀ ਪ੍ਰਕਾਸ਼ ਨਹੀਂ ਕਰ ਸਕਦੀਆਂ, ਜਿਹੜੀਆਂ 6 ਜੋਤੀਆਂ ਨੇ, ਇਹ ਵੀ ਉਹਦੇ ਤੋਂ ਬਿਨਾਂ ਪ੍ਰਕਾਸ਼ਿਤ ਨਹੀਂ, ਉਹਦੇ ਨਾਲ ਇਹ ਪ੍ਰਕਾਸ਼ਿਤ ਹੁੰਦੀਆਂ ਨੇ। ਉਹ ਆਤਮ ਜੋਤੀ ਹੈ, ਉਹ ਪਰਮਾਤਮ ਜੋਤੀ ਹੈ, ਉਹ ਆਦਿ ਸ਼ਕਤੀ ਹੈ, ਉਹਦੀ ਹੁਣ ਮਹਾਰਾਜ ਉਸਤਤੀ ਕਰਨ ਲੱਗੇ ਹਨ। ਨਮੋ ਜੋਗ ਜਵਾਲੰ ਤਰਿਯੰ ਜਵਾਲੰ, ਭੁਜੰਗ ਪ੍ਰਜਾਤ ਛੰਦ ਵਿੱਚ ਮਹਾਰਾਜ ਜ਼ਿਕਰ ਕਰਦੇ, ਨਮੋ ਜੋਗ ਜਵਾਲੰ, ਜਿਹੜੀ ਜੋਗ ਅਗਨੀ ਹੈ ਉਸ ਨੂੰ ਨਮਸਕਾਰ ਹੈ, ਤਰਿਯੰ ਜਵਾਲੰ, ਜੋ ਭਿਆਨਕ ਅੱਗ ਨੂੰ ਧਾਰਨ ਕਰਨ ਵਾਲੀ ਹੈ, ਉਹਦੇ ਅੰਦਰ ਬੜੇ ਪ੍ਰਕਾਰ ਦੀ ਅੱਗ ਹੈ, ਸੂਰਜ ਦੀ ਅੱਗ ਉਹਦੇ ਵਿੱਚ ਹੈ, ਤੋਪਾਂ ਦੇ ਬੰਬਾਂ ਦੀ ਅੱਗ ਉਹਦੇ ਵਿੱਚ ਹੈ, ਬਰੂਦ ਦੀ ਅੱਗ ਉਹਦੇ ਵਿੱਚ ਹੈ, ਤੇ ਕ੍ਰੋਧ ਦੀ ਅੱਗ ਵੀ ਉਹਦੇ ਵਿੱਚ ਹੈ। ਸਾਰੀਆਂ ਅਗਨੀਆਂ ਨੂੰ ਧਾਰਨ ਕਰਨ ਵਾਲੀ ਉਹ ਮਹਾ ਅਗਨੀ ਹੈ। ਨਮੋ ਜੋਗ ਜਵਾਲੰ, ਜੋ ਜੋਗ ਰੂਪੀ ਜੁੜੀ ਹੋਈ ਬਿਰਤੀ ਦੇ ਵਿੱਚ ਸਮਝ ਆਉਂਦੀ ਹੈ, ਖੇਡੀ ਹੋਈ ਬਿਰਤੀ ਭੋਗੀ ਬਿਰਤੀ ਵਾਲੇ ਨੂੰ ਨਹੀਂ ਪਤਾ ਲੱਗਦਾ। ਜੁੜੀ ਜਦੋਂ 10ਵੇਂ ਪਾਤਸ਼ਾਹ ਮਹਾਰਾਜ ਨੇ ਆਦਿ ਸ਼ਕਤੀ ਨੂੰ ਪ੍ਰਗਟ ਕੀਤਾ ਸੀ, 1 ਸਾਲ ਲਗਾਤਾਰ ਮਹਾਰਾਜ ਨੇ ਸਾਧਨਾ ਕਰਕੇ ਖਾਲਸੇ ਦਾ ਮਾਰਗ ਦਰਸ਼ਨ ਕੀਤਾ ਸੀ ਵੀ ਇਹ ਸ਼ਕਤੀ ਬਿਨਾਂ ਭਗਤੀ ਦੇ ਨਹੀਂ ਆਉਂਦੀ, ਤੋ ਜਿਨ੍ਹਾਂ ਨੇ ਸਾਧਨਾ ਕਰਨੀ ਹੈ ਉਹਨਾਂ ਦੇ ਅੰਦਰ ਇਹ ਪ੍ਰਗਟ ਹੁੰਦੀ ਹੈ, ਐਸੀ ਆਦਿ ਸ਼ਕਤੀ ਹੈ। ਨਮੋ ਸੁੰਭ ਹੰਤੀ ਨਮੋ ਕਰੂਰ ਕਾਲੰ, ਨਮਸਕਾਰ ਹੈ ਸੁੰਭ ਰਾਕਸ਼ ਨੂੰ ਮਾਰਨ ਵਾਲੀ, ਸੁੰਭ ਬੜਾ ਵੱਡਾ ਬਲੀ ਰਾਕਸ਼ ਸੀ, ਉਸ ਨੂੰ ਮਾਰਿਆ ਹੈ। ਨਮੋ ਸੁੰਭ ਹੰਤੀ, ਹੇ ਸੁੰਭ ਨੂੰ ਮਾਰਨ ਵਾਲੀ ਤੈਨੂੰ ਨਮਸਕਾਰ ਹੈ। ਨਮੋ ਕਰੂਰ ਕਾਲੰ, ਜਿਹਦਾ ਬੜਾ ਹੀ ਕਰੂਰ ਭਿਆਨਕ ਰੂਪ ਹੈ, ਬਹੁਤ ਡਰਾਉਣਾ ਰੂਪ ਹੈ, ਕਿਉਂਕਿ ਮੌਤ ਦਾ ਰੂਪ ਤਾਂ ਡਰਾਉਣਾ ਹੀ ਹੈ, ਭਾਵੇਂ ਦੇਵਤੇ ਹੋਣ ਭਾਵੇਂ ਦੈਂਤ ਹੋਣ, ਜਦੋਂ ਮੌਤ ਸਾਹਮਣੇ ਆਉਂਦੀ ਹੈ ਸਾਰੇ ਡਰ ਜਾਂਦੇ ਹਨ, ਐਸਾ ਉਹਦਾ ਭਿਆਨਕ ਰੂਪ ਹੈ। ਨਮੋ ਸ਼੍ਰੋਣ ਵੀਰ ਜਾਰਦਨੀ ਤੁਮਰ ਹੰਤੀ, ਜਿਹੜਾ ਜਿਹਦੇ ਖੂਨ ਦੇ ਨਾਲ ਹੀ ਲੱਖਾਂ ਰਾਕਸ਼ ਪੈਦਾ ਹੋ ਜਾਂਦੇ ਸੀ, ਸ਼੍ਰੋਣ ਬੀਰਜ, ਰਕਤ ਬੀਰਜ, ਉਸ ਨੂੰ ਵੀ ਮਾਰਨ ਵਾਲੀ ਹੈ। ਨਮੋ ਸ਼੍ਰੋਣ ਬੀਰਜ ਆਰਦਨੀ, ਆਰਦਨੀ ਭਾਵ ਨਾਸ ਕਰਨ ਵਾਲੀ, ਮਾਰ ਦੇਣ ਵਾਲੀ, ਤੇ ਜਿਹੜੀ ਸ਼੍ਰੋਣਤ ਬੀਜ ਨੂੰ ਮਾਰਨ ਵਾਲੀ ਹੈ ਉਹਨੂੰ ਨਮਸਕਾਰ ਹੈ। ਧੂਮਰ ਹੰਤੀ, ਜਿਹਦੀਆਂ ਅੱਖਾਂ ਧੂਏ ਵਰਗੀਆਂ ਸਨ ਨਾ, ਧੂਮਰ ਨੈਣ, ਉਹਨੂੰ ਵੀ ਮਾਰਨ ਵਾਲੀ ਹੈ। ਨਮੋ ਕਾਲ ਕਾ ਰੂਪ ਜਵਾਲਾ ਜਯੰਤੀ, ਉਸ ਕਾਲਕਾ ਰੂਪ ਨੂੰ ਨਮਸਕਾਰ ਹੈ ਜੋ ਜਵਾਲਾ ਰੂਪ ਹੈ, ਜਵਾਲਾ ਭਾਵ ਅਗਨੀ ਰੂਪ ਹੈ, ਔਰ ਜਯੰਤੀ ਸਾਰੇ ਸੰਸਾਰ ਨੂੰ ਜਿੱਤਣ ਵਾਲੀ ਹੈ, ਉਸ ਪਰਮੇਸ਼ਰ ਦੀ ਸ਼ਕਤੀ ਨੂੰ ਨਮਸਕਾਰ ਹੈ। ਨਮੋ ਅੰਬ ਕਾ ਜੰਬ ਹਾ ਜੋਤ ਰੂਪਾ, ਕਹਿੰਦੇ ਜਿਹੜੀ ਸਾਰਿਆਂ ਦੀ ਮਾਂ ਹੈ ਅੰਬਿਕਾ, ਅੰਬ ਨਾਮ ਮਾਂ ਦਾ ਹੈ, ਜੋ ਅੰਬਿਕਾ ਹੈ ਸਾਰਿਆਂ ਦੀ ਮਾਂ ਹੈ, ਸਭ ਸ੍ਰਿਸ਼ਟੀ ਜਿੰਨੇ ਵੀ ਪਸਾਰੇ ਪਸਰੇ ਨੇ ਉਹਦੇ ਵਿੱਚੋਂ ਹੀ ਪ੍ਰਗਟ ਹੋਏ, ਚੰਦ ਸੂਰਜ ਵੀ ਉਹਦੇ ਚੋਂ ਪ੍ਰਗਟ ਹੋਏ ਹੈ, ਸਭ ਸ੍ਰਿਸ਼ਟੀ ਧਰਤੀ ਆਕਾਸ਼ ਸਭ ਉਹਦੇ ਤੋਂ ਹੀ ਪ੍ਰਗਟ ਹੋਇਆ ਹੈ, ਉਸ ਅੰਬਿਕਾ ਨੂੰ ਨਮਸਕਾਰ ਹੈ। ਜੰਬਹਾ, ਜੰਬ ਨਾਮ ਦਾ ਇੱਕ ਰਾਕਸ਼ ਹੋਇਆ ਜਿਹੜਾ ਹਿਰਣਕਸ਼ਿਪ ਦਾ ਪੁੱਤਰ ਸੀ ਤੇ ਬੜਾ ਬਲੀ ਸੀ, ਜਿਸ ਨੂੰ ਦੁਰਗਾ ਨੇ ਮਾਰਿਆ ਸੀ, ਇਸ ਕਰਕੇ ਦੁਰਗਾ ਦਾ ਨਾਮ ਹੈ ਜੰਬਹਾ, ਹਾ ਮੈਨੇ ਮਾਰਨ ਵਾਲੀ, ਹੱਤਿਆ ਕਰਨ ਵਾਲੀ।
ਜਿਹਨੇ ਜੰਭ ਨਾਮ ਦੇ ਰਾਕਸ਼ ਨੂੰ ਜਿਹੜਾ ਹਰਨਕਸ਼ਪ ਦਾ ਪੁੱਤਰ ਸੀਗਾ ਉਹਨੂੰ ਜੰਗ 'ਚ ਮਾਰਿਆ ਸੀ। ਇਸ ਕਰਕੇ ਜੰਭ ਹਾ ਜੋਤ ਰੂਪਾ, ਜੋਤ ਸਰੂਪ ਹੀ ਹੈ ਉਹਦਾ ਕੋਈ ਆਕਾਰ ਜਿਵੇਂ ਸਾਡਾ ਸਰੀਰ ਹੈ ਜਾਂ ਕਿਸੇ ਵੀ ਚੀਜ਼ ਦਾ ਆਕਾਰ ਹੈ, ਕੋਈ ਰੂਪ ਹੈ ਉਹਦਾ ਨਹੀਂ। ਚੱਕਰ ਚੇਨ ਅਰ ਰੂਪ ਰੰਗ ਅਰ ਰੇਖ ਪੇਖ ਕੋਊ ਕਹਿ ਨਾ ਸਕਤ ਕਹੇ, ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹਿਜੈ, ਕੋਟ ਇੰਦਰ ਇੰਦਰਾਣ ਸਾਹੇ ਸਹਾਣ ਗੜਿਜੈ। ਐਸਾ ਸਰੂਪ ਜੋਤ ਸਰੂਪ ਹੀ ਹੈ ਉਸ ਵਾਹਿਗੁਰੂ ਜੀ ਦਾ। ਨਮੋ ਚੰਡ ਮੁੰਡਾ ਦਨੀ ਭੂਪ ਭੂਪਾ, ਚੰਡ ਤੇ ਮੁੰਡ ਨਾਮ ਦੇ ਰਾਕਸ਼ਾਂ ਨੂੰ ਨਾਸ ਕਰਨ ਵਾਲੀ ਤੈਨੂੰ ਨਮਸਕਾਰ ਹੈ। ਭੂਪ ਭੂਪਾ ਤੂੰ ਰਾਜਿਆਂ ਦੀ ਵੀ ਰਾਣੀ ਹੈ, ਰਾਜੀ ਹੈ ਰਾਜਿਆਂ ਦਾ ਵੀ ਰਾਜਾ, ਰਾਜਾਨ ਰਾਜ। ਭੂਪ ਭੂਪਾ ਜੋ ਰਾਜਿਆਂ ਦੀ ਵੀ ਰਾਜੇਸ਼ਵਰੀ, ਰਾਜ ਰਾਜੇਸ਼ਵਰੀ ਹੈ। ਨਮੋ ਚਾਮਰੰ ਚੀਰਣੀ ਚਿੱਤਰ ਰੂਪੰ, ਔਰ ਇੱਕ ਚਾਮਰ ਰਾਕਸ਼ੀ ਮਹਿਖਾਸੁਰ ਦਾ ਸੈਨਾਪਤੀ ਸੀ, ਉਹਨੂੰ ਵੀ ਤੂੰ ਮਾਰਿਆ ਚਾਮਰੰ ਚੀਰਣੀ, ਜਿਹਨੇ ਚਾਮਰ ਨੂੰ ਚੀਰ ਸੁੱਟਿਆ ਤਲਵਾਰ ਦੇ ਨਾਲ, ਜਿਵੇਂ ਆਰੇ ਨਾਲ ਲੱਕੜ ਚੀਰ ਦੇਈਦੀ ਹੈ, ਏਦਾਂ ਚੀਰ ਸੁੱਟਿਆ ਚਾਮਰ ਦੈਂਤ ਨੂੰ। ਨਮੋ ਚਾਮਰੰ ਚੀਰਣੀ, ਚਾਮਰ ਦੈਂਤ ਨੂੰ ਚੀਰਨ ਵਾਲੀ ਤੈਨੂੰ ਨਮਸਕਾਰ ਹੈ। ਚਿੱਤਰ ਰੂਪੰ, ਜਿਹੜੀ ਸਦਾ ਹੀ ਕਾਲ ਪੁਰਖ ਦੀ ਸ਼ਕਤੀ, ਉਹ ਚਿੱਤਰ ਸਰੂਪ ਭਾਵ ਜਿਹੜੀ ਸਾਰਿਆਂ ਦੇ ਵਿੱਚ ਪ੍ਰਕਾਸ਼ਮਾਨ ਹੈ, ਉਸ ਨੂੰ ਨਮਸਕਾਰ ਹੈ। ਨਮੋ ਪਰਮ ਪ੍ਰਗਿਆ ਬੇਰਾਜਾ ਅਨੂਪੰ, ਪਰਮ ਪ੍ਰਗਿਆ, ਇੱਕ ਤਾਂ ਪ੍ਰਗਿਆ ਕਹਿੰਦੇ ਬੁੱਧੀ ਨੂੰ, ਇੱਕ ਪਰਮ ਪ੍ਰਗਿਆ ਜਿਹੜੀ ਪਰਾਬੁੱਧੀ ਹੈ ਉਹ ਵੀ ਤੂੰ ਹੀ ਹੈ, ਨਮਸਕਾਰ ਹੈ। ਤੇ ਅਨੂਪੰ ਉਪਮਾ ਤੋਂ ਰਹਿਤ ਹੈ, ਤੇਰੀ ਉਪਮਾ ਨਹੀਂ ਕੋਈ ਕਰ ਸਕਦਾ। ਨਮੋ ਪਰਮ ਰੂਪਾ ਨਮੋ ਕਰੂਰ ਕਰਮਾ, ਪਰਮ ਰੂਪ ਅਤਿ ਸੁੰਦਰ ਸਰੂਪ ਹੈ ਤੇਰਾ, ਅਤਿ ਸੁੰਦਰ ਸਰੂਪ ਪਰਮ ਪ੍ਰਕਾਸ਼ ਵਾਲੀ ਹੈ ਤੂੰ, ਤੇ ਕਰੂਰ ਕਰਮ ਕਰਨ ਵਾਲੀ ਹੈ, ਭਿਆਨਕ ਤੋਂ ਭਿਆਨਕ ਕਰਮ ਕਰਨ ਵਾਲੀ ਹੈ। ਨਮੋ ਰਾਜ ਸਾਸਾਤ ਕਾ ਪਰਮ ਬਰਮਾ, ਉਹ ਰਜੋਗੁਣੀ ਸਰੂਪ ਦੇ ਵਿੱਚ ਵੀ ਹੈ, ਰਾਜਸਾ ਸਾਤ ਕਾ ਸਤੋ ਗੁਣੀ ਰੂਪ ਵਿੱਚ ਵੀ ਹੈ, ਔਰ ਪਰਮ ਬਰਮਾ ਬੜੀ ਵੱਡੀ ਸੰਜੋਹ ਹੈ। ਬਰਮ ਕਹਿੰਦੇ ਨੇ ਜਿਹੜੀ ਪਿੰਡੇ ਤੇ ਸੰਜੋਹ ਪਾਈ ਹੁੰਦੀ ਹੈ ਨਾ ਯੋਧਿਆਂ ਨੇ, ਤੂੰ ਪਰਮ ਬਰਮਾ ਹੈ, ਤੂੰ ਐਸੀ ਸੰਜੋਹ ਹੈ ਜਿਹੜੀ ਨੰਗੇ ਪਿੰਡੇ ਵੀ ਸੂਰਮਿਆਂ ਨੂੰ ਵਾਰ ਨਹੀਂ ਲੱਗਣ ਦਿੰਦੀ। ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਸਿਰ ਤੇ ਮਿਹਰ ਹੋਵੇ, ਕਿਰਪਾ ਹੋਵੇ, ਲੱਖਾਂ ਤੀਰ ਚੱਲਦੇ ਹੋਣ ਫਿਰ ਵੀ ਉਹ ਵਾਰ ਨਹੀਂ ਕਰ ਸਕਦੇ। ਸੰਤ ਗਿਆਨੀ ਸੁੰਦਰ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਸੰਤ ਮੱਘਰ ਸਿੰਘ ਹੋਰਾਂ ਦੀ ਕਥਾ ਲਿਖੀ ਹੈ, ਰਾਮਗੜ੍ਹ ਵਾਲੇ ਮਹਾਂਪੁਰਸ਼ਾਂ ਦੀ। ਉਹ ਕਹਿੰਦੇ ਗੋਲੀ ਲੱਗਦੀ ਵਿੱਚ ਵਿੱਚ ਰੰਤੇ, ਨਹਿ ਲਾਗੈ ਪਿਕ ਸਹਿਬ ਬਨਨ ਤੇ। ਗੋਲੀ ਚੱਲਦੀ ਸੀ ਜਦੋਂ ਫਸਟ ਵਰਲਡ ਵਾਰ ਦੇ ਵਿੱਚ, ਤੇ ਮਹਾਂਪੁਰਸ਼ ਜਿਹੜੇ ਸੀ ਨਾ ਬਾਬਾ ਮੱਘਰ ਸਿੰਘ ਜੀ ਬ੍ਰਹਮ ਗਿਆਨੀ, ਉਹ ਜੰਗ ਦੇ ਵਿੱਚ ਬਿਨਾਂ ਟੋਪ ਦੇ, ਲੋਹੇ ਦਾ ਟੋਪ ਅੰਗਰੇਜ਼ ਕਹਿੰਦਾ ਸੀ ਪਾਓ, ਉਹ ਕਹਿੰਦੇ ਸਿੰਘ ਦਮਾਲਿਆਂ ਦੇ ਕੋਈ ਟੋਪ ਨਹੀਂ ਪਾਇਆ ਕਰਦੇ, ਸਾਡੀ ਮਰਜ਼ਾਦਾ ਨਹੀਂ ਹੈ। ਅੰਗਰੇਜ਼ ਨੇ ਉਹਨਾਂ ਨੂੰ ਸਜ਼ਾ ਲਾ ਦਿੱਤੀ, ਕੋਰਟ ਮਾਰਸ਼ਲ ਕਰ ਦਿੱਤਾ, 28 ਦਿਨ ਮਹਾਂਪੁਰਸ਼ ਕੜਾਕੇ ਕੱਟੇ। 28 ਦਿਨ ਅੰਗਰੇਜ਼ ਕਹਿੰਦਾ ਰਿਹਾ ਵੀ ਤੁਸੀਂ ਸਾਡੇ ਬਿਸਕੁਟ ਖਾਓ, ਕਹਿੰਦੇ ਬਿਸਕੁਟ ਨਾ ਹੀ ਖਾਣੇ ਨਾ ਹੀ ਕੀਤੇ, 28 ਦਿਨ ਨਿਰਹਾਰ ਹੀ ਬੀਤੇ, 28 ਦਿਨ ਭੁੱਖਿਆਂ ਨੇ ਕੜਾਕਾ ਰੱਖਿਆ, ਬਿਸਕੁਟ ਨਹੀਂ ਖਾਧੇ। ਜਦੋਂ 28ਵੇਂ ਦਿਨ ਸਰਕਾਰ ਝੁੱਕ ਗਈ, ਬੱਕਰੇ ਆਪ ਝਟਕੇ ਪਰਵਾਨਾ, ਨਹਿ ਗੋਰੇ ਹੱਥ ਦਾ ਖਾਨ। ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ, ਜਿਹੜੇ ਸੰਤ ਸੁੰਦਰ ਸਿੰਘ ਜੀ ਦੇ ਗੁਰਭਾਈ ਸੀ ਭਿੰਡਰਾਂ ਵਾਲਿਆਂ ਦੇ, ਆਪਣੇ ਹੱਥੀ ਬੱਕਰੇ ਝਟਕਾ ਕੇ ਤੇ ਆਪਣੇ ਖਾਲਸੇ ਨੇ ਲੰਗਰ ਬਣਾ ਕੇ ਛਕਿਆ ਸੀ। ਇਹ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਸ਼ਾਂ ਨੇ ਕਥਾ ਜਿਹੜੀ ਹੈ ਗੁਰਮੁਖ ਪ੍ਰਕਾਸ਼ ਪੋਥੀ 'ਚ ਲਿਖੀ ਹੋਈ ਹੈ। ਸੋ ਉਹ ਐਸੇ ਮਹਾਂਪੁਰਸ਼ ਬੰਦਗੀ ਵਾਲੇ ਹੁੰਦੇ ਆ, ਜਦੋਂ ਉਹਨਾਂ ਦੀ ਆਦਿ ਸ਼ਕਤੀ ਉਹਨਾਂ ਦੇ ਆਲੇ ਦੁਆਲੇ ਹੋ ਜਾਂਦੀ ਹੈ ਨਾ ਸੰਜੋਹ ਬਣ ਕੇ, ਤੇ ਫਿਰ ਕੋਈ ਤੀਰ ਗੋਲੀ ਵਾਰ ਨਹੀਂ ਕਰ ਸਕਦਾ। ਨਮੋ ਰਾਜਸਾ ਸਾਤਕਾ ਪਰਮ ਬਰਮਾ, ਸਤੋ ਗੁਣੀ ਵੀ ਹੈ, ਰਜੋ ਗੁਣੀ ਵੀ ਹੈ, ਤੇ ਸਾਰਿਆਂ ਦੀ ਰੱਖਿਆ ਕਰਨ ਵਾਲੀ ਵੱਡੀ ਸੰਜੋ ਵੀ ਹੈ। ਨਮੋ ਪਰਮ ਰੂਪਾ ਨਮੋ ਕਰੂਰ ਕਰਮਾ, ਪਰਮ ਰੂਪ ਹੈ ਤੇ ਸਾਰਿਆਂ ਤੋਂ ਕਰੂਰ ਕਰਮ ਕਰਨ ਵਾਲੀ ਹੈ। ਨਮੋ ਰਾਜਸਾ ਸਾਤਕਾ ਪਰਮ ਬਰਮਾ, ਰਜੋ ਗੁਣੀ ਸਰੂਪ ਵਿੱਚ ਵੀ ਹੈ, ਸਤੋ ਗੁਣੀ ਸਰੂਪ ਵਿੱਚ ਹੀ ਹੈ, ਤੇ ਪਰਮ ਬਰਮਾ ਬਹੁਤ ਵੱਡੀ ਸੰਜੋ ਰੂਪ ਵਿੱਚ ਸਾਰਿਆਂ ਦੀ ਰੱਖਿਆ ਕਰ ਰਹੀ ਹੈ, ਉਸ ਨੂੰ ਨਮਸਕਾਰ ਹੈ। ਨਮੋ ਮਹਿਕ ਦਾਇਤ ਕੋ ਅੰਤ ਕਰਨੀ, ਮਹਿਕੇ ਦੈਂਤ ਨੂੰ ਮਾਰਨ ਵਾਲੀ ਹੇ ਆਦਿ ਸ਼ਕਤੀ ਤੈਨੂੰ ਨਮਸਕਾਰ ਹੈ। ਨਮੋ ਤੋਖਣੀ ਸੋਖਣੀ ਸਭ ਇਰਣੀ, ਸਾਰਿਆਂ ਦਾ ਪੇਟ ਭਰਨ ਵਾਲੀ, ਤੋਖਣੀ ਮੈਨੇ ਸਾਰਿਆਂ ਨੂੰ ਸੰਤੁਸ਼ਟ ਕਰਨ ਵਾਲੀ,
ਸਭ ਦੇ ਅੰਦਰ ਭੁੱਖ ਲਾਣ ਵਾਲੀ ਵੀ ਉਹੀ ਹੈ ਤੇ ਰਜੇਵਾਂ ਕਰਨ ਵਾਲੀ ਵੀ ਉਹੀ ਹੈ। ਮਹਾਰਾਜ ਕਹਿੰਦੇ ਵਿਸਮਾਦ ਭੁੱਖ ਵਿਸਮਾਦ ਭੋਗ, ਸ੍ਰੀ ਆਸਾ ਜੀ ਦੀ ਵਾਰ ਬਚਨ। ਇਹ ਜਿਹੜੀ ਭੁੱਖ ਲੱਗਦੀ ਹੈ ਇਹ ਵੀ ਬੜੀ ਅਸਚਰਜ ਖੇਡ ਹੈ, ਇਹ ਵੀ ਅਕਾਲ ਪੁਰਖ ਦੀ ਕੋਈ ਅਸਚਰਜ ਕਲਾ ਹੈ, ਕਿਵੇਂ ਭੁੱਖ ਲੱਗਦੀ ਹੈ ਤੇ ਕਿਵੇਂ ਭੋਜਨ ਮਿਲਣ ਦੇ ਨਾਲ ਉਹ ਭੁੱਖ ਮਿਟਦੀ ਹੈ। ਇਹ ਸਾਰੀ ਸ਼ਕਤੀ ਤੋਖਣੀ ਦੀ ਹੈ, ਜਿਹਨੂੰ ਅੰਨਪੂਰਨਾ ਵੀ ਕਹਿ ਦਿੰਦੇ ਨੇ। ਸਾਰੇ ਜੀਵਾਂ ਨੂੰ ਰੋਜੀ ਦਿੰਦੀ ਹੈ, ਸਭ ਦੇ ਅੰਦਰ ਇਹ ਸ਼ਕਤੀ ਹੈ। ਨਵੋਂ ਤੋਖਣੀ ਤੇ ਸੋਖਣੀ ਸਾਰਿਆਂ ਨੂੰ ਸੁਕਾਉਣ ਵਾਲੀ ਹੈ। ਬੜੇ ਬੜੇ ਦਰਿਆ ਸੁਕਾ ਦਿੰਦੀ ਹੈ, ਬੜੇ ਬੜੇ ਸਮੁੰਦਰ ਸੁਕਾ ਦਿੰਦੀ ਹੈ, ਬੜਾ ਕੁਛ ਕਰ ਸਕਦੀ ਹੈ। ਸਰਬ ਇਰਣੀ ਤੇ ਇਰਣੀ ਕਹਿੰਦੇ ਨੇ ਪ੍ਰੇਰਣਾ ਕਰਨ ਵਾਲੀ, ਸਾਰਿਆਂ ਨੂੰ ਪ੍ਰੇਰਣਾ ਕਰਨ ਵਾਲੀ, ਸਾਰਿਆਂ ਦੇ ਅੰਦਰ ਜਿਵੇਂ ਚਾਬੀ ਲਾ ਕੇ ਨਹੀਂ ਖਿਡਾਉਣਾ ਛੱਡ ਦੇਈਦਾ, ਉਹ ਚੱਲਦਾ ਰਹਿੰਦਾ। ਏਦਾਂ ਇਹ ਸਾਡੇ ਅੰਦਰ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਆਪਣੀ ਸ਼ਕਤੀ ਨਾਲ ਚਾਬੀ ਲਾ ਦਿੰਦਾ, ਪ੍ਰੇਰ ਦਿੰਦਾ, ਬੰਦਾ ਤੁਰ ਪੈਂਦਾ। ਕੋਈ ਇਸ ਕੰਮ ਤੇ ਤੁਰ ਪਿਆ, ਕੋਈ ਉਸ ਕੰਮ ਤੇ ਤੁਰ ਪਿਆ, ਕੋਈ ਸ਼ੁਭ ਕਰਮ ਤੇ ਤੁਰ ਪੈਂਦਾ, ਕੋਈ ਅਸ਼ੁਭ ਕਰਮ ਤੇ ਤੁਰ ਪੈਂਦਾ, ਪਰ ਚੱਪ ਹੁੰਦਾ ਪ੍ਰੇਰਣਾ ਨਾਲ ਹੀ। ਇਹ ਸਾਰਿਆਂ ਨੂੰ ਪ੍ਰੇਰਣਾ ਕਰਨ ਵਾਲੀ ਤੈਨੂੰ ਨਮਸਕਾਰ ਹੈ। ਹਾਂਜੀ, ਇੱਕ ਰਾਖ ਸੀਗਾ, ਉਹਦਾ ਨਾਮ ਸੀ ਬਿੜਾਲਾਸ਼, ਉਹਦੀਆਂ ਅੱਖਾਂ ਬਿੱਲੇ ਵਰਗੀਆਂ ਸਨ, ਉਹਨੂੰ ਮਾਰਿਆ ਸੀਗਾ। ਤੇ ਕਰੂਰਾਸ਼ ਜਿਹਦੀਆਂ ਅੱਖਾਂ ਬੜੀਆਂ ਕਰੂਰ ਸਨ, ਡਰਾਉਣੀਆਂ ਅੱਖਾਂ ਵਾਲਾ ਸੀ, ਉਹਨੂੰ ਮਾਰਿਆ ਸੀ। ਦਿਗਜ ਦਿਆਰਦਨੀ, ਦਿਗਜ ਜਿਹੜਾ ਬ੍ਰਹਮਾ ਹੈ ਨਾ ਉਹਦੇ ਉੱਤੇ ਵੀ ਦਇਆ ਕਰਨ ਵਾਲੀ ਹੈ, ਜੋ ਬ੍ਰਾਹਮਣਾਂ ਦਾ ਗੁਰੂ ਹੈ ਨਾ, ਦਿਜਾਂ ਦਾ ਸਭ ਤੋਂ ਵੱਡਾ, ਉਹਦੇ ਉੱਤੇ ਵੀ ਦਇਆ ਕਰਨ ਵਾਲੀ। ਜਦੋਂ ਮਦ ਕੈਟਪ ਬ੍ਰਹਮਾ ਨੂੰ ਖਾਣ ਦੌੜੇ ਸਨ ਤੇ ਉਸ ਵੇਲੇ ਬ੍ਰਹਮਾ ਡਰ ਗਿਆ, ਤੈਨੂੰ ਦੇਖ ਲੁਕੇਸ਼ ਡਰਿਓ ਹੀ ਮੈਂ, ਡਰ ਗਿਆ ਬ੍ਰਹਮਾ। ਜਗ ਮਾਤ ਕੋ ਧਿਆਨ ਧਰਿਓ ਜੀ ਮੈਂ, ਫਿਰ ਬ੍ਰਹਮਾ ਜੀ ਨੇ ਆਦਿ ਸ਼ਕਤੀ ਦਾ ਧਿਆਨ ਕੀਤਾ ਵੀ ਉਹ ਹੀ ਸਾਡੀ ਸਹਾਇਤਾ ਕਰ ਸਕਦੀ। ਛੁੱਟੀ ਚੰਡ ਜਾਗੇ ਬ੍ਰਹਮ ਕਰਿਓ ਯੁੱਧ ਕੋ ਸਾਜ, ਦੈਂਤ ਸਭੈ ਘਟ ਜਾਏ ਜੀ ਉਹ ਬੜਾ ਦੇਵਤ ਨਰਾਜ। ਤੇ ਫਿਰ ਉਹ ਆਦਿ ਸ਼ਕਤੀ ਪ੍ਰਗਟ ਹੋ ਕੇ ਮਦ ਕੈਟਵ ਨੂੰ ਮਾਰ ਕੇ ਬ੍ਰਹਮਾ ਦੀ ਰੱਖਿਆ ਕੀਤੀ ਸੀ। ਇਸ ਕਰਕੇ ਦਿਗਜ ਦਿਆਰ ਅਧਨੀਅੰਗ ਕਹਿੰਦੇ ਬ੍ਰਹਮਾ ਉੱਤੇ ਦਇਆ ਕਰਨ ਵਾਲੀ ਹੈ, ਪਸੀਜਣੇ ਵਾਲੀ ਹੈ, ਤੇ ਨਮੋ ਯੋਗ ਮਾਇਆ, ਉਹ ਜਿਹੜੀ ਅਕਾਲ ਪੁਰਖ ਦੀ ਸ਼ਕਤੀ ਸਾਰਿਆਂ ਦੇ ਅੰਦਰ ਜੁੜੀ ਹੋਈ ਹੈ, ਯੋਗ ਮੈਨੇ ਜੁੜੀ ਹੋਈ ਹੈ। ਜੁੜੀ ਹੋਈ ਬਿਰਤੀ ਨਾਲ ਹੀ ਉਹਦਾ ਅਨੁਭਵ ਹੁੰਦਾ ਹੈ, ਉਹ ਯੋਗ ਮਾਇਆ ਸ਼ਕਤੀ ਹੈ ਵਾਹਿਗੁਰੂ ਦੀ। ਜੋ ਭੈਰਵੀ ਭੈਰਵ ਦੀ ਸ਼ਕਤੀ ਹੈ, ਭਿਆਨਕ ਸ਼ਕਤੀ ਹੈ, ਜੋ ਭਾਰਗਵੀ, ਜੋ ਭਾਰਗਵ ਸਾਧ ਸੰਗਤ ਜੀ ਸ਼ਸਤਰ ਵਿਦਿਆ ਦਾ ਗਿਆਤਾ ਹੋਇਆ, ਭਾਰਗਵ ਸ਼ਾਸਤਰਾਂ ਦਾ ਗਿਆਤਾ ਹੋਇਆ, ਉਹਦੇ ਵਿੱਚ ਵੀ ਜਿਹੜੀ ਅਕਾਲ ਪੁਰਖ ਨੇ ਵਿਦਿਆ ਪਾਈ ਸੀ ਉਹ ਵੀ ਉਹਦੀ ਉਹਦੀ ਸ਼ਕਤੀ ਹੈ ਪਰਮੇਸ਼ਰ ਦੀ। ਇਸ ਕਰਕੇ ਭਾਰਗਵੀ ਨੂੰ ਤੇ ਭਵਾਨੀ ਨੂੰ ਨਮਸਕਾਰ ਹੈ। ਨਮੋ ਜੋਗ ਜਵਾਲੰਗ ਧਰੀ, ਜਵਾਲਾ ਨੂੰ ਅੱਗ ਨੂੰ ਧਾਰਨ ਕਰਨ ਵਾਲੀ ਹੈ, ਜਿਹਦੇ ਅੰਦਰ ਅੱਗ ਹੀ ਅੱਗ ਹੈ, ਤੇ ਆਪਣੀ ਅੱਗ ਦੇਖੋ, ਅੱਗ ਬਹੁਤ ਜ਼ਿਆਦਾ ਹੈ ਸਾਧ ਸੰਗਤ ਜੀ, ਸਭ ਤੋਂ ਘੱਟ ਧਰਤੀ ਹੈ, ਧਰਤੀ ਨਾਲੋਂ 10 ਗੁਣਾ ਜ਼ਿਆਦਾ ਪਾਣੀ ਹੈ, ਪਾਣੀ ਨਾਲੋਂ ਲੱਖਾਂ ਗੁਣਾ ਹਜ਼ਾਰਾਂ ਗੁਣਾ ਜ਼ਿਆਦਾ ਅੱਗ ਹੈ, ਸੂਰਜ ਕਿੱਡਾ ਵੱਡਾ ਦੇਖ ਲਓ, ਤੇ ਸੂਰਜ ਨਾਲੋਂ ਅੱਗ ਨਾਲੋਂ ਜ਼ਿਆਦਾ ਹਵਾ ਹੈ, ਬ੍ਰਹਿਮੰਡ ਵਿੱਚ ਘੁੰਮ ਰਹੀ ਹੈ, ਤੇ ਹਵਾ ਨਾਲੋਂ ਵੱਡਾ ਆਕਾਸ਼ ਹੈ ਜਿਹਦੇ ਵਿੱਚ ਹਵਾ ਫਿਰ ਰਹੀ ਹੈ, ਆਕਾਸ਼ ਨਾਲੋਂ ਵੱਡਾ ਮਨ ਹੈ ਜਿਹੜਾ ਉਸ ਨੂੰ ਸਾਰੇ ਨੂੰ ਅਨੁਭਵ ਕਰਦਾ ਹੈ, ਤੇ ਉਸ ਤੋਂ ਉੱਪਰ ਬੁੱਧੀ ਹੈ ਜਿਹੜੀ ਉਹਨੂੰ ਵੀ ਜਾਣਦੀ ਹੈ, ਜਿਹਦੇ ਅੰਦਰ ਬੁੱਧੀ ਟਿਕੀ ਹੋਈ ਹੈ ਉਹ ਅਕਾਲ ਪੁਰਖ ਦੀ ਸ਼ਕਤੀ ਹੈ। ਉਸ ਨੂੰ ਮਹਾਰਾਜ ਕਹਿ ਰਹੇ ਨਮੋ ਜੋਗ ਜਵਾਲੰਗ ਧਰੀ, ਸਰਵਮਾਨੀ ਸਾਰਿਆਂ ਦੁਆਰਾ ਮੰਨੀ ਹੋਈ ਹੈ। ਆ ਹੇਠਲੇ ਲੋਕਾਂ ਵਿੱਚ ਅਧੀ ਕਹਿੰਦੇ ਥੱਲੇ ਵਾਲਾ ਹਿੱਸਾ, ਪਤਾਲ ਲੋਕ ਹੈ ਜਾਂ ਥੱਲੇ ਵਾਲੇ ਜਿਹੜੇ ਲੋਕ ਨੇ, ਜਿਹੜੇ ਨੀਚ ਜੂਨੀਆਂ ਨੇ, ਟੇਢੀਆਂ ਮੇਢੀਆਂ ਜੂਨਾਂ ਨੇ, ਉਹਨਾਂ ਵਿੱਚ ਵੀ ਜੋਤ ਉਹਦੀ ਪ੍ਰਕਾਸ਼ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ, ਮੱਛਰ ਤੋਂ ਲੈ ਕੇ ਗਰੜ ਤੱਕ, ਸਾਰੀ ਜੋਤ ਉਹਦੀ ਹੈ। ਜਿਹੜੇ ਸਾਡੇ ਤੋਂ ਲੈਵਲ ਥੱਲੇ ਦੇ ਹਨ ਉਹਨਾਂ ਵਿੱਚ ਵੀ, ਪਤਾਲ ਲੋਕ ਵਿੱਚ ਵੀ, ਸਾਡੇ ਪੈਰਾਂ ਦੇ ਥੱਲੇ ਵੀ ਉਹ ਜੋਤ ਪ੍ਰਕਾਸ਼ ਹੈ। ਆਦਿ ਊਰਦ ਵੀ ਉੱਪਰਲੇ ਲੋਕਾਂ ਵਿੱਚ, ਜਿਹੜੇ ਸਾਡੇ ਤੋਂ ਉੱਪਰਲੇ ਲੈਵਲ ਦੀਆਂ ਚੀਜ਼ਾਂ ਨੇ, ਉਹਨਾਂ ਵਿੱਚ ਵੀ ਉਹ ਅਕਾਲ ਪੁਰਖ ਦੀ ਜੋਤ ਹੈ। ਆਦਿ ਊਰਦ ਵੀ ਤੇ ਆਪ ਰੂਪਾ, ਔਰ ਸਾਰਿਆਂ ਦੇ ਵਿੱਚ ਮੈਂ ਕਰਕੇ ਬਿਰਾਜਮਾਨ ਹੈ, ਮੈਂ ਨਾਲ ਹੀ ਸਾਰਾ ਸੰਸਾਰ ਦਾ ਕੰਟਰੋਲ ਹੋ ਰਿਹਾ।
आप रूप हो के परमेश्वर की शक्ति विराजमान सारिया के अंदर आप रूपा है। आप रूपा अपारी भाव ओदा पारला पासा कोई नहीं जान सकता। रमा कहते ने आनंद देन वाली जेडी सुख दे रही आप सारे जरा सुख लै रहे हैं भावे वह खाने का सुख है भावे पत्नी का सुख है भावे बच्चों का सुख है भावे पंजे इंद्रिया का शब्द स्पर्श रूप रस गंध द्वारा सुख है वह भी अकाल पुरख की शक्ति ही दे रही है आनंद स्वरूप भी है। रमा ते राष्ट्री वह राज करने वाली राष्ट्र रूप में भी है राष्ट्र शक्ति है ना एक जिवें आपां अमेरिका च बैठे हाँ कनेडा च बैठे हैं भारत च बैठे हैं वह एक राष्ट्र ने उन्होंने अंदर जी कला वर्त रही है शक्ति वह भी बहुत वड्डी है। तो काम रूपा काम रूप में सारिया के ही जीवों जंतुआ पशुआ पंछियों के अंदर काम पाया होया जे काम ना हो संसार का विहार ना चले इस करके काम रूपा भी काम के सोहने स्वरूप वाली है सारे नूं आकर्षित करती है। कीड़ी कीड़ा हाथी हाथनी शेर शेरनी स्त्री पुरुष हर एक चीज के अंदर काम पाया होया है इस करके वह काम रूपा ते कुमारी आप कुमारी है। आखो श्री वाहे आप किसी विच फसदी नहीं वह शक्ति निर्लेप है सारे भोगां नूं भोगदी हुई भी जोगी अंदर जोगी आ तू भोगी अंदर भोगी आ जोगिया च जोगी है भोगिया च भोगी है ना जोगी है ना भोगी है आखो सतनाम श्री ऐसा ओहदा स्वरूप है। हांजी भवी भाव कहंदे शिव जी नूं शिव जी दी घरवाली भवी पार्वती है और भावनी श्रद्धा रूप भी है। आज जिन्ने श्रद्धालु लोग ने श्रद्धा नाल गुरुद्वारे मंदिर जांदे ने कोई गल है ता ही श्रद्धा ता ही जाते हैं जो श्रद्धा ना हो कौन मंदिर गुरुद्वारे जाएगा कोई कोई कथा सुन जाए श्रद्धा एक बड़ी वड्डी शक्ति है वह भी आप भावनी भी आप बनया हो और फिर भीम रूपा भैरवी भयानक रूप भी है भीम रूप भी है बहुत खतरनाक डरावना स्वरूप है उसका। नमो हिंगला पिंगला अनुपा हिंगल राज एक तीर्थ है वो कराची वाली साइड पाकिस्तान में रह गया उत्थे हिंगला का बहुत बड़ा मंदिर है कहिंदे वो जिहड़ी उत्थों की शक्ति है उस नूं भी नमस्कार है भाव हिंग नाम दे बहुत वड्डे राक्षस नूं मारिया सीगा बहुत पुराने युगां की गल है उसतों हिंगलाज मंदिर की आरंभता हुई उत्थे मंदिर बनिया फिर वह साडे कोलों दूर हो गया भाई कान सिंह नाभा जी ने कोई जिक्र किया उहदा पिंगला एक शक्ति काल पुरख दी ओनू नमस्कार है। नमो युद्धनी क्रुद्धनी क्रूर कर्मा युद्धनी युद्ध करने वाली ओनू नमस्कार है क्रुद्धनी जो क्रोध रूप च गुस्सा रूप है ओनू भी नमस्कार है क्रूर तो क्रूर भयानक तो भयानक कर्म करने वाली नू नमस्कार है। महाबुद्धनी सिद्धनी शुद्ध कर्मा महाबुद्धि दा बुद्धि दा शिखर है आ जिन्नियां बुद्धियां संसार विच ने उत्थों आईयां ने सब नू बुद्धि दित्ती है मझ नू भी बुद्धि दित्ती हुई है भी ओ अपने खुरली ते जा के खलोएगी ते पट्ठे खाएगी और टाइम नाल दुध देवेगी अपने कट्टू नू दुध चुंघाएगी ओनू भी बुद्धि दित्ती है पर उन्नी की दित्ती है एक साइंसदान नू बुद्धि दित्ती है उन्हें कंप्यूटर बनाता है इंटरनेट बनाता है उन्हें बड़ा कुछ संसार दे विच रच विखा दिता है पर सारी बुद्धि का सोमा वो महाबुद्धनी है महाबुद्धनी सिद्धनी सारे कार्यां नूं सिद्ध करन वाली शुद्ध कर्मा पवित्र कर्म करन वाली है। परी पद्मनी पार्वती परम रूपा ओ परियां दे रूप वाली हा पछरा भी आप ही बनी जिहड़ी परियां वर्गा सुंदर रूप है वह भी उस परी तो ही आया है और पद्मनी चार जातियां दी स्त्री दी चार जातियां मन्नियां जांदियां संखणी चित्रणी हस्तनी पद्मनी जिहड़ी पद्मनी है वह सब तो सुंदर सिंगला दीप दी नार मन्नी जांदी है उहदा इह स्वरूप है भी उहदे कहिंदे आ भी जे उह पाणी भी पीवे ना ते गले च नजर आउंदा जिवें शीशे च पाणी नजर आउंदा कहिण दा मतलब बहुत ही सुंदर हुंदी उहदे उहदे नेत्र जिहड़े ने उह कमल दे फुल वर्गे उहदे शरीर दी जिहड़ी स्मैल है ना उह भी कमल दे फुल वर्गी हुंदी है
ਇਸ ਕਰਕੇ ਉਹਨੂੰ ਪਦਮਨੀ ਕਹਿੰਦੇ ਨੇ। ਪਦਮਨੀ ਵੀ ਤੂੰ ਆਪ ਹੈ। ਪਾਰਵਤੀ ਜੋ ਪਰਬਤ ਦੀ ਬੇਟੀ ਹਿਮਗਿਰ ਮੈਨਾ ਕੇ ਘਰ ਮਾਹੀ। ਮਹਾਰਾਜ ਦਸਵੇਂ ਪਾਤਸ਼ਾਹ ਨੇ ਪਾਰਵਤੀ ਦੇ ਜਨਮ ਦੀ ਕਥਾ ਲਿਖੀ ਹੈ ਨਾ, ਵੀ ਹਿਮਾਲਿਆ ਪਹਾੜ ਦੇ ਤੇ ਮੈਨਾ ਪਹਾੜੀ ਦੇ ਘਰ ਇੱਕ ਬੇਟੀ ਜੰਮੀ ਜਿਹਦਾ ਨਾਮ ਸੀ ਪਾਰਵਤੀ, ਪਰਬਤ ਦੀ ਬੇਟੀ ਪਾਰਵਤੀ। ਉਹ ਪਾਰਵਤੀ ਵੀ ਆਪ ਹੀ ਹੈ ਤੂੰ, ਤੇ ਪਰਮ ਰੂਪਾ ਬਹੁਤ ਹੀ ਸੁੰਦਰ ਤੇਰਾ ਸਰੂਪ ਹੈ। ਉਹ ਸ਼ਿਵ ਦੀ ਸ਼ਿਵ ਸ਼ਕਤੀ ਵੀ ਤੂੰ ਹੀ ਹੈ, ਸ਼ਿਵ ਸ਼ਕਤੀ ਤੂੰ ਹੀ, ਸ਼ਿਵੀ ਤੇ ਬਾਸਵੀ। ਬਾਸਵ ਕਹਿੰਦੇ ਨੇ ਇੰਦਰ ਨੂੰ, ਜਿਹੜੀ ਇੰਦਰ ਦੀ ਸ਼ਕਤੀ ਹੈ ਉਹ ਵੀ ਤੂੰ ਹੀ ਹੈ। ਬ੍ਰਹਮੀ ਬ੍ਰਹਮਾ ਦੀ ਜਿਹੜੀ ਸ਼ਕਤੀ ਹੈ ਉਹ ਵੀ ਤੂੰ ਹੈ, ਤੇ ਰਿਧੀਆਂ ਦਾ ਕੂਪ ਖੂਹ ਕੁਬੇਰ ਜਿਹੜਾ ਰਾਵਣ ਦਾ ਵੱਡਾ ਭਰਾ ਸੀ, ਦੇਵਤਿਆਂ ਦਾ ਖਜ਼ਾਨਚੀ ਮੰਨਿਆ ਜਾਂਦਾ ਉਹਨੂੰ, ਉਹ ਵੀ ਕਹਿੰਦੇ ਤੂੰ ਹੀ ਹੈ। ਕੁਬੇਰ ਦੀ ਸ਼ਕਤੀ ਵੀ ਕੋਈ ਵੱਖਰੀ ਥੋੜਾ ਤੇਰੇ ਤੋਂ, ਆ ਜਿੰਨੀਆਂ ਵੀ ਸ਼ਕਤੀਆਂ ਨੇ ਸਭ ਤੇਰੇ ਵਿੱਚੋਂ ਹੀ ਪ੍ਰਗਟ ਹੋ ਰਹੀਆਂ ਨੇ। ਹਾਂਜੀ, ਮਿੜਾ ਮਾਰਜਨੀ ਸੂਰਤ ਵੀ ਮੋਹ ਕਰਤਾ। ਮਿੜਾ ਮਿਰੜ ਕਹਿੰਦੇ ਸ਼ਿਵ ਜੀ ਨੂੰ, ਜਿਹੜੀ ਸ਼ਿਵ ਜੀ ਦੀ ਸ਼ਕਤੀ ਹੈ ਪਾਰਵਤੀ ਦੁਰਗਾ। ਮਿੜਾ ਮਾਰਜਨੀ ਸ਼ੁੱਧ ਕਰ, ਮਾਰਜਨੀ ਮਾਂਜਣਾ, ਜਿਵੇਂ ਆਪਾਂ ਜੰਗ ਸਿੰਘ ਬਾਟਾ ਮਾਂਜਦੇ ਨਾ, ਗੜਵਾ ਮਾਂਜਦੇ, ਦੁੱਧ ਵਰਗਾ ਚਿੱਟਾ ਕੱਢ ਦਿੰਦੇ, ਏਦਾਂ ਸੋਧਾ ਲਾਉਣ ਵਾਲੀ ਵੀ ਹੈ, ਸ਼ੁੱਧ ਕਰਨ ਵਾਲੀ ਹੈ। ਸ਼ੁੱਧੀ ਪਵਿੱਤਰਤਾ ਭਾਵੇਂ ਉਹ ਇਸ਼ਨਾਨ ਦੁਆਰਾ ਹੋਵੇ, ਭਾਵੇਂ ਉਹ ਬਰਤਨਾਂ ਦੀ ਸਫਾਈ ਹੋਵੇ, ਭਾਵੇਂ ਵਸਤਰਾਂ ਦੀ ਸਫਾਈ ਹੋਵੇ, ਉਹਦਾ ਇੱਕ ਬੜਾ ਮਹੱਤਵ ਹੈ ਸਾਡੇ ਜੀਵਨ ਦੇ ਵਿੱਚ ਪਵਿੱਤਰਤਾ ਦਾ। ਉਹ ਵੀ ਮਾਰਜਨੀ ਸ਼ਕਤੀ ਵੀ ਤੂੰ ਹੈ, ਤੇ ਸੂਰਤ ਵੀ, ਸੂਰਤ ਵਾਲਾ ਦਇਆਲੂ ਸਰੂਪ ਜਿਹੜਾ ਹੈ ਨਾ, ਸੋਹਣੀ ਸੂਰਤ, ਉਹ ਵੀ ਤੇਰਾ ਸਰੂਪ ਹੈ। ਮੋਹ ਕਰਤਾ, ਮੋਹ ਨੂੰ ਕਰਨ ਵਾਲੀ, ਮੋਹ ਵੀ ਪੈਦਾ ਕੀਤਾ ਹੈ ਨਾ। ਜੇ ਮੋਹ ਨਾ ਹੋਵੇ ਤਾਂ ਕੋਈ ਮਾਂ ਆਪਣੇ ਬੱਚੇ ਨੂੰ ਪਾਲੇ ਹੀ ਨਾ। ਜੇ ਅਸੀਂ ਅੱਜ ਐਡੇ ਵੱਡੇ ਜਵਾਨ ਹੋ ਗਏ ਹਾਂ, ਮੋਹ ਨੇ ਸਾਨੂੰ ਇੱਥੇ ਪਹੁੰਚਾਇਆ। ਜੇ ਮਾਂ ਪਿਓ ਜੰਮ ਕੇ ਸੜਕ 'ਤੇ ਸੁੱਟ ਦਿੰਦੇ, ਕੁੱਤੇ ਖਾ ਜਾਂਦੇ, ਕੌਣ ਪਾਲਦਾ, ਕੌਣ ਸੰਭਾਲਦਾ, ਇਹ ਦੇਖਣਾ ਸੀ ਜੀਵਨ। ਸੋ ਮੋਹ ਕਰਨ ਵਾਲੀ ਵੀ ਤੂੰ ਹੀ ਹੈ, ਅਤੇ ਪਰਾ ਪਸ਼ਟਣੀ ਜਿਹੜੀ ਅਕਾਲ ਪੁਰਖ ਦੀ ਸ਼ਕਤੀ ਪਰੇ ਤੋਂ ਪਰੇ ਹੈ। ਪਸ਼ਟਣੀ ਭਾਵ ਬਹੁਤ ਪ੍ਰਸੰਨ ਹੋਣ ਵਾਲੀ, ਦਇਆ ਕਰਨ ਵਾਲੀ ਪਾਰਵਤੀ, ਪਰ ਸ਼ਿਵ ਜੀ ਦੀ ਘਰ ਵਾਲੀ, ਤੇ ਦੁਸ਼ਟ ਹਰਤਾ ਦੁਸ਼ਟਾਂ ਨੂੰ ਨਾਸ ਕਰਨ ਵਾਲੀ ਹੈ। ਹਿੰਗਲਾ ਨੂੰ ਨਮਸਕਾਰ ਹੈ, ਪਿੰਗਲਾ ਨੂੰ ਨਮਸਕਾਰ ਹੈ, ਤੇ ਤੋਤਲਾ ਬੋਲਣ ਵਾਲੀ ਨੂੰ ਵੀ ਨਮਸਕਾਰ ਹੈ, ਜਿਹੜੀ ਸ਼ਰਾਬ ਪੀ ਕੇ ਤੋਤਲਾ ਬੋਲਦੀ ਹੈ। ਜਦੋਂ ਉਹ ਰੰਗ ਚੜ੍ਹ ਜਾਂਦਾ ਹੈ ਪੰਜ ਰਤਨੀ ਦਾ, ਤੇ ਫਿਰ ਬੋਲ ਕੁਛ ਦੇ ਕੁਛ ਨਿਕਲਦੇ ਨੇ, ਉਹ ਵੀ ਤੂੰ ਹੀ ਹੈ। ਆਖੋ ਸਤਨਾਮ ਸ੍ਰੀ। ਜਦੋਂ ਕੁਛ ਦਾ ਮੂੰਹ ਤੋਂ ਬੋਲਣਾ ਕੁਛ ਹੋਰ ਹੁੰਦਾ ਤੇ ਬੋਲਿਆ ਕੁਛ ਹੋਰ ਜਾਂਦਾ, ਉਹ ਵੀ ਤੇਰਾ ਹੀ ਖੇਡ ਹੈ, ਤੂੰ ਹੀ ਹੈ ਤੋਤਲਾ। ਹਾਂਜੀ, ਨਮੋ ਕਰਤ ਗਿਆਨੀ ਸੇਵਾ ਸੀਤ ਲਾਇੰ। ਕਰਤ ਗਿਆਨੀ ਜੋ ਸ਼ਿਵ ਜੀ ਦਾ ਪੁੱਤਰ ਹੋਇਆ ਸਵਾਮੀ ਕਾਰਤਿਕ, ਉਹਦੇ 6 ਬਾਹਾਂ ਸਨ, 6 ਮੁਖ ਸਨ। ਉਹ ਕਹਿੰਦੇ ਵੀ ਯੋਧਾ ਸੀ, ਯੋਧਿਆਂ ਦਾ ਜਿੰਨੇ ਦੇਵਤੇ ਨੇ ਉਹਨਾਂ ਦਾ ਉਹ ਇੱਕ ਸੈਨਾਪਤੀ ਹੈ, ਸੂਰਮਿਆਂ ਦਾ, ਯੋਧਿਆਂ ਦਾ ਜਰਨੈਲ ਹੈ ਵੱਡਾ, ਤੇ ਯਾਨੀ ਇੱਕ ਪਰਮੇਸ਼ਰ ਵੱਲੋਂ ਇੱਕ ਸ਼ਕ ਯੋਧੇ ਦਾ ਸਰੂਪ ਇੱਕ ਬਣਾਇਆ ਗਿਆ, ਉਹ ਸਵਾਮੀ ਕਾਰਤਿਕ ਹੈ। ਕਹਿੰਦੇ ਉਹ ਕਾਰਤਿਕ ਯਾਨੀ ਜਿਹੜੀ ਸ਼ਕਤੀ ਹੈ ਕਾਰਤਿਕ ਦੇ ਵਿੱਚ, ਜਿਹੜੀ ਸੈਨਾਪਤੀ ਦੇ ਅੰਦਰ ਜਿਹੜੀ ਪਾਵਰ ਹੈ, ਫੌਜ ਨੂੰ ਕੰਟਰੋਲ ਕਰਨਾ, ਮੋਰਚੇ ਬੰਨਣੇ, ਫੌਜ ਨੂੰ ਲੜਾਉਣਾ, ਪਿੱਛੇ ਹਟਾਉਣਾ, ਦੁਸ਼ਮਣ ਦੇ ਮੋਰਚੇ ਨੂੰ ਫੇਲ ਕਰਨਾ, ਉਹ ਜਿਹੜੀ ਸ਼ਕਤੀ ਹੈ ਉਹ ਵੀ ਤੂੰ ਹੈ। ਨਮੋ ਕਾਰਤਿਕ ਗਿਆਨੀ ਸ਼ਿਵਾ ਸ਼ੀਤਲਾਯੰ, ਜੋ ਸ਼ੀਤਲ ਸਰੂਪ ਹੈ। ਚੇਚਕ ਦੀ ਦੇਵੀ ਸ਼ੀਤਲਾ, ਇੱਕ ਬਿਮਾਰੀ ਹੁੰਦੀ ਹੈ, ਉਹ ਪਿੰਡੇ ਉੱਤੇ ਸਾਰੇ ਕਹਿੰਦੇ ਮਾਤਾ ਨਿਕਲ ਆਈ, ਛੋਟੀ ਮਾਤਾ, ਵੱਡੀ ਮਾਤਾ, ਉਹ ਵੀ ਤੂੰ ਹੀ ਹੈ। ਉਹ ਜਿਹੜੀ ਸ਼ੀਤਲਾ ਹੈ ਨਾ, ਉਹਦੇ ਕਹਿੰਦੇ ਸਰੂਪ ਉਹਦਾ ਦੱਸਦੇ ਵੀ ਸੁਨਹਿਰੀ ਰੰਗ ਦੀ ਹੁੰਦੀ ਆ, ਤੇ ਖੋਤੇ ਤੇ ਸਵਾਰ ਹੁੰਦੀ, ਉਹਦੀ ਸਵਾਰੀ ਖੋਤਾ ਹੁੰਦੀ ਹੈ, ਤੇ ਹੱਥ ਵਿੱਚ ਝਾੜੂ ਹੁੰਦਾ, ਤੇ ਸਿਰ ਤੇ ਛੱਜ ਹੁੰਦਾ, ਤੇ ਲਾਲ ਰੰਗ ਦੇ ਉਹਨੇ ਕੱਪੜੇ ਪਾਏ ਹੁੰਦੇ ਆ। ਇਹ ਉਹਦਾ ਇੱਕ ਰੂਪ ਮੰਨਿਆ ਗਿਆ, ਜਿਹੜਾ ਕਿ ਪਿੰਡੇ ਉੱਤੇ ਆ ਕੇ ਜਿਹੜੀ ਵਾਰ ਕਰਦੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਵੀ ਸੀਤਲਾ ਨਿਕਲੀ ਸੀ, ਤੇ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਕਰ ਆਉਂਦਾ, ਸੀਤਲਾ ਠਾਕ ਰਹਾਈ ਆਨੰਦ ਭਇਆ ਸਭ ਠਾਈ। ਇਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਮਹਾਰਾਜ 6ਵੇਂ ਪਾਤਸ਼ਾਹ ਰਾਜੀ ਹੋ ਗਏ, ਤਾਪ ਗਵਾਇਆ ਸਤਿਗੁਰ ਪੂਰੇ, ਬਾਜੇ ਅਨਹਦ ਤੂਰੇ,
ਇਦਾਂ ਦੇ ਸ਼ਬਦ ਮਹਾਰਾਜ ਨੇ ਬਹੁਤ ਗੁਰੂ ਗ੍ਰੰਥ ਸਾਹਿਬ ਚ ਸੋਠ ਰਾਗ ਚ ਬਿਲਾਵਲ ਰਾਗ ਚ ਉਚਾਰਨ ਕੀਤੇ ਸੀ ਪੰਚਮ ਪਾਤਸ਼ਾਹ ਜੀ ਨੇ। ਸੋ ਉਹ ਜਿਹੜੀ ਸ਼ਕਤੀ ਹੈ ਉਹ ਵੀ ਤੂੰ ਹੀ ਹੈ। ਨਮੋ ਅਸਤਰ ਤਰਤਾ ਨਮੋ ਤੇਜ ਮਾਣ ਨਮੋ ਭਾਰਗਵਿਯੰ ਨਮੋ ਸ਼ਸਤਰ ਪਾਣ, ਜਿਹੜੀ ਪੰਕਤੀ ਦਾ ਅਰਥ ਕਰੇ ਉਹਨੂੰ ਸੁਣਿਆ ਕਰੋ ਵੀ ਉਹਦੇ ਅਰਥ ਹੋ ਰਹੇ ਕਿ ਹੋਰ ਹੋ ਰਹੇ ਨੇ। ਭਵੀ ਭਾਰਗਵਿਯੰ ਨਮੋ ਸ਼ਸਤਰ ਪਾਣ, ਕਹਿੰਦੇ ਭਾਰਗਵ ਜਿਹੜਾ ਵਿਦਿਆ ਪ੍ਰਗੂ ਦੀ ਸ਼ਕਤੀ ਸੀ ਨਾ, ਪ੍ਰਗੂ ਇੱਕ ਬਾਹਮਣ ਹੋਇਆ ਉਹਨੇ ਭਾਰਗਵੀ ਵਿਦਿਆ ਆਰੰਭ ਕੀਤੀ ਸੀ। ਆਹ ਜਿਹੜੇ ਜੋਤਿਸ਼ ਵਗੈਰਾ ਦੀ ਵਿਦਿਆ ਹੈ ਇਹ ਸਾਰੀ ਵਿਦਿਆ ਪ੍ਰਗੂ ਸਹਿਤਾ ਤੋਂ ਚੱਲਦੀ ਹੈ। ਤੋ ਉਹ ਸ਼ਕਤੀ ਵੀ ਤੂੰ ਹੀ ਹੈ, ਉਹਨੂੰ ਵੀ ਨਮਸਕਾਰ ਹੈ। ਤੇ ਜਮ ਨੂੰ ਵੀ ਨਮਸਕਾਰ, ਜਮ ਸ਼ਕਤੀ ਜਿਹੜਾ ਮੌਤ ਲੈਣ ਆਉਂਦਾ ਜੀਵ ਦੀ ਸਮਾਪਤੀ ਕਰਦਾ ਭਵੀ, ਉਹਨੂੰ ਵੀ ਨਮਸਕਾਰ ਹੈ। ਨਮੋ ਸ਼ਸਤਰ ਪਾਣ, ਸ਼ਸਤਰ ਪਾਣੀ ਸ਼ਕਤੀ ਤੋਂ ਹੈ ਇੱਕੋ ਹੀ ਹੈ। ਭੇਦਵਾਦੀਆਂ ਦੀ ਨਿਗਾਹ ਵਿੱਚ ਸਾਰੇ ਵੱਖਰੇ ਵੱਖਰੇ ਨਜ਼ਰ ਆਉਣੇ ਆ। ਜਿਵੇਂ ਤੁਲਸੀ ਜੀ ਦੀ ਕਵਿਤਾ ਕਾਵਿ ਰਚਨਾ ਚ ਚੋਪ ਹੀ ਆਉਂਦੀ ਨਾ, ਉਹ ਕਹਿੰਦੇ ਏਕ ਰਾਮ ਦਸਰਤ ਕਾ ਬੇਟਾ, ਏਕ ਰਾਮ ਘੱਟ ਘੱਟ ਬੇ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਹੈ ਸਭ ਤੇ ਨਿਆਰਾ। ਕਿੰਨੇ ਰਾਮ ਹੋ ਗਏ? ਚਾਰ ਕੇ ਇੱਕ, ਏਕ ਹੀ ਹੈ, ਏਕ ਰਾਮ ਹੀ ਹੈ ਸਾਰਾ ਕੁਛ। ਹੁਣ ਉਹਨੂੰ ਕਹਿ ਲਓ ਏਕ ਰਾਮ ਏਕ ਰਾਮ ਏਕ ਰਾਮ, ਭੇਦਵਾਦੀ ਦੀ ਦ੍ਰਿਸ਼ਟੀ ਚ ਚਾਰ ਨੇ, ਅਦਵੈਤਵਾਦੀ ਦ੍ਰਿਸ਼ਟੀ ਚ ਇੱਕ ਹੈ। ਉਹ ਗੱਲ ਨੂੰ ਸਮਝਣ ਦਾ ਨੁਕਤਾ। ਸੋ ਇੱਥੇ ਸਾਰੇ ਹੀ ਸਰੂਪ ਜਿਹੜੇ ਆ ਰਹੇ ਨੇ ਉਹ ਭੇਦਵਾਦੀਆਂ ਲਈ ਵੱਖਰੇ ਵੱਖਰੇ ਨੇ, ਇਹ ਹੋਰ ਹੈ ਇਹ ਹੋਰ ਹੈ ਇਹ ਹੋਰ ਹੈ। ਆ ਭੇਦਵਾਦੀ ਲਈ ਇੱਕੋ ਹੀ ਹੈ। ਤੋ ਸਾਰਾ ਕੁਛ ਤੂੰ ਆਪ ਹੀ ਹੈ, ਇਹ ਮਹਾਰਾਜ ਕਥਨ ਕਰ ਰਹੇ ਹਨ। ਭਵੀ ਭਾਰਗਵਿਯੰ ਨਮੋ ਸ਼ਸਤਰ ਪਾਣ, ਅੱਗੇ ਪੜੋ। ਨਮੋ ਅਸਤਰ ਤਰਤਾ ਨਮੋ ਤੇਜ ਮਾਣ, ਸ਼ਸਤਰ ਧਾਰੀ ਤੇ ਅਸਤਰ ਧਾਰੀ ਚੱਕਰ, ਸ਼ਸਤਰ ਤੇ ਅਸਤਰ ਚ ਫਰਕ ਹੈ। ਸ਼ਸਤਰ ਹੁੰਦਾ ਜਿਹੜਾ ਆਪਾਂ ਕੋਲੋਂ ਚਲਾਉਂਦੇ ਹਾਂ, ਤਲਵਾਰ ਹੋ ਗਈ, ਬਰਛਾ ਹੋ ਗਿਆ ਜਿਹੜਾ ਨੇੜੇ ਚਲਾਇਆ, ਕਟਾਰ ਹੋ ਗਈ, ਖੰਜਰ ਹੋ ਗਈ। ਅਸਤਰ ਉਹ ਹੁੰਦਾ ਜਿਹੜਾ ਦੂਰੋਂ ਵਗਾ ਕੇ ਮਾਰਿਆ, ਤੀਰ ਹੋ ਗਿਆ, ਚੱਕਰ ਹੋ ਗਿਆ ਜਾਂ ਬੰਦੂਕ ਹੋ ਗਈ। ਤੇ ਕਈ ਮੁਕਤ ਕਈ ਅਮੁਕਤ, ਮੁਕਤ ਹੁੰਦਾ ਜਿਹੜਾ ਦੂਰੋਂ ਛੱਡ ਕੇ ਚਲਾਇਆ ਜਾਂਦਾ, ਨੇੜੇ ਹੋਣੀ ਉਹਨੂੰ ਮੁਕਤ ਕਹਿੰਦੇ, ਹੱਥੋਂ ਮੁਕਤ ਹੋ ਗਿਆ ਉਹ ਸ਼ਸਤਰ। ਅਮੁਕਤ ਜਿਹੜਾ ਹੱਥ ਵਿੱਚ ਚਲਾਇਆ ਜਾਂਦਾ ਉਹ ਅਮੁਕਤ। ਇੱਕ ਤਾਂ ਮੁਕਤ ਅਮੁਕਤ, ਮੁਕਤ ਵੀ ਹੁੰਦਾ ਅਮੁਕਤ ਵੀ ਹੁੰਦਾ, ਬਰਛਾ ਮੁਕਤ ਵੀ ਹੈ, ਦੂਰੋਂ ਵੀ ਵਗਾ ਕੇ ਮਾਰ ਸਕਦੇ ਹੋ, ਅਮੁਕਤ ਵੀ ਹੱਥਾਂ 'ਚ ਵੀ ਮਾਰ ਸਕਦੇ ਹੋ। ਇੱਦਾਂ ਗੁਰਜ ਹੈ ਉਹ ਕੋਲ ਵੀ ਆ ਸਿਰ 'ਚ ਮਾਰ ਸਕਦੇ ਹੋ, ਇੱਦਾਂ ਘੁਮਾ ਘੁਮਾ ਕੇ ਵੀ ਦੁਸ਼ਮਣ ਦੇ ਸਿਰ 'ਚ ਮਾਰ ਸਕਦੇ ਹੋ, ਉਹ ਅਮੁਕਤ ਸ਼ਸਤਰ। ਸੋ ਸਾਰੇ ਸ਼ਸਤਰ ਅਸਤਰਾਂ ਨੂੰ ਧਾਰਨ ਕਰਨ ਵਾਲੀ ਨਮੋ ਅਸਤਰ ਧਰਤਾ ਨਮੋ ਤੇਜ ਮਾਣ, ਜਿਹੜੀ ਤੇਜ ਸਰੂਪ ਹੈ, ਪ੍ਰਕਾਸ਼ ਰੂਪ ਹੈ, ਬਹੁਤ ਜ਼ਿਆਦਾ ਤਪਤ, ਜਿਵੇਂ ਸੂਰਜ ਦਾ ਤੇਜ ਹੈ ਨਾ, ਏਦਾਂ ਉਹਦਾ ਤੇਜ ਹੈ, ਉਹਨੂੰ ਨਮਸਕਾਰ ਹੈ। ਜਯਾ ਆ ਜਯਾ ਚਰਮਣੀ ਚਾ ਵਡਾਇਨ, ਜਯਾ ਕਹਿੰਦੇ ਜਿੱਤ ਕਰਨ ਵਾਲੀ, ਜਯਾ ਜਿੱਤ ਕਰਨ, ਆ ਜਯਾ ਨਾ ਜਿੱਤੇ ਜਾਣ ਵਾਲੀ, ਜਯਾ ਮੈਨੇ ਉਹ ਸਾਰਿਆਂ ਨੂੰ ਜਿੱਤ ਸਕਦੀ ਹੈ, ਆ ਜਯਾ ਉਹ ਕਿਸੇ ਤੋਂ ਜਿੱਤੀ ਨਹੀਂ ਜਾ ਸਕਦੀ, ਉਹਨੂੰ ਨਹੀਂ ਕੋਈ ਜਿੱਤ ਸਕਦਾ, ਉਹ ਸਦਾ ਹੀ ਅਜਿਹਾ ਹੀ ਰਹਿਣੀ ਹੈ। ਚਰਮਣੀ ਜਿਹੜੀ ਢਾਲ ਹੱਥ ਵਿੱਚ ਰੱਖਦੀ ਹੈ, ਚਰਮ ਕਹਿੰਦੇ ਨੇ ਢਾਲ ਨੂੰ, ਢਾਲ ਰੂਪ ਵੀ ਹੈ, ਢਾਲ ਨਾਲ ਵਾਰ ਰੋਕਣ ਵਾਲਾ, ਜਿੰਨੇ ਵਾਰ ਦੁਸ਼ਮਣ ਦੇ ਸ਼ਤਰੂ ਨੇਕ ਚਲਾਵਤ ਘਾਵਤ ਉਹ ਤਾਂ ਨੇਕ ਨਾਲ ਲਾਗਨ ਪਾਵੈ, ਉਹ ਸ਼ਕਤੀ ਵੀ ਉਹੀ ਹੈ। ਔਰ ਨਮੋ ਚਰਮਣੀ ਚਾਵਡਾਇੰਗ, ਚਾਵਡਾ ਕਹਿੰਦੇ ਨੇ ਚੁੜੇਲਾਂ ਨੂੰ, ਚੜੇਲਾ ਰੂਪ ਹੋ ਕੇ ਵੀ ਉਹ ਹੀ ਵਿਦਵਾਨ ਹੈ। ਕਿਰਪਾ ਕਾਲ ਕਾਇੰ ਨੇਯੰ ਨਿਤ ਨਿਆਯੰ, ਤੇ ਚੁੜੇਲਾ ਨੂੰ ਚੱਬ ਜਾਣ ਵਾਲੀ ਵੀ ਹੈ, ਆਖੋ ਸ੍ਰੀ ਵਾਹ, ਖਾ ਜਾਣ ਵਾਲੀ ਹੈ। ਕਿਰਪਾ ਕਾਲ ਕਾਇੰ, ਕਿਰਪਾ ਕਰਨ ਵਾਲੀ ਹੈ, ਤੇ ਕਾਲਕਾ ਨਿਤ ਨਵੇਂ ਸਰੂਪ ਵਾਲੀ ਹੈ। ਕਾਇਆ ਉਹਦੀ ਜਿਹੜੀ ਹੈ ਨਾ, ਉਹਦਾ ਸਰੀਰ ਜਿਹੜਾ ਉਹ ਕਦੀ ਪੁਰਾਣਾ ਬੁੱਢਾ ਨਹੀਂ ਹੁੰਦਾ, ਜਿਵੇਂ ਹੁਣ ਸਾਡਾ ਸਰੀਰ ਹੈ, ਭਾਵੇਂ ਕਿਸੇ ਇਸਤਰੀ ਦਾ ਭਾਵੇਂ ਪੁਰਸ਼ ਦਾ, ਅੱਜ ਜਵਾਨੀ 'ਚ ਬੜਾ ਸੁੰਦਰ ਹੈ, 20-25 ਸਾਲ ਬਾਅਦ ਦੇਖੋ ਤੇ ਫਿਰ ਇਹਦਾ ਹੋਰ ਦੇਖਣ ਨੂੰ ਜੀ ਨਹੀਂ ਕਰਨਾ, ਹਰ ਚੀਜ਼ ਪੁਰਾਣੀ ਹੁੰਦੀ, ਪਰ ਉਹਦਾ ਸਰੂਪ ਜਿਹੜਾ ਨਾ ਕਾਇਆ ਨਯੰਗ ਨਿਤ ਨਯੰਗ, ਨਵਾਂ ਇਹ ਤੋਂ ਨਵਾਂ ਹੈ, ਨਿਤ ਹੀ ਨਵਾਂ ਹੈ, ਇਸ ਕਰਕੇ ਉਹਨੂੰ ਨਮਸਕਾਰ ਰੂਪ ਹੈ, ਨਮਸਕਾਰ ਹੈ, ਤੇ ਉਹ ਨਿਆਏ ਸਰੂਪ ਵੀ ਹੈ, ਨਿਆਇੰਗ ਇਨਸਾਫ ਕਰਨ ਵਾਲੀ, ਹਰ ਚੀਜ਼ ਦਾ ਇਨਸਾਫ ਹੋ ਰਿਹਾ ਉਹਦੇ ਉਹਦੇ ਘਰ, ਤੱਕੜੀ ਤੋਲਵਾਂ ਨਿਆਂ ਹੋ ਰਿਹਾ ਹੈ, ਨਮਸਕਾਰ ਹੈ ਉਸਨੂੰ।
ਨਮੋ ਚਾਪਣੀ ਚਰਮਣੀ ਖੜਗ ਪਾਣੀ। ਚਾਂਪ ਕਹਿੰਦੇ ਨੇ ਧਨੁਸ਼ ਨੂੰ, ਜਿਹੜਾ ਚੌੜਾ ਉਂਗਲ, ਤਿੰਨ ਉਂਗਲ ਚੌੜਾ ਹੁੰਦਾ ਨਾ, ਜਿਹੜੀ ਪੱਟੀ ਹੁੰਦੀ ਹੈ, ਇਹਨੂੰ ਏਦਾਂ ਖਿੱਚਿਆ ਜਾਂਦਾ, ਉਹਨੂੰ ਕਹਿੰਦੇ ਨੇ ਚਾਂਪ। ਦਸਵੇਂ ਪਾਤਸ਼ਾਹ ਮਹਾਰਾਜ ਚਾਂਪ ਚਲਾਉਂਦੇ ਸੀ ਨਾ, ਤੇ ਸੱਤ ਸੱਤ ਮੀਲ ਤੇ ਤੀਰ ਮਾਰਦੇ ਸੀ। ਉਹ ਜਿਹੜੀ ਸ਼ਕਤੀ ਹੈ ਧਨੁਸ਼ ਦੇ ਵਿੱਚ, ਜਿਹੜੀ ਤੀਰ ਨੂੰ ਦੂਰ ਲੈ ਕੇ ਜਾਂਦੀ ਹੈ, ਤੀਰ ਜਿੰਨਾ ਉਹ ਖਿੱਚਿਆ ਜਾਂਦਾ, ਉਹ ਜਿੰਨਾ ਉਹਨੂੰ ਉਹਦੀ ਜਿੰਨਾ ਪਾਵਰ ਹੁੰਦੀ ਹੈ ਉਹਦੀ, ਉਹ ਵੀ ਤੂੰ ਹੀ ਹੈ। ਨਮੋ ਚਾਪਣੀ ਚਰਮਣੀ, ਚਰਮਣੀ ਦੇ ਢਾਲ ਨੂੰ, ਚੰਮ ਦੀ ਬਣੀ ਹੋਈ ਨੂੰ, ਉਹਦੇ ਉੱਤੇ ਹੁਣ ਵਾਰ ਰੋਕਣਾ, ਉਹਦੇ ਚ ਵੀ ਤਾਕਤ ਹੈ ਨਾ, ਉਹ ਜਿੰਨੀ ਉਹਦੀ ਤਾਕਤ ਹੈ ਉਹਨਾਂ ਵਾਰ ਰੋਕੇਗੀ ਉਹ ਜਿਹੜੀ ਤਾਕਤ ਹੈ ਉਹ ਵੀ ਤੂੰ ਹੀ ਹੈ। ਖੜਗ ਪਾਣਗਾ, ਔਰ ਤਲਵਾਰ ਦੇ ਵਿੱਚ ਜਿਹੜੀ ਖੜਗ ਸ਼ਕਤੀ ਹੈ ਉਹ ਵੀ ਤੂੰ ਹੀ ਹੈ। ਹਾਂਜੀ, ਗਦਾ ਪਾਣਨੀ ਚੱਕਰਣੀ ਚਿੱਤਰ ਮਾਣੂ। ਗਦਾ ਪਾਣਨੀ, ਜਿਹਦੇ ਪਾਣ ਹੱਥ ਦੇ ਵਿੱਚ ਗਦਾ ਹੈ, ਗਦਾ ਪਕੜਿਆ ਹੋਇਆ, ਗੁਰਜ ਪਕੜਿਆ ਹੋਇਆ, ਗਦਾ ਪਾਣਨੀ, ਪਾਣ ਕਹਿੰਦੇ ਨੇ ਹੱਥ ਨੂੰ, ਗਦਾ ਪਾਣਨੀ ਜਿਹਦੇ ਹੱਥ ਵਿੱਚ ਗਦਾ ਹੈ, ਚੱਕਰਣੀ ਜਿਹਦੇ ਦੁਮਾਲੇ ਦੇ ਚੱਕਰ ਹੈ, ਚਿੱਤਰ ਮਾਣ ਜਿਹਦਾ ਚਿੱਤਰ ਬਹੁਤ ਸੁੰਦਰ ਸਰੂਪ ਵਾਲਾ ਹੈ। ਔਰ ਜਿਹਦੇ ਹੱਥ ਵਿੱਚ ਤਰਸੂਲ ਵੀ ਹੈ, ਤਰਸੂਲ ਫੜਨ ਵਾਲੀ ਸੂਲਣੀ, ਸਹਿਤੀ ਪਾਣ, ਸਹਿਤੀ ਕਹਿੰਦੇ ਨੇ ਬਰਛੇ ਨੂੰ, ਸਹਿ ਹੱਥੀ, ਬਰਛੇ ਦੇ 100 ਹੱਥ ਹੁੰਦੇ ਨੇ ਬਰਛੀ ਦੇ, ਬਰਛੀ ਨੂੰ 100 ਹੱਥ ਪਾਸਿਓ ਮਾਰਿਆ ਜਾਂਦਾ, ਸੱਜੇ ਖੱਬੇ ਉੱਪਰੋਂ ਥੱਲਿਓਂ ਅੱਗੇ ਪਿੱਛੇ, ਉਹ ਸਹਿ ਹੱਥ ਹੁੰਦੇ ਨੇ ਉਹਦੇ, ਇਸ ਕਰਕੇ ਸਹਿ ਹੱਥੀ, 100 ਹੱਥ ਜਿਹੜੇ ਵਾਰ ਨੇ ਉਹ ਬਰਛੀ ਵੀ ਤੂੰ ਹੀ ਹੈ, ਤੇਰੇ ਹੱਥ ਵਿੱਚ ਬਰਛੀ ਹੈ, ਸਹਿਤੀ ਪਾਣ ਮਾਤਾ। ਹਾਂਜੀ, ਨਮੋ ਗਿਆਨ ਵਿਗਿਆਨ ਕੀ ਗਿਆਨ ਗਿਆਤਾ। ਉਹ ਗਿਆਨ ਵਿਗਿਆਨ ਦੀ ਗਿਆਨੀ ਹੈ, ਗਿਆਤਾ ਹੈ, ਉਹ ਗਿਆਨ ਤਾਂ ਹੁੰਦਾ ਜਿਹੜਾ ਸੰਸਾਰ ਦੇ ਵਿੱਚ ਆਪਾਂ ਨੂੰ ਨੌਲੇਜ ਚਾਹੀਦੀ ਹੈ, ਜਿੰਨੀ ਜੀ ਖਾਣ ਦੀ ਵੀ, ਬਹਿਣ ਦੀ ਵੀ, ਪੀਣ ਦੀ ਵੀ, ਲੈਣ ਦੀ ਵੀ, ਦੇਣ ਦੀ ਵੀ, ਜੀਣ ਦੀ ਵੀ, ਇਹ ਵੀ ਗਿਆਨ ਸਰੂਪ ਹੈ, ਉਹੀ ਹੈ। ਔਰ ਵਿਗਿਆਨ ਹੁੰਦਾ ਜਿਹੜਾ ਵਿਸ਼ੇਸ਼ ਗਿਆਨ ਹੋਵੇ, ਜਿਹੜਾ ਗਿਆਨ ਤੋਂ ਪਰੇ ਵਿਸ਼ੇਸ਼ ਗਿਆਨ ਹੋਵੇ, ਆਤਮ ਗਿਆਨ ਹੋਵੇ। ਅੱਜ ਕੱਲ੍ਹ ਤਾਂ ਵਿਗਿਆਨ ਸਾਇੰਸ ਨੂੰ ਕਹੀ ਜਾਂਦੇ ਆ, ਪਰ ਇਹ ਵੀ ਗਿਆਨ ਹੀ ਹੈ, ਸਾਇੰਸ ਕੋਈ ਵੱਡਾ ਬ੍ਰਹਮ ਗਿਆਨ ਨਹੀਂ ਹੈ। ਇੱਥੇ ਵਿਗਿਆਨ ਕਿਆ, ਵਿਸ਼ੇਸ਼ ਗਿਆਨ, ਉਹ ਆਤਮ ਗਿਆਨ ਹੈ ਜਿਹੜਾ ਗੁਰੂ ਤੋਂ ਮਿਲਦਾ, ਉਹਦੀ ਗਿਆਤਾ, ਗਿਆਨ ਗਿਆਤਾ ਉਹੀ ਸ਼ਕਤੀ ਹੈ। ਆ ਪੋਖਣੀ ਕਹਿੰਦੇ ਪੇਟ ਭਰਨ ਵਾਲੀ, ਤੇ ਸੋਖਣੀ ਕਹਿੰਦੇ ਸੁਖਾਉਣ ਵਾਲੀ, ਜਿਹੜੇ ਸਾਰਿਆਂ ਨੂੰ ਪਾਲਣ ਵਾਲੀ ਹੈ, ਸਾਰਿਆਂ ਨੂੰ ਖਤਮ ਕਰਨ ਵਾਲੀ ਹੈ, ਤੇ ਮੁਰਦੇ ਬਾਣੀ, ਮਰਡਾਲੀ ਕਹਿੰਦੇ ਮੁਰਦਾ ਢੋਣ ਵਾਲੀ, ਮੁਰਦਿਆਂ ਨੂੰ ਚੁੱਕ ਚੁੱਕ ਕੇ ਕਬਰਾਂ ਚ ਪਹੁੰਚਾਉਣ ਵਾਲੀ ਵੀ ਉਹੀ ਹੈ। ਆਖੋ ਸਤਨਾਮ ਸ੍ਰੀ, ਮਿਰੜਾ ਭਿਆਨਕ ਮੁਰਦਾ ਜਦੋਂ ਹੋ ਜਾਂਦਾ ਸਰੀਰ, ਉਹਦਾ ਦੇਖਿਆ ਨਹੀਂ ਜਾਂਦਾ ਉਹਦੇ ਵੱਲ, ਉਹਨੂੰ ਚੁੱਕ ਕੇ ਲਿਜਾ ਕੇ ਕਿਸੇ ਫਿਊਨਰਲ ਹੋਮ ਦੇ ਵਿੱਚ ਲੇਖੇ ਲਾਉਣਾ, ਇਹ ਵੀ ਉਹੀ ਸ਼ਕਤੀ ਕਰ ਰਹੀ ਹੈ। ਹਾਂਜੀ, ਦੁਸ਼ਟਾਂ ਨੂੰ ਤੇ ਦੋਸ਼ਾਂ ਨੂੰ ਨਾਸ਼ ਕਰਨ ਵਾਲੀ ਹੈ, ਦੁਸ਼ਟਾਂ ਨੂੰ ਤੇ ਦੁੱਖਾਂ ਨੂੰ, ਅਰਦਨੀ ਨਾਸ਼ ਕਰਨ ਵਾਲੀ, ਰੂਪ ਕਾਲੀ, ਕਾਲੀ ਸਰੂਪ ਹੈ, ਮੌਤ ਰੂਪ ਹੈ। ਹਾਂਜੀ, ਨਮੋ ਜੋਗ ਜਵਾਲਾ ਨਮੋ ਕਾਰਤ ਗਿਆਨੀ। ਜੋਗ ਜਵਾਲਾ, ਜੋਗ ਅਗਨੀ ਸਰੂਪ ਹੈ, ਤੇ ਕਾਰਤ ਗਿਆਨੀ, ਜਿਹੜੀ ਕਾਰ ਸਵਾਮੀ ਕਾਰਤਕ ਦੀ ਸੂਰਬੀਰਤਾ ਦੀ ਇੱਕ ਸ਼ਕਤੀ ਹੈ, ਉਹਨੂੰ ਵੀ ਨਮਸਕਾਰ ਹੈ। ਨਮੋ ਅੰਬਿਕਾ ਤੋਤਲਾ ਸ਼੍ਰੀ ਭਵਾਨੀ। ਜੋ ਸਾਰਿਆਂ ਦੀ ਮਾਂ ਹੈ ਅੰਬਿਕਾ, ਔਰ ਤੋਤਲਾ ਜਿਹੜੀ ਤੋਤਲਾ ਬੋਲਦੀ ਹੈ, ਔਰ ਸ਼੍ਰੀ ਭਵਾਨੀ ਸਾਰਿਆਂ ਦੀ ਮਾਂ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲੀ ਹੈ, ਸੰਸਾਰ ਨੂੰ ਤੇ ਪਾਲਣ ਵਾਲੀ ਹੈ, ਤੇ ਸੰਘਾਰ ਕਰਨ ਵਾਲੀ ਹੈ। ਨਮੋ ਦੁੱਖ ਦਾਹੀ ਨਮੋ ਦੁੱਖ ਹਰਤਾ। ਦੁੱਖਾਂ ਨੂੰ ਸਾੜਨ ਵਾਲੀ ਹੈ, ਦੁੱਖ ਦਾਹੀ, ਦਾਹੀ ਮੈਨੇ ਸਾੜਨਾ, ਤੇ ਦੁੱਖਾਂ ਨੂੰ ਹਰਨ ਵਾਲੀ ਹੈ। ਨਮੋ ਸ਼ਸਤਰਣੀ ਅਸਤਰਣੀ ਕਰਮ ਕਰਤਾ। ਸ਼ਸਤਰ ਧਾਰੀ ਹੈ, ਅਸਤਰ ਧਾਰੀ ਹੈ, ਤੇ ਇਹੋ ਜਿਹੇ ਕੰਮ ਕਰਨ ਵਾਲੀ ਹੈ ਜਿਹੜੇ ਸੂਰ ਬੀਰ ਯੋਧੇ ਹੀ ਕਰ ਸਕਦੇ ਹਨ। ਨਮੋ ਰਿਸ਼ਟਨੀ ਪੁਸ਼ਟਨੀ ਪਰਮ ਜਵਾਲਾ। ਰਿਸ਼ਟਨੀ ਪੁਸ਼ਟਨੀ ਭਾਵ ਜਿਹਦਾ ਸਰੀਰ ਤੰਦਰੁਸਤ ਹੈ, ਹੁਣ ਜੰਗ ਵਿੱਚ ਸੂਰਮਾ ਜਾਏਗਾ ਜੇ ਸਰੀਰ ਤਿਆਰ ਬਰ ਤਿਆਰ ਤਾਂ ਹੀ ਜਾਏਗਾ, ਜਿਹੜਾ ਮੰਜੇ ਤੇ ਨਹੀਂ ਉੱਠ ਸਕਦਾ ਉਹਨੇ ਕੀ ਕਰਨਾ। ਇਸ ਕਰਕੇ ਰਿਸ਼ਟ ਪੁਸ਼ਟ ਹੈਲਥੀ ਜਿਹੜਾ ਸਰੀਰ ਹੈ ਉਹ ਚਾਹੀਦਾ, ਉਹ ਵੀ ਤੂੰ ਹੀ ਹੈ, ਰਿਸ਼ਟਣੀ ਪੁਸ਼ਟਣੀ ਤੇ ਪਰਮ ਜਵਾਲਾ, ਪਰਮ ਜੋਤੀ ਹੈ ਉਹ। ਹਾਂਜੀ, ਨਮੋ ਤਾਰਣੀ ਨਮੋ ਬ੍ਰਿਧ ਬਾਲਾ। ਔਰ ਤਾਰਣੀ ਤਰਨ, ਤਰਨ ਅਵਸਥਾ ਜਵਾਨੀ ਦੀ, ਜਿਵੇਂ ਤਰਨਾ ਦਲ ਕਹਿ ਦਿੰਦੇ ਆ, ਜਵਾਨ ਤਰਨਾ ਕਹਿੰਦੇ, ਜਵਾਨੀ ਸਰੂਪ ਵਿੱਚ ਵੀ ਤੂੰ ਹੈ, ਤੇ ਬਿਰਧ ਬੁਢੇਪੇ ਸਰੂਪ ਵਿੱਚ ਵੀ ਤੂੰ ਹੈ, ਤੇ ਬਾਲਾ ਸਰੂਪ ਬੱਚੇ ਦਾ ਸਰੂਪ ਵੀ ਤੂੰ ਹੀ ਹੈ।
ਨਮਸਕਾਰ ਹੈ। ਸ਼ੇਰ ਤੇ ਸਵਾਰੀ ਕਰਨ ਵਾਲੀ ਏ, ਸ਼ੇਰਾਂ ਤੇ ਸਵਾਰ ਹੁੰਦੀ ਹੈ। ਸ਼ੇਰ ਨਾਮ ਸਿੰਘ ਦਾ, ਸਿੰਘ ਨਾਮ ਸ਼ੇਰ ਦਾ, ਖਾਲਸਾ ਸ਼ੇਰ ਹੈ। ਬਾਬਾ ਦੀਪ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ, ਜਿੰਨੇ ਮਹਾਰਾਜ ਦੇ ਸੂਰਮੇ ਬੱਬਰ ਸ਼ੇਰ, ਉਹਨਾਂ ਤੇ ਸਵਾਰ ਹੋਣ ਵਾਲੀ ਸ਼ਕਤੀ ਹੈ ਤੇ ਸਦਾ ਹੀ ਸ਼ੇਰਾਂ ਤੇ ਸਵਾਰ ਹੁੰਦੀ ਹੈ, ਗਿੱਦੜਾਂ ਤੇ ਨਹੀਂ। ਨਮੋ ਸਿੰਘ ਸਿੰਘ ਬਾਹੀ, ਨਮੋ ਦਾੜ ਗਾੜਨ, ਔਰ ਕਹਿੰਦੇ ਬਣੀਆਂ ਮਜ਼ਬੂਤ ਦਾੜਾਂ ਨੇ ਉਹਦੀਆਂ, ਚੱਬ ਜਾਂਦੀ ਹੈ, ਪੂਰੇ ਬ੍ਰਹਿਮੰਡ ਨੂੰ ਚੱਬ ਜਾਂਦੀ ਹੈ, ਬੜੇ ਬੜੇ ਪਹਾੜ ਚੱਬ ਜਾਂਦੀ ਹੈ, ਬੜੇ ਬੜੇ ਦਰਿਆ ਚੱਬ ਜਾਂਦੀ ਹੈ, ਬੜੇ ਬੜੇ ਮੁਲਕ ਚੱਬ ਜਾਂਦੀ ਹੈ, ਬੜੇ ਬੜੇ ਬ੍ਰਹਿਮੰਡ ਚੱਬ ਜਾਂਦੀ ਹੈ। ਹੁਣ ਤਾਂ ਉਹ ਸਾਇੰਸਦਾਨ ਕਹਿੰਦੇ ਆ ਵੀ ਬੜੇ ਬੜੇ ਬਲੈਕ ਹੋਲ ਨੇ ਜਿਨ੍ਹਾਂ ਦੇ ਵਿੱਚ ਸੂਰਜ ਡਿੱਗਦੇ, ਮੁੜ ਕੇ ਪਤਾ ਹੀ ਨਹੀਂ ਲੱਗਦਾ ਕਿੱਧਰ ਗਏ ਨੇ। ਇਹੋ ਜਿਹੀ ਰਚਨਾ ਅਕਾਲ ਪੁਰਖ ਦੀ, ਉਹ ਵਿਰਾਟ ਸ਼ਕਤੀ ਹੈ ਜਿਹੜੀ ਸਾਰੇ ਆਪਣੇ ਦਾੜਾਂ ਥੱਲੇ ਚੱਬ ਜਾਂਦੀ ਹੈ। ਨਮੋ ਖਗ ਦਗੰ ਚਮਾ ਚਮ ਬਾੜਨ, ਜਿਸ ਦੀ ਖਗ ਤਲਵਾਰ ਦੀ ਜਿਹੜੀ ਚਮਾ ਚਮ ਹੈ ਨਾ, ਲਿਸ਼ਕ ਹੈ, ਉਹਦਾ ਕੋਈ ਅੰਤ ਨਹੀਂ। ਉਹਦੀ ਤਾਂ ਤਲਵਾਰ ਜਿਹੜੀ ਲਿਸ਼ ਲਿਸ਼ ਕਰਦੀ ਹੈ, ਚਮਕਦੀ ਹੈ। ਨਮੋ ਰੂੜ ਗੂੜੰ ਨਮੋ ਸਰਬ ਵਿਆਪੀ, ਆ ਬੜਾ ਹੀ ਸੁੰਦਰ ਸਰੂਪ ਹੈ, ਰੂੜ ਸੁੰਦਰ ਤੋਂ ਸੁੰਦਰ ਹੈ ਤੇ ਬੜੇ ਗੂੜ ਸੁਭਾਅ ਵਾਲੀ ਹੈ ਤੇ ਸਾਰਿਆਂ ਚ ਵਿਆਪੀ ਹੋਈ ਹੈ, ਘੱਟ ਘੱਟ ਚ ਉਹਦਾ ਜੋਤ ਦਾ ਪ੍ਰਕਾਸ਼ ਹੈ। ਨਮੋ ਨਿਤ ਨਾਰਾਇਣੀ ਦੁਸ਼ਟ ਖਾਪੀ, ਉਹ ਨਿਤ ਨਾਰਾਇਣੀ ਹੈ, ਦੁਸ਼ਟਾਂ ਦਾ ਨਾਸ ਕਰਨ ਵਾਲੀ ਹੈ। ਨਮੋ ਰਿੱਧ ਰੂਪੰ ਨਮੋ ਸਿੱਧ ਕਰਨੀ, ਉਹ ਰਿੱਧੀ ਰੂਪ ਵਿੱਚ ਹੈ। ਆ ਜਿੰਨੀਆਂ ਸੰਸਾਰ ਚ ਰਿੱਧੀਆਂ ਨੇ, ਸੰਸਾਰ ਦੇ ਪਦਾਰਥ ਨੇ, ਇਹ ਵੀ ਆਪ ਹੀ ਹੈ। ਸਿੱਧ ਕਰਨੀ, ਕਾਰਜਾਂ ਨੂੰ ਸਿੱਧ ਕਰਨ ਵਾਲੀ ਵੀ ਆਪ ਹੀ ਹੈ, ਉਹਨੂੰ ਨਮਸਕਾਰ ਹੈ। ਨਮੋ ਆਰਜਨੀ ਪੋਖਣੀ, ਨਮੋ ਪੋਖਣੀ ਸੋਖਣੀ ਸਰਬ ਭਰਣੀ, ਸਾਰਿਆਂ ਦਾ ਪੇਟ ਭਰਨ ਵਾਲੀ ਹੈ, ਸਾਰਿਆਂ ਨੂੰ ਸੁਕਾਉਣ ਵਾਲੀ ਹੈ, ਸਾਰਿਆਂ ਦਾ ਸੰਸਾਰ ਦਾ ਥਾਂ ਥਾਂ ਤੇ ਪਾਲਣ ਪੂਲਣ ਪੋਸ਼ਣ ਕਰਨ ਵਾਲੀ ਹੈ। ਨਮੋ ਆਰਜਨੀ ਮਾਰਜਨੀ ਕਾਲ ਰਾਤਰੀ, ਆਰਜਨੀ ਕਹਿੰਦੇ, ਅਰਜਨ ਚਿੱਟੇ ਨੂੰ ਕਹਿੰਦੇ, ਉੱਜਲ ਨੂੰ, ਜਿਹਦਾ ਚਿੱਟਾ ਸਰੂਪ ਹੈ ਤੇ ਸ਼ੁੱਧ ਕਰਨ ਵਾਲੀ ਹੈ, ਤੇ ਕਾਲ ਰਾਤਰੀ ਭਾਵ ਸਾਰਿਆਂ ਨੂੰ ਖਤਮ ਕਰਕੇ, ਜਦੋਂ ਕਿਸੇ ਵਿਧਵਾ ਦਾ ਪਤੀ ਚੜ੍ਹਾਈ ਕਰ ਜਾਂਦਾ ਬੀਬੀ ਦਾ, ਤੇ ਉਹਦੇ ਵਾਸਤੇ ਜਿਹੜੀ ਪਹਿਲੀ ਰਾਤ ਹੁੰਦੀ ਉਹਨੂੰ ਕਹਿੰਦੇ ਵਿਧਿਆ ਰਾਤਰੀ, ਵਿਧਣ ਰਾਤੀ ਆਈਆਂ ਮਰਦਾਂ ਘੋੜਿਆਂ, ਉਹ ਕਾਲ ਰਾਤਰੀ ਡਰਾਉਣੀ ਰਾਤਰੀ ਹੁੰਦੀ ਹੈ, ਜਦੋਂ ਆਲੇ ਦੁਆਲੇ ਲਾਸ਼ਾਂ ਹੀ ਖਿਲਰੀਆਂ ਹੁੰਦੀਆਂ, ਜਿਵੇਂ ਚਮਕੌਰ ਦੇ ਆਲੇ ਦੁਆਲੇ 10 ਲੱਖ ਵਿਆਜੀ ਦਾ ਘੇਰਾ, ਹਜ਼ਾਰਾਂ ਲਾਸ਼ਾਂ ਖਿਲਰੀਆਂ ਹੋਈਆਂ। ਭਾਈ ਸਾਹਿਬ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਆ, ਸੰਧਿਆ ਹੁਤੀ ਪਵੀਸ਼ਨਾ, ਉਹ ਜਿਹੜੀ ਸ਼ਾਮ ਸੀਗੀ 8 ਪੋਹ ਦੀ, ਬਹੁਤ ਜ਼ਿਆਦਾ ਡਰਾਉਣੀ ਸੀਗੀ, ਬਹੁਤ ਕਾਲੀ ਸ਼ਾਮ ਸੀਗੀ। ਸਾਹਿਬਜ਼ਾਦਿਆਂ ਦੀਆਂ ਲਾਸ਼ਾਂ, ਸ਼ਹੀਦਾਂ ਸਿੰਘਾਂ ਦੀਆਂ ਲਾਸ਼ਾਂ ਤੇ ਲੱਖਾਂ ਵੈਰੀਆਂ ਦੀਆਂ ਲਾਸ਼ਾਂ, ਹਜ਼ਾਰਾਂ ਲੱਖਾਂ ਘੋੜੇ ਮਰੇ ਪਏ, ਜਿੱਧਰ ਵੇਖੋ ਚਮਕੌਰ ਦੇ ਬੋਲਤ ਬ੍ਰਿੰਦ ਗੁਮਾਏ, ਤੇ ਗਿੱਦੜ ਬੋਲ ਰਹੇ, ਕੂਕਰੇ ਕੁੱਤੇ ਭੌਂਕ ਰਹੇ, ਲਾਸ਼ਾਂ ਨੂੰ ਘੜੀਸੀ ਫਿਰਦੇ, ਇੱਲਾਂ ਤੇ ਕਾਂ ਤੇ ਗਿੱਧਾਂ ਮਾਸ ਖਾਂਦੀਆਂ, ਉਹਨੂੰ ਕਹਿੰਦੇ ਕਾਲ ਰਾਤਰੀ, ਕਾਲੀ ਰਾਤ, ਮੌਤ ਦੀ ਰਾਤ, ਡਰਾਉਣੀ ਰਾਤ, ਐਸੀ ਰਾਤਰੀ ਵੀ ਤੂੰ ਹੀ ਹੈ। ਹਾਂਜੀ, ਨਮੋ ਜੋਗ ਜਵਾਲੰਤਰੀ ਸਰਬਦਾਤਰੀ, ਔਰ ਸਾਰੇ ਪ੍ਰਕਾਰ ਦੀ ਅਗਨੀ ਨੂੰ ਧਾਰਨ ਕਰੀ ਬੈਠੀ ਹੈ। ਪਹਿਲਾਂ ਵੀ ਦੱਸ ਚੁੱਕੇ ਹਾਂ, ਸ਼ਬਦ ਦੀ ਵਿਆਖਿਆ ਹੋ ਚੁੱਕੀ ਹੈ। ਤੇ ਜੋਗ ਧਰਨੀ, ਜੋਗ ਜਵਾਲਾ ਨੂੰ ਧਾਰਨ ਕਰਨ ਵਾਲੀ, ਤੇ ਸਰਬਦਾਤਰੀ ਸਾਰਿਆਂ ਨੂੰ ਦਾਤਾਂ ਦੇਣ ਵਾਲੀ ਹੈ, ਤੇ ਦਾਤਰੀ ਹੁੰਦੀ ਕੱਟਣ ਵਾਲੀ, ਦਾਤਰੀ ਜਿਵੇਂ ਪੱਠੇ ਕੱਢਣ ਵਾਲੀ ਹੁੰਦੀ, ਦਾਤ ਸਾਰਿਆਂ ਨੂੰ ਕੱਟਣ ਵਾਲੀ ਵੀ ਹੈ, ਸਭ ਦਾ ਨਾਸ ਕਰਨ ਵਾਲੀ ਹੈ। ਹਾਂਜੀ, ਨਮੋ ਪਰਮ ਪਰਮੇਸ਼ਵਰੀ ਕਰਮ ਕਰਨੀ, ਜੋ ਪਰਮ ਪਰਮੇਸ਼ਵਰੀ ਹੈ, ਪਰਮ ਤੋਂ ਪਰੇ ਤੋਂ ਵੱਡੀ ਸ਼ਕਤੀ, ਈਸ਼ਵਰ ਕਹਿੰਦੇ ਨੇ ਰਾਜੇ ਨੂੰ, ਜੋ ਸਾਰਿਆਂ ਰਾਜਿਆਂ ਦੀ ਰਾਜੀ ਰਾਣੀ ਹੈ, ਰਾਜਿਆਂ ਦਾ ਰਾਜਾਨ ਰਾਜ ਭਾਨ ਆਨ ਭਾਨ ਹੈ, ਔਰ ਧਰਮ ਕਰਨੀ ਧਰਮ ਨੂੰ ਕਰਨ ਵਾਲੀ ਹੈ। ਸਦਾ ਹੀ ਨਵੀਂ ਹੈ, ਨਿਤ ਨਵੀਂ ਹੈ, ਔਰ ਨਾਰਾਇਣ ਸਰੂਪ ਹੈ, ਸਾਰਿਆਂ ਦੇ ਵਿੱਚ ਉਹਦਾ ਪ੍ਰਕਾਸ਼ ਹੈ, ਦੁਸ਼ਟਾਂ ਨੂੰ ਦਰਨ ਵਾਲੀ, ਨਾਸ ਕਰਨ ਵਾਲੀ ਹੈ। ਛਲਾ ਆਛਲਾ ਕਹਿੰਦੇ, ਛਲਾਂ ਦੇ ਵਿੱਚ ਛਲੀ ਨਹੀਂ ਜਾਂਦੀ, ਕੋਈ ਨੂੰ ਛਲ ਨਹੀਂ ਕਰ ਸਕਦਾ ਉਹਦੇ ਨਾਲ, ਕੋਈ ਚੀਟਿੰਗ ਨਹੀਂ ਕਰ ਸਕਦਾ, ਕੋਈ ਧੋਖਾ ਨਹੀਂ ਕਰ ਸਕਦਾ, ਕਿਸੇ ਤਰ੍ਹਾਂ ਵੀ ਉਹਨੂੰ ਕੋਈ ਛਲ ਨਹੀਂ ਸਕਦਾ। ਛਲਾ ਆਛਲਾ ਈਸ਼ਵਰੀ, ਉਹ ਸ਼ਕਤੀ ਈਸ਼ਵਰ ਦੀ, ਜੋਗ ਜਵਾਲੀ, ਜੋਗ ਅਗਨੀ ਹੈ।
नमो ब्रह्मणी चरमणी क्रूर काली। ब्रह्मणी कहते ने, ब्रह्म कहते ने जड़ी संजोह पाई होंगी सूरमिया ने लोहे का टोप पिंडे ते संजोह पाई सारा पिंडा लोहे ना ढकिया होंदा उन्हूं कहंदे आ ब्रह्म। कहंदे ब्रह्मणी जड़ी संजोह रूप शक्ति है उन्हूं नमस्कार है, वह भी तू ही है। चरमणी कहंदे ने ढाल नूं, ढाल भी तू ही है। क्रूर काली ते भयानक रूप वाली काली मौत वह भी तू ही है। नमो रेचका पूर का प्रात संध्या। रेचका पूर का तीन प्रकार दे नाल सुवासा नूं चढ़ाना रोकना ते उतारना। पूरक कुंभक रेचक। पूरक श्वास चढ़ाना, कुंभक रोकना, रेचक उतारना। फिर इधरों चढ़ाना इत्थे रोकना इधरों उतारना। तो पूरक का मतलब हुंदा चढ़ाना, कुंभक का हुंदा रोकना, रेचक का उतारना। ये भी तू ही है। श्वास आ रहे ने, श्वास जा रहे ने। इत्थे महाराज ने रेचका पूरका दोवें लिखिया, यानी श्वास आना ते श्वास दा जाना हर वेले चल रहा ना लगातार निरंतर है। काम हर वेले दा काम है। तो कहंदे रेचका भी तू है ते पूरका भी तू है। प्रात संध्या जिहड़ी अमृत वेले दी संध्या ते शाम दी संध्या वह भी तू है। संध्या कहंदे संधि नूं जोड़ होना। दिन ते रात दा जोड़ दो टाइम हुंदा, सवेरे जदों रात जांदी ते सूरज आउंदा, शाम नूं दिन जांदा ते रात आउंदी है। वो जरा दोवां दा मेल हुंदा है, संधि हुंदी है, उहनूं कहिंदे संध्या। दो टाइम मिलदे है, ये प्रात संध्या सवेर शाम भी तू ही है। हाँ जी। जिन्हें मोह कै चौदहूं लोक बंधिया। जिन्हें चौदह लोकां नूं मोह दे बंधन च बंधिया होया, सारी सृष्टि नूं बंधिया होया, सारे मोह दे विच काबू हन। नमो अंजनी गंजनी सर्ब अस्त्रा। कहंदे जिहड़ी सारे अस्त्रां नूं तोड़न वाली है, गंजनी, गंजनी ना तोड़न वाली, सारे अस्त्रां नूं तोड़न वाली है ते चंचल स्वरूप है। नमो तारणी बारणी सर्ब शस्त्रा। और सारे शस्त्र धारण करन वाली है ते हाथी दी खल पाउण वाली है। तारणी बारणी, बारणी कहंदे ने, बारण कहंदे ने हाथी नूं ते बारनी हाथी दी खाल नूं। हाथी दी खाल पिंडे ते पहन के ते जंग लड़न वाली भी तू ही है। हाथी भी तू, हाथी दे विच मारो ना कोई गंडासा शस्त्र कुहाड़ा ते जदों पुटो ते उहदा खाल फिर जख्म मिल जांदा नाल दी नाल। इदां दी खाल हुंदी है, इदां दी खाल वाली है तू, भाव तेरे ते कोई शस्त्र असर दा असर नहीं करदा। बारनी नाम पंज रत्नी दा भी हुंदा ते ओ भी धारण करन वाली, किते तां उहने भी टिकणा ही अक्सर नूं। जिहड़ा भी पदार्थ संसार च बणिया ना उहदा कोई ना कोई टिकाणा हुंदा, हर जगह ते किते ना किते कोई चीज़ रहेगी। हुण जदों देवतिआं देवतां ने सारा कुछ वंड लिया, जहर रहि गया, हुण जहर किथे रखीए? कहिंदे शिवजी महाराज ने अपने गले च धारण कर लिया, कहिंदे इहनूं किते तां रखणा ही है, हुण इह भी अक्स पदार्थ है अक्सर नूं। तो इस तरह महाराज परमेश्वर की शक्ति जिहड़ी है ਉਹ ਸਾਰੇ ਗੁਣਾਂ ਨੂੰ ਧਾਰਨ ਕਰਨ ਵਾਲੀ ਤੇ ਸਾਰੇ ਸ਼ਸਤਰਾਂ ਨੂੰ ਧਾਰਨ ਕਰਨ ਵਾਲੀ ਹੈ। ਨਮੋ ਅੰਜਨੀ ਗੰਜਨੀ ਦੁਸ਼ਟ ਕਰਪਾ। ਦੁਸ਼ਟਾਂ ਦੇ ਹੰਕਾਰ ਨੂੰ ਤੋੜਨ ਵਾਲੀ ਹੈ ਤੇ ਉਹ ਅਕਾਲ ਪੁਰਖ ਦੀ ਸ਼ਕਤੀ ਨੂੰ, ਮਾਇਆ ਨੂੰ ਨਮਸਕਾਰ ਹੈ। ਨਮੋ ਤੋਖਣੀ ਪੋਖਣੀ ਸੰਤ ਸਰਬਾ। ਸਾਰੇ ਸੰਤਾਂ ਦਾ ਪੇਟ ਭਰਨ ਵਾਲੀ ਹੈ ਪੋਖਣੀ, ਪੋਖਣੀ ਪਾਲਣਾ ਕਰਨ ਵਾਲੀ। ਜਿੰਨੇ ਸੰਤ ਮਹੰਤ ਸੰਸਾਰ ਦੇ ਵਿੱਚ ਬੈਠੇ ਨੇ ਉਹਦੇ ਪਰਮੇਸ਼ਰ ਦੇ ਭਰੋਸੇ ਤੇ ਉਹਨਾਂ ਨੂੰ ਪ੍ਰਸ਼ਾਦਾ ਵੀ ਦਿੰਦੀ ਹੈ, ਸਭ ਦਾ ਪੇਟ ਭਰਦੀ ਹੈ। ਨਮੋ ਸਖਤਣੀ ਸੂਲਣੀ ਖੜਗ ਪਾੜੀ। ਸ਼ਕਤੀ ਕਹਿੰਦੇ ਬਰਸ਼ੀ ਨੂੰ, ਕਹਿੰਦੇ ਹੱਥ ਵਿੱਚ ਬਰਸ਼ੀ ਹੈ ਸ਼ਕਤਣੀ, ਉਹਨੂੰ ਵੀ ਨਮਸਕਾਰ ਹੈ। ਸੂਲਣੀ ਤਰਸੂਲ ਫੜਨ ਵਾਲੀ ਨੂੰ ਨਮਸਕਾਰ ਹੈ। ਖੜਗ ਪਾਣੀ ਤਲਵਾਰ ਨੂੰ ਧਾਰਨ ਕਰਨ ਵਾਲੀ ਆਦ ਸ਼ਕਤੀ ਨੂੰ ਨਮਸਕਾਰ ਹੈ। ਸਾਰਿਆਂ ਨੂੰ ਤਾਰਨ ਵਾਲੀ ਤੇ ਸਾਰਿਆਂ ਦਾ ਕਾਰਨ ਉਹ ਕਿਰਪਾਨ ਰੂਪ ਨੂੰ ਨਮਸਕਾਰ ਹੈ। ਨਮੋ ਰੂਪ ਕਾਲੀ ਕਪਾਲੀ ਆਨੰਦੀ। ਕਾਲੀ ਨੂੰ ਨਮਸਕਾਰ ਹੈ ਤੇ ਕਪਾਲੀ ਹੱਥ ਵਿੱਚ ਖੱਪਰ ਧਾਰਨ ਕਰਕੇ, ਜਿਹੜਾ ਕਪਾਲ ਦਾ ਖੋਪੜੀ, ਮੁਰਦੇ ਦੀ ਖੋਪੜੀ ਲੈ ਕੇ ਨਾ ਉਹਦਾ ਬਾਟਾ ਬਣਾ ਲੈਣਾ, ਉਹਦੇ 'ਚ ਲਹੂ ਪਾ ਕੇ ਪੀਣਾ, ਉਹ ਕਪਾਲੀ ਦਾ ਕੰਮ ਹੈ। ਉਹ ਕਪਾਲੀ ਨੂੰ ਨਮਸਕਾਰ ਹੈ ਤੇ ਆਨੰਦੀ ਜੋ ਆਨੰਦ ਸਰੂਪ ਹੈ ਸਦਾ ਹੀ, ਉਹਨੂੰ ਨਮਸਕਾਰ ਹੈ। ਨਮੋ ਚੰਦਰਣੀ ਪਾਵਨੀ
पानवियां पानवियां गोविंदी। चंद्रनी जो चंद्रमा स्वरूप है ओनू भी नमस्कार है। जेड़ी सूरज की शक्ति है पानवियंग, पान कहते सूरज नूं, पानवियंग कहते सूरज की शक्ति नूं, ओनू नमस्कार है। जो गोबिंद परमात्मा की शक्ति है ओनू नमस्कार है। हुण ओनू कहण तों वखरे वखरे ना समझ लेना, ओही है, ओही चंद की शक्ति है, ओही सूरज की शक्ति है, ओही गोबिंद की शक्ति है, इको शक्ति ही सारा कुछ है। हां जी, नमो छल रूपा नमो दुष्ट धरणी। सोहना सुंदर गभरू का जरा छैल रूप नौजवान का हों, सोहने नैण नक्शे, सोहनी छाती, सोहना सुंदर, वो जरा छैल स्वरूप है वह भी तू ही है। नमो छैल रूपा नमो दुष्ट धरणी, दुष्टा नु धरण वाली आदि शक्ति तेनू नमस्कार है। नमो कारणी तारणी सृष्ट परणी, सारी सृष्टि का कारण रूप है। नमो तारणी कारणी तारणी, सब सृष्टि का कारण है, कारण तो बिना कार्ज नहीं होंदा। सोना होगा तो गहने बनणगे, लोहा होगा तो हथियार बनणगे, मिट्टी होगा तो घड़े बनणगे, मां प्यो होणगे तो बच्चा होगा। कारण तो बिना कार्ज नहीं होंदा। तो कारण सारिया का वह है आदि शक्ति, प्रथम भगवती सिमरक है, सब का कारण है। नमो कारणी ते तारणी तारण वाली है, ते सृष्ट भरनी सारी सृष्टि का पेट भरन वाली पालन वाली है। नमो हरखणी बरखणी शस्त्र तारा, हरखणी खुशी देन वाली है, हर वेले प्रसन्न रहिंदी है, खेड़े च रहिंदी है, आनंद च रहिंदी है। बरखणी शस्त्र तारा ते शस्त्रां दा मीह वरसाण वाली है। आखो श्री वाह, दसवें पातशाह नूं अपना स्वरूप जिहड़ा कालपुरख दा चिंतन च आ रहा है वह शस्त्र तारी है। इस करके कहते भी शस्त्रां दा मीह वरा दें बरखणी शस्त्र तारा। हां जी, नमो तारणी कारणी अपारा, सारिआं नूं तारण वाली है ते कारण रूप है, ओनू नमस्कार है, कारण रूप है, कारणी अपारा अपरंपार है। नमो जोगणी भोगणी ब्रह्म प्रज्ञा, नमो जोगणी, हुण कई बारी शब्द बार बार आ रहे ने, बार बार शब्द सिर्फ उपमा च ही आ सकते ने, उस्तत च आ सकते, उस्तत दे विच दोष नहीं हुंदा। वैसे जे एक बारी कोई चीज कह के दोबारा कहिए तो वह जिहड़ा दोष मन्निया जांदा, कहिंदे इह पुनरुक्ति दोष, बार बार इक्को ही गल कर रहे। पर जिथे उपमा करनी होवे ना उत्थे पुनरुक्ति दोष नहीं हुंदा। इस करके नमो जोगणी जोग स्वरूप है, भोगणी भोग स्वरूप है, ते परम प्रज्ञा, जो एक प्रज्ञा कहिंदे बुद्धि नूं, परम प्रज्ञा कहिंदे ने ओह बुद्धि नूं जिहड़ी परमात्मा नूं विषय करे। जिहड़ी बुद्धि पदार्थां नूं विषय करदी उह ते सारिआं कोल है, सब नूं पता भी यह कपड़ा है, यह लोहा है, यह सोना है, यह मिट्टी है, इस्त्री है, पुरुष है, यह शहर है, यह पिंड है, ये गऊ है, शेर है, घोड़ा है, ये गधा है, सब नूं पता। पर आत्मा की है, परमात्मा की है, ये पता गुरु तो लगता है। ये परम प्रज्ञा जो गुरु दिंदा है वह भी तू आप ही है। नमो देव दैतायणी देव दुर्गा, देवते ते दैता नूं नियम च रखण वाली, मर्यादा च रखण वाली तेनू नमस्कार है। हे देवी दुर्गा तेनू नमस्कार है। नमो कोर रूपा नमो चार नैणा, काशी खंड च लिखिया है कि रुरु दे पुत्र दुर्ग नाम महादैत ने जद देवत्यां नूं बहुत तंग कीता तद शिव दे कोल गए। शिव ने असुर नूं मारन दे वास्ते देवी नूं भेजिया, उह जिहड़ा दुर्ग सीगा उहनूं मारन करके इहदा नाम दुर्गा बन गया। दुर्गा चंडी दा नाम क्यों पिया, दुर्ग दैत नूं मारिया सीगा। सो उस देवी दुर्गा नूं नमस्कार है। नमो कोर रूपा नमो चार नैणा, कोर रूपा भयानक रूप वाली है उहनूं नमस्कार है, चार नैणा सोहने अखां वाली नूं भी नमस्कार है। भयानक रूप भी उहदा है ते सुंदर रूप भी उहदा है, नमस्कार है सोहने सुंदर नैणा वाली नूं। नमो सूलणी सैथणी बकर बैणा, ओ जिहड़ी तरसूल धारण करन वाली सूलणी है और सैथी जिहदे हथ च बरछी 100 हथां दे वार करदी है, बकर बैणा जिहदे बचन जिहड़े ने बड़े टेढ़े मेढ़े ने,
जंग दे विच जदों आउंदी फिर करड़े बचन भी करने पैंदे, दबके भी मारने पैंदे, नारे भी मारने पैंदे, जकारे भी मारने पैंदे, ते अगले दी अणख जगाण वास्ते उहनूं टुंबण वास्ते कई कौड़े बोल बोलने पैंदे आ। ओ बकर बैणा जिहड़े टेढे मेढे गालां वर्गे बचन ने ओह भी तूं आप ही है। नमो वृद्ध बुद्धं करी जोग ज्वाला, बुद्धि नूं बिरध करन वाली, बुद्धि दा प्रकाश करन वाली, बिरध बुद्धं बुद्धि नूं लखां करोड़ां गुणा ज्यादा चमकाण वाली तूं है, ते जोग ज्वाला जोग रूपी अग्नि भी तूं है। नमो चंड मुंडी मृड़ा क्रूर काला, चंड मुंड नूं मारन वाली तू ही है, तेनूं नमस्कार है, ते मुरदिआं नूं ढां मुरदा बाणी ਜਿਵੇਂ ਆ ਐਂਬੂਲੈਂਸ ਰੱਖੀ ਹੁੰਦੀ ਨਾ ਗੁਰਦੁਆਰਿਆਂ ਚ, ਮੁਰਦੇ ਨੂੰ ਚੁੱਕ ਕੇ ਲਿਜਾਣਾ ਤੇ ਜਾ ਕੇ ਸੰਸਕਾਰ ਕਰਨਾ। ਪਹਿਲੇ ਜਮਾਨੇ ਵਿੱਚ ਪਿੰਡਾਂ ਦੇ ਵਿੱਚ ਇੱਕ ਪੌੜੀ ਜਿਹੀ ਬਣਾਈ ਹੁੰਦੀ ਸੀ, ਉਹ ਰੱਖੀ ਹੁੰਦੀ ਸੀ, ਉਹਦੇ ਉੱਤੇ ਚੁੱਕ ਕੇ ਤੇ ਮੁਰਦਿਆਂ ਨੂੰ ਲਿਜਾ ਕੇ ਸੰਸਕਾਰ ਕਰਦੇ ਸੀ। ਉਹ ਜਿਹੜਾ ਹੁਣ ਚੁੱਕ ਕੇ ਲਿਜਾਣਾ, ਉੱਥੇ ਜਾ ਕੇ ਸੰਸਕਾਰ ਕਰਨਾ, ਉਹ ਵੀ ਇੱਕ ਕਲਾ ਹੈ, ਉਹ ਸ਼ਕਤੀ ਹੈ। ਉਹ ਵੀ ਮਹਾਰਾਜ ਕਹਿੰਦੇ ਤੂੰ ਆਪ ਹੀ ਆਖੋ ਸਤਨਾਮ। ਬੜੀ ਬਰੀਕ ਬਰੀਕ ਦ੍ਰਿਸ਼ਟੀ ਨਾਲ ਦਸਵੇਂ ਪਾਤਸ਼ਾਹ ਅਕਾਲ ਪੁਰਖ ਦੀ ਸਰਵ ਵਿਆਪਕ ਸ਼ਕਤੀ ਨੂੰ ਵੇਖ ਰਹੇ ਹਾਂ। ਮਿਹੜਾ ਮਾਰਜਨੀ ਸਾਰੇ ਸਰੂਪ ਤੇਰੇ ਹਨ, ਵਾਹਿਗੁਰੂ ਤੂੰ ਆਪ ਹੀ ਹੈ। ਨਮੋ ਦੁਸ਼ਟ ਪੁਸ਼ਟਾਰਦਨੀ ਛੇਮ ਕਰਨੀ, ਆ ਦੁਸ਼ਟਾਂ ਨੂੰ ਨਾਸ਼ ਕਰਨ ਵਾਲੀ, ਜਿਹੜੇ ਬੜੇ ਬੜੇ ਪੁਸ਼ਟ ਦੁਸ਼ਟ ਨੇ, ਮਜ਼ਬੂਤ ਨੇ, ਪੁਸ਼ਟ ਕਹਿੰਦੇ ਮਜ਼ਬੂਤ ਨੂੰ, ਦੁਸ਼ਟ ਪੁਸ਼ਟਾਰਦਨੀ ਉਹਨਾਂ ਨੂੰ ਅਰਧਨ ਨਾਸ਼ ਕਰਨ ਵਾਲੀ ਤੇ ਛੇਮ ਕਰਨੀ ਕਲਿਆਣ ਕਰਨ ਵਾਲੀ, ਮੁਕਤੀ ਕਰਨ ਵਾਲੀ ਹੈ। ਨਮੋ ਦਾੜ ਗਾੜਾ ਤਰੀ ਦੁੱਖ ਹਰਣੀ, ਔਰ ਵੱਡੀਆਂ ਵੱਡੀਆਂ ਭਿਆਨਕ ਦਾੜਾਂ ਧਾਰਨ ਕਰਨ ਵਾਲੀ ਹੈ, ਜਿਹਦੇ ਥੱਲੇ ਸੰਸਾਰ ਨੂੰ ਚੱਬ ਜਾਣ ਵਾਲੀ ਹੈ ਤੇ ਦੁੱਖਾਂ ਨੂੰ ਹਰਨ ਵਾਲੀ ਹੈ। ਨਮੋ ਸ਼ਾਸਤਰ ਬੇਤਾ ਨਮੋ ਸ਼ਾਸਤਰ ਗਾਮੀ, ਆ ਸ਼ਾਸਤਰਾਂ ਦਾ ਗਿਆਨ ਰੱਖਣ ਵਾਲੀ ਹੈ। ਛੇ ਸ਼ਾਸਤਰ ਹਨ, ਜੇ ਚਾਰ ਵੇਦ ਹਨ, 27 ਸਿਮਰਤੀਆਂ ਹਨ, 18 ਪੁਰਾਣ ਹਨ, ਉਹ ਇਹਨਾਂ ਦੀ ਜਿਹੜੀ ਵਿਦਿਆ ਹੈ ਉਹ ਵੀ ਤੂੰ ਹੀ ਹੈ, ਤੇ ਉਸ ਵਿਦਿਆ ਨੂੰ ਜਾਣਨ ਵਾਲਾ ਵੀ ਤੂੰ ਹੀ ਹੈ। ਆਖੋ ਸ੍ਰੀ ਵਾਹਿਗੁਰੂ। ਨਮੋ ਸ਼ਾਸਤਰ ਬੇਤਾ ਨਮੋ ਸ਼ਸਤਰ ਗਾਮੀ, ਸ਼ਸਤਰ ਚਲਾਉਣ ਵਾਲੀ ਜਿਹੜੀ ਵਿਦਿਆ ਹੈ, ਤੋਪਾਂ, ਟੈਂਕ, ਜਹਾਜ਼, ਬੰਬ, ਇਹ ਵੀ ਤੂੰ ਹੀ ਹੈ। ਸਭ ਪ੍ਰਕਾਰ ਦੀ ਢਾਲਾਂ ਤਲਵਾਰਾਂ ਤੋਂ ਲੈ ਕੇ ਜਿੰਨੀ ਵਿਦਿਆ ਸ਼ਸਤਰਾਂ ਦੀ, ਇਹ ਤੇਰੀ ਹੈ, ਤੈਨੂੰ ਨਮਸਕਾਰ ਹੈ। ਨਮੋ ਜਛ ਵਿਦਿਆ ਤਰੀ ਪੂਰਨ ਕਾਮੀ, ਜਛ ਵਿਦਿਆ ਵੀ ਤੂੰ ਹੀ ਹੈ ਤੇ ਵਿਦਿਆ ਨੂੰ ਧਾਰਨ ਕਰਨ ਵਾਲੀ ਤੂੰ ਹੀ ਹੈ, ਤੈਨੂੰ ਨਮਸਕਾਰ ਹੈ, ਤੇ ਕਾਮਨਾ ਪੂਰਨ ਕਰਨ ਵਾਲੀ ਪੂਰਨ ਕਾਮੀ ਵੀ ਤੂੰ ਹੈ, ਸਭ ਦੀ ਕਾਮਨਾ ਪੂਰੀ ਕਰਦੀ। ਹਾਂਜੀ, ਥਪੇ ਖਾਪਣੀ ਥਾਪਣੀ ਰਿਪੰਗ ਤਾਪਣੀ, ਰਿਪੰਗ ਤਾਪਣੀ ਜਾਪਣੀ ਸਰਬ ਲੋਕਾ, ਰਿਪੰਗ ਵੈਰੀ ਨੂੰ ਤਾਪ ਤਾਪ ਦੇਣ ਵਾਲੀ, ਰਿਪ ਕਹਿੰਦੇ ਵੈਰੀ, ਵੈਰੀ ਨੂੰ ਤਾਪ ਚੜਾ ਦੇਣਾ, ਬੁਖਾਰ ਚੜਾ ਦੇਣਾ, ਉਹਨੂੰ ਡਰ ਦੇ ਦੇਣਾ, ਭੈ ਦੇ ਦੇਣਾ, ਜਿਵੇਂ ਸ੍ਰੀ ਕਲਗੀਧਰ ਪਾਤਸ਼ਾਹ ਜਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਵਖਤ ਪਾਤ, ਜਿਉਂ ਹੀ ਉਹਨੇ ਪੜ੍ਹਿਆ ਉਸੇ ਵੇਲੇ ਹੀ ਬੰਜੇ 'ਤੇ ਡਿੱਗ ਪਿਆ, ਅਤੇ ਫਿਰ ਉਦੋਂ ਬਾਅਦ ਸੰਭਲ ਨਹੀਂ ਸਕਿਆ। ਵੈਰੀਆਂ ਨੂੰ ਤਾਪ ਚੜ੍ਹਾਉਣ ਵਾਲੀ ਹੈ, ਜਾਪਣੀ ਸਰਬ ਲੋਕਾ, ਸਾਰੇ ਲੋਕ ਤੇਰਾ ਜਾਪ ਜਪਦੇ ਨੇ, ਸਭ ਸ੍ਰਿਸ਼ਟੀ ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਓ, ਗਾਵਣ ਤੁਦਨੋ ਇੰਦਰ ਇੰਦਰ ਆਸਨ ਬੈਠੇ, ਦੇਵਤੇ ਆਦਰ ਨਾਲੇ, ਗਾਵਣ ਤੁਦਨੋ ਸਿੱਧ ਸਮਾਧੀ ਅੰਦਰ, ਗਾਵਣ ਤੁਦਨੋ ਸਾਧ ਵਿਚਾਰੇ, ਸਰਬ ਲੋਕਾ, ਸਾਰੇ ਲੋਕ ਤੇਰਾ ਜਾਪ ਕਰਦੇ ਨੇ। ਥਪੇ ਖਾਪਣੀ ਥਾਪਣੀ ਸਰਬ ਸੋਗਾ, ਜਿਹੜੇ ਥੱਪੇ ਭਾਵ ਬਣਾਏ ਹੋਏ ਨੇ, ਬਣਾਵਟਾਂ ਬਣੀਆਂ ਹੋਈਆਂ ਸੰਸਾਰ ਦੇ ਵਿੱਚ, ਜੋ ਕੁਛ ਵੀ ਬਣਿਆ ਹੋਇਆ, ਸ਼ਹਿਰ ਬਣੇ ਨੇ, ਪਿੰਡ ਬਣੇ ਨੇ, ਕਿਲੇ ਬਣੇ ਨੇ, ਮਕਾਨ ਬਣੇ ਨੇ, ਵੱਡੇ ਵੱਡੇ ਮੌਲ ਬਣੇ ਨੇ, ਵੱਡੇ ਵੱਡੇ ਘਰ ਬਣੇ ਨੇ, ਉਹਨਾਂ ਸਾਰਿਆਂ ਨੂੰ ਖਾਪਣੀ ਨਾਸ ਕਰਨ ਵਾਲੀ, ਇੱਕ ਦਿਨ ਉਹ ਪੁਰਾਣੇ ਹੁੰਦੇ ਨੇ, ਉਹ ਡਿੱਗਦੇ ਨੇ, ਉਹਨਾਂ ਦੇ ਥੌੜਾ ਚੱਲਦਾ, ਉਹਨਾਂ 'ਤੇ ਬਲਡੋਜ਼ਰ ਚੱਲਦਾ, ਸਭ ਕੁਛ ਥੱਪੇ ਖਾਪਣੀ, ਬਣਿਆ ਹੋਇਆ ਨੂੰ ਖਤਮ ਕਰਨ ਵਾਲੀ, ਅਤੇ ਥਾਪਣੀ ਸਰਬ ਸੋਕਾ, ਔਰ ਸਾਰੇ ਸੋਗਾਂ ਨੂੰ ਖਪਾਉਣ ਵਾਲੀ ਹੈ, ਜਿਹੜੇ ਸੋਗ ਦੁੱਖ ਨੇ, ਕਸ਼ਟ ਨੇ, ਉਹਨਾਂ ਨੂੰ ਮੇਟ ਦਿੰਦੀ ਹੈ, ਵੱਡੇ ਵੱਡੇ ਦੁੱਖਾਂ ਦਾ ਦਾਰੂ ਕਰ ਦਿੰਦੀ ਹੈ, ਉਹਦੇ ਕੋਲ ਕਲਾ ਹੈ, ਸ਼ਕਤੀ ਹੈ। ਹਾਂਜੀ, ਨਮੋ ਲੰਕੜੇ ਸੀ ਨਮੋ ਸਖਤ ਪਾਣੀ, ਲੰਕੜੇ ਦੀ ਜਿਹੜੀ ਸ਼ਕਤੀ ਹੈ ਹਨੂੰਮਾਨ ਦੀ, ਕਹਿੰਦੇ ਚੰਡੀ ਦਾ ਦੁਰਗਾ ਦਾ ਇੱਕ ਗਣ ਹੈ ਲੰਕੁੜਾ, ਉਹ ਲੰਕੜਾ ਜਿਹੜਾ ਹੈ ਉਹ ਕਸ਼ਹਿਰਾ ਪਹਿਨਦਾ ਗੋਡਿਆਂ ਤੱਕ, ਅਤੇ ਸ਼ਸਤਰ ਰੱਖਦਾ, ਛਾਲ ਮਾਰ ਕੇ 6 ਫੁੱਟ ਉੱਚੀ ਅਗਲੇ ਦੇ ਮੋਢਿਆਂ 'ਤੇ ਜਾ ਚੜ੍ਹਦਾ ਵਾਰ ਕਰਨ ਦਾ, ਉਹਨੂੰ ਲੰਕੜਾ ਵਾਰ ਵੀ ਕਹਿੰਦੇ ਆ।
ਉਹ ਜਿਹੜਾ ਲੰਕੜੇਸੀ ਸ਼ਕਤੀ ਹੈ ਨਾ ਮਹਾਰਾਜ ਦਸਵੇਂ ਪਾਤਸ਼ਾਹ ਜਦੋਂ ਜਗਤ ਖੰਡਾ ਅਕਾਲ ਪੁਰਖ ਦੀ ਸ਼ਕਤੀ ਤੋਂ ਮਿਲਿਆ, ਮਹਾਰਾਜ ਨੇ ਅੰਮ੍ਰਿਤ ਛਕਾਉਣਾ ਸੀ ਜਦੋਂ, ਉਸ ਤੋਂ ਪਹਿਲਾਂ ਸ਼ਕਤੀ ਦੇ ਪ੍ਰਤੱਖ ਦਰਸ਼ਨ ਹੋਏ, ਉਦੋਂ ਲੰਕੜੇਸੇ ਨੇ ਹਨੂੰਮਾਨ ਨੇ ਆਪਣਾ ਕਛਿਹਰਾ ਦਿੱਤਾ। ਲੰਕੜੇਸੇ ਦਾ ਹੀ ਪ੍ਰਗਟ ਰੂਪ ਹਨੂੰਮਾਨ ਜੀ ਹੋਏ ਹੈ, ਅਤੇ ਹਨੂੰਮਾਨ ਦਾ ਸਰੂਪ ਅੱਗੇ ਫਿਰ ਕਛਿਹਰੇਧਾਰੀ ਖਾਲਸੇ ਨੂੰ ਦਿੱਤਾ ਮਹਾਰਾਜ ਨੇ, ਜਿਹੜੇ ਜੰਗ ਦੇ ਵਿੱਚ ਵੈਰੀਆਂ ਦੇ ਲਈ ਕਾਲ ਦਾ ਰੂਪ ਹੈ। ਤਾਂ ਉਹ ਜਿਹੜੀ ਲੰਕੜੇਸੀ ਸ਼ਕਤੀ ਹੈ ਨਾ, ਉਹਨੂੰ ਨਮਸਕਾਰ ਹੈ। ਨਵੋ ਸ਼ਕਤ ਪਾਣੀ, ਹੱਥਾਂ ਦੇ ਵਿੱਚ ਬਰਛੀ ਰੱਖਣ ਵਾਲੀ, ਪਾਣ ਮੈਨੇ ਹੱਥ, ਸ਼ਕਤੀ ਮੈਨੇ ਬਰਛੀ, ਜਿਹਦੇ ਹੱਥ ਵਿੱਚ ਬਰਛੀ ਹੈ ਉਹਨੂੰ ਨਮਸਕਾਰ ਹੈ। ਔਰ ਕਾਲਕਾ ਜਿਹੜੀ ਕਾਲੀ ਦੀ ਸ਼ਕਤੀ ਹੈ, ਜਿਹੜੀ ਖੜਗ ਪਾਣੀ ਤਲਵਾਰ ਰੱਖਣ ਵਾਲੀ, ਉਹਨੂੰ ਨਮਸਕਾਰ ਹੈ। ਨਮੋ ਲੰਕੜੇ ਸਾ ਨਮੋ ਨਾਗਰ ਕੋਟੀ, ਜਿਹੜੀ ਲੰਕੜੇ ਦੀ ਸਵਾਮੀ ਹੈ ਦੁਰਗਾ, ਉਹਨੂੰ ਨਮਸਕਾਰ ਹੈ। ਨਮੋ ਨਾਗਰ ਕੋਟੀ, ਜਿਹੜੀ ਕਾਂਗੜੇ ਦੀ ਦੇਵੀ ਹੈ ਨਾ ਜਵਾਲਾਮੁਖੀ, ਉਹਨੂੰ ਵੀ ਨਮਸਕਾਰ ਹੈ। ਨਮੋ ਕਾਮ ਰੂਪਾ ਕਮਿੱਛਿਆ ਕਰੋਟੀ, ਅਸਾਮ ਦੇ ਵਿੱਚ ਕਮੱਛਿਆ ਕਾਮਦੇਵ ਦਾ ਜਿਹੜੇ ਸ਼ਕਤੀ ਦਾ ਕਮੱਛਿਆ ਦਾ ਮੰਦਿਰ ਹੈ। ਕਹਿੰਦੇ ਜਦੋਂ ਸ਼ਿਵਜੀ ਮਹਾਰਾਜ ਦੀ ਘਰਵਾਲੀ ਸਤੀ ਹੋ ਗਈ ਸੀ ਨਾ, ਉਸ ਵੇਲੇ ਉਹਦਾ ਜਿਹੜਾ ਸੜਿਆ ਹੋਇਆ ਸਰੀਰ ਸੀ ਕੁੰਡ ਵਿੱਚੋਂ ਲੈ ਕੇ, ਅਤੇ ਸ਼ਿਵਜੀ ਮਹਾਰਾਜ ਬਸਤਾਨੇ ਦੁਆਨੇ ਹੋ ਕੇ ਬ੍ਰਹਮੰਡ 'ਚ ਘੁੰਮਦੇ ਫਿਰਦੇ ਸਨ। ਉਹਦੇ ਸਰੀਰ ਦੇ ਅੰਗ ਜਿਹੜੇ ਸਨ ਜਿੱਥੇ ਜਿੱਥੇ ਗਲ ਕੇ ਡਿੱਗਦੇ ਸਨ, ਉੱਥੇ ਉੱਥੇ ਮੰਦਰ ਬਣ ਗਏ। 52 ਸ਼ਕਤੀ ਪੀਠ ਬਣੇ ਸਨ, 12 ਜੋਤੀ ਲਿੰਗ ਬਣੇ ਸਨ, ਉਹਨਾਂ ਵਿੱਚੋਂ ਜਿੱਥੇ ਅੱਖਾਂ ਡਿੱਗੀਆਂ ਸਨ ਉਹ ਨੈਣਾ ਦੇਵੀ ਬਣ ਗਈ। ਇਸ ਤਰ੍ਹਾਂ ਦੇਵੀਆਂ ਦੇ ਮੰਦਰ ਬਣੇ, ਜਿੱਥੇ ਚਰਨ ਡਿੱਗੇ ਕਿਤੇ, ਜਿੱਥੇ ਉਹਦੇ ਪੱਗ ਡਿੱਗੀ ਜੋਨੀ ਡਿੱਗੀ ਨਾ, ਉੱਥੇ ਕਮੱਛਿਆ ਦੇਵੀ ਬਣ ਗਈ ਅਸਾਮ ਦੇ ਵਿੱਚ। ਤਾਂ ਉਸ ਜਗ੍ਹਾ 'ਤੇ ਉਹਦੇ ਕਮੱਛਿਆ ਦੀ ਪੂਜਾ ਹੁੰਦੀ ਹੈ। ਕਹਿੰਦੇ ਉਹ ਜਿਹੜੇ ਕਮੱਛਿਆ ਰੂਪ ਹੈ ਉਹ ਵੀ ਤੂੰ ਹੀ ਹੈ। ਆਖੋ ਸ੍ਰੀ ਵਾਹਿਗੁਰੂ। ਕਾਮ ਰੂਪ ਨੂੰ ਵੀ ਨਮਸਕਾਰ ਹੈ ਅਤੇ ਕਮੱਛਿਆ ਰੂਪ ਨੂੰ ਵੀ ਨਮਸਕਾਰ ਹੈ। ਹਾਂਜੀ। ਨਮੋ ਕਾਲ ਰਾਤਰੀ ਕਪਰ ਦੀ ਕਲਿਆਣੀ, ਔਰ ਕਾਲ ਰਾਤਰੀ ਜਿਵੇਂ ਪਹਿਲਾਂ ਵੀ ਦੱਸਿਆ ਹੈ ਵੀ ਭਿਆਨਕ ਸ਼ਾਮ ਜਿਹੜੀ ਚਮਕੌਰ ਦੀ ਗੜੀ 'ਚ ਆਈ ਸੀਗੀ, ਉਸ ਤਰ੍ਹਾਂ ਦੀ ਕਾਲ ਰਾਤਰੀ ਜਿਹੜਾ ਜਿਵੇਂ ਵੱਡੇ ਘੱਲੂ ਘਾਰੇ ਵੇਲੇ ਸਿੰਘਾਂ ਵਾਸਤੇ ਕਾਲ ਰਾਤਰੀ ਆਈ, ਸਾਰੇ ਪਾਸੇ ਲਾਸ਼ਾਂ ਹੀ ਲਾਸ਼ਾਂ ਖਿਲਰ ਗਈਆਂ, 30,000 ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋ ਗਏ, ਜਿਹਦਾ ਬਦਲਾ ਬਾਬਾ ਫੂਲਾ ਸਿੰਘ ਜੀ ਅਕਾਲੀ ਜੀ ਨੇ ਅਤੇ 14 ਮਾਰਚ 1823 ਨੂੰ ਲੈ ਕੇ 80,000 ਪਠਾਨ ਕਤਲ ਕੀਤਾ ਅਤੇ ਅਫਗਾਨਿਸਤਾਨ ਵਿੱਚ ਕਾਲ ਰਾਤਰੀ ਆ ਗਈ। ਇਹਦਾ ਇਹ ਕਾਲ ਰਾਤਰੀ ਵੀ ਉਹ ਆਪ ਸਰੂਪ ਹੈ ਪਰਮੇਸ਼ਰ ਦਾ, ਉਹਨੂੰ ਨਮਸਕਾਰ ਹੈ। ਕਪਰਦੀ ਜਿਹਦੇ ਕੇਸਾਂ ਦਾ ਸਿਰ ਦੇ ਉੱਤੇ ਜੂੜਾ ਰੱਖਦੀ ਹੈ ਨਾ, ਕਪਰਦ ਕਹਿੰਦੇ ਆ ਜਿਹੜਾ ਉੱਪਰਲਾ ਹੈੱਡ ਹੈ, ਇੱਥੇ ਚੋਟੀ ਦੇ ਉੱਤੇ ਜਿਹੜਾ ਕੇਸਾਂ ਦਾ ਜੂੜਾ ਰੱਖਦੀ ਹੈ, ਉਸ ਨੂੰ ਨਮਸਕਾਰ ਹੈ। ਕਿਉਂਕਿ ਆਹ ਸ਼ਕਤੀ ਜਿਹੜੀ ਹੈ ਉਹ ਕੇਸਾ ਧਾਰੀ ਹੈ, ਇਸ ਕਰਕੇ ਸ੍ਰੀ ਕਲਗੀਧਰ ਜੀ ਨੇ ਖਾਲਸੇ ਨੂੰ ਕੇਸਾ ਧਾਰੀ ਬਣਾਇਆ। ਜਦੋਂ ਕੇਸ ਕੱਟ ਦਈਏ ਉਹ ਸ਼ਕਤੀ ਨਾਲੋਂ ਲਿੰਕ ਟੁੱਟ ਜਾਂਦਾ। ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਬੜੀ ਗਹਿਰ ਚਿੰਤਨ ਦੇ ਨਾਲ ਇਹ ਗੱਲਾਂ ਸਮਝੀ ਸੀ, ਜਿਹੜੀ ਕਿ 1000 ਸਾਲ ਬਾਅਦ ਹਿੰਦੁਸਤਾਨ ਦੇ ਲੋਕਾਂ, ਕਿਤੇ ਸਤਯੁਗ ਦੇ ਵਿੱਚ ਸੀਗੇ ਲੋਕ ਕੇਸਾ ਧਾਰੀ, ਪਰ ਸਮਾਂ ਆਇਆ ਐਸੀ ਲੋਕਾਂ ਦੀ ਬੁੱਧੀ ਵਿਚਲਿਤ ਹੋਈ, ਨੰਦ ਵੰਸ਼ ਦੇ ਰਾਜਿਆਂ ਨੇ ਬ੍ਰਾਹਮਣਾਂ ਦੇ ਕੇਸ ਕੱਟ ਦਿੱਤੇ, ਸਾਰੇ ਕੇਸ ਕਟਾਉਣ ਲੱਗ ਪਏ, ਹੌਲੇ ਹੌਲੇ ਅੱਜ ਹਿੰਦੂ ਧਰਮ ਦੀ ਨਿਸ਼ਾਨੀ ਮੰਨਣ ਲੱਗ ਪਏ ਵੀ ਕੇਸ ਕੱਟਣੇ, ਹਾਲਾਂਕਿ ਉਹ ਰਾਕਸ਼ਾਂ ਦੀ ਬਿਰਤੀ ਸੀ ਦੇਵਤਿਆਂ ਦੀ ਨਹੀਂ। ਕਲਗੀਧਰ ਪਾਤਸ਼ਾਹ ਨੇ ਕੇਸਾਧਾਰੀ ਖਾਲਸਾ ਸਾਜਿਆ, ਉਹ ਅਕਾਲ ਪੁਰਖ ਕੇਸਾਧਾਰੀ ਹੈ ਨਾ, ਕਪਰ ਦੀ ਕੇਸਾਂ ਦੇ ਸਿਰ ਤੇ ਜੂੜਾ ਰੱਖਦੀ ਹੈ ਤੇ ਕਲਿਆਣੀ ਕਲਿਆਣ ਸਰੂਪ ਹੈ। ਮਹਾਰਿਧਣੀ ਸਿੱਧ ਦਾਤੀ ਕਿਰਪਾਣੀ, ਮਹਾਰਿਧੀ ਤੇ ਸਿੱਧੀ ਦੇਣ ਵਾਲੀ ਹੈ, ਰਿਧੀਆਂ ਸਿੱਧੀਆਂ ਦੀ ਦਾਤੀ ਹੈ ਉਹ, ਕਿਰਪਾਨੀ ਜੋ ਕਿਰਪਾਨ ਧਾਰੀ, ਨਮਸਕਾਰ ਹੈ ਉਸਨੂੰ। ਨਮੋ ਚਤੁਰ ਬਾਹੀ ਨਮੋ ਅਸ਼ਟ ਬਾਹਾ, ਚਾਰ ਬਾਹਾਂ ਵਾਲੀ ਵੀ ਹੈ ਤੇ 8 ਬਾਹਾਂ ਵਾਲੀ ਹੈ। ਚਾਰ ਬਾਹਾਂ ਕਿਹੜੀਆਂ ਨੇ? ਉੱਤਰ ਦੱਖਣ ਪੂਰਬ ਪੱਛਮ, ਈਸਟ ਵੈਸਟ ਨੌਰਥ ਤੇ ਸਾਊਥ, ਤੇ ਅਸ਼ਟ ਬਾਹਾਂ 8 ਬਾਹਾਂ ਕਿਹੜੀਆਂ ਨੇ? ਜਿਹੜੀਆਂ ਵਿਚਕਾਰਲੀਆਂ ਕੋਣਾਂ ਨੇ, ਅਗਨੀ ਕੌਣ, ਵਾਵੀ ਕੌਣ, ਨੈਰਤ ਕੌਣ, ਈਸ਼ਾਨ ਕੌਣ, ਇਹ ਪਾ ਕੇ 8 ਹੋ ਜਾਂਦੀਆਂ ਨੇ। ਮਹਾਰਾਜ ਨੇ ਚਤੁਰਬਾਹਾ ਵੀ ਲਿਖਿਆ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਪੰਚਮ ਪਾਤਸ਼ਾਹ ਜੀ ਦਾ ਸ਼ਬਦ ਹੈ ਗੁਰੂ ਅਰਜਨ ਦੇਵ ਦਾ, ਚਾਰੇ ਪਾਸੇ ਉਹਦਾ ਬਲ ਹੈ, 8 ਪਾਸਿਆਂ ਤੇ ਵੀ ਉਹਦਾ ਬਲ ਹੈ। ਕਹਿੰਦੇ ਨਮੋ ਚਤੁਰਬਾਹੀ, ਚਾਰ ਬਾਹਾਂ ਵਾਲੀਏ ਤੇ ਇਹਨੂੰ ਨਮਸਕਾਰ ਹੈ, 8 ਬਾਹਾਂ ਵਾਲੀਏ ਤੇ ਇਹਨੂੰ ਨਮਸਕਾਰ ਹੈ। ਹਾਂਜੀ।
नमो पोखणी सर्ब आलम पनाहा और सारिआं नूं पोखणी पालण वाली नमस्कार है। सारी आलम कुल दुनिया की पनाह शरण है तू, कुल दुनिया तेरी शरण विच है, कुल सृष्टि तेरे भय विच है। हाँ जी, नमो अंबिका जंब हा कात्यानी, अंबिका नूं नमस्कार है जो सब दी मां है, जंब नाम दे राक्षस नूं मारन वाली जंब हा ते कात्यानी जेड़ी स्वामी कार्तिक दे विच विराजमान शक्ति उन्हूं नमस्कार है। मृणाली कपर्दी नमो श्री भवानी, मृणाली मुर्दे ते सवार है ते कपर्दी सिर ते जूड़ा रखदी है, नमस्कार है उस श्री भवानी नूं। नमो देव अर्ध्यार्धनी दुष्ट हंती, आ कहंदे जेड़े देवतिआं नूं दुख देण वाले ने ना उन्हां दा नाश करन वाली है, जेड़े देवतिआं संतां नूं दुख दिंदे ने, वैरी ने संतां दे, उन्हां दा उन्हां दुष्टां दा हंत नाश करन वाली है। सता असता राज क्रांति अनंती, जो चिट्टा ते काला दोवें रूप धारण करी बैठी है, सीता कहिंदे चिट्टा, असीता कहिंदे काला, भाव ओ दुध वर्गी चिट्टी भी है ते ओ अफीम वर्गी काली भी है, उहदे सारे गुण ने, आप ही चिट्टे रूप विच है, आप ही काले रूप विच है, ते राज क्रांति ओ राजां महाराजां दी शोभा वाली है, राज शोभा उहदे चेहरे ते, और अनंती उहदा अंत कोई नहीं, अनंत स्वरूप है। हां जी, ज्वाला जयंती अलासी आनंदी, और अकाल पुरख शक्ति अग्नि रूप ज्वाला है ते सब नु जितने वाली है ते अलासी अनास तो रहत है ते कहंदे आनंदी स्वरूप है। नमो पार ब्रह्मी हरि सी मुकंदी, अलासी दा अर्थ महापुरुष कहंदे है भी जो खास तरह दा नाच करन वाली है, एक ऐसा नाच जेड़ा संसार दे लोग नहीं कर सकते, ਉਹ ਕਰਨ ਵਾਲੀ ਹੈ ਜਿਹਦਾ ਸਾਨੂੰ ਪਤਾ ਵੀ ਨਹੀਂ। ਐਸੀ ਉਹ ਖੇਡ ਖੇਡ ਖੇਲ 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 ਖੇਲਣ ਅੰਤ ਕੋ ਫਿਰ ਏਕ, ਐਸੀ ਉਹ ਜੋਤ ਸਰੂਪੀ ਆਨੰਦ ਸਰੂਪ ਹੈ ਨਮੋ ਪਾਰ ਬ੍ਰਹਮੀ, ਉਹ ਪਰੇ ਤੋਂ ਪਰੇ ਜੋ ਵਿਆਪਕ ਸ਼ਕਤੀ ਹੈ ਉਸ ਨੂੰ ਨਮਸਕਾਰ ਹੈ। ਹਰੀ ਸੀ ਮੁਕੰਦੀ, ਉਹ ਪਰਮਾਤਮਾ ਵਰਗੀ ਮੁਕਤੀ ਦਾਤੀ ਹੈ। ਹਾਂਜੀ, ਜਯੰਤੀ ਨਮੋ ਮੰਗਲਾ ਕਾਲ ਕਾਇਮ, ਆ ਸਾਰਿਆਂ ਨੂੰ ਜਿੱਤਣ ਵਾਲੀ ਹੈ, ਮੰਗਲਾ ਖੁਸ਼ੀ ਦੇਣ ਵਾਲੀ ਹੈ ਤੇ ਕਾਇਆ ਦਾ ਕਾਲ ਕਰਨ ਵਾਲੀ ਹੈ, ਭਾਵ ਸਾਰੇ ਸਰੀਰਾਂ ਨੂੰ ਨਾਸ ਕਰਨ ਵਾਲੀ ਹੈ। ਕਪਾਲੀ ਨਮੋ ਭਦਰਕਾਲੀ ਸਿਵਾਯੰ, ਆ ਕਪਾਲੀ ਸ਼ਿਵ ਜੀ ਦੀ ਸ਼ਕਤੀ ਜਿਹੜੀ ਹੈ, ਕਪਾਲ ਹੱਥ ਵਿੱਚ ਲੈ ਕੇ ਖੱਪਰ ਭਰ ਕੇ ਮੂੰਹ ਨੂੰ ਪੀਣ ਵਾਲਾ ਸਰੂਪ ਹੈ, ਉਹ ਵੀ ਉਹਦਾ ਹੈ, ਭਦਰਕਾਲੀ ਵੀ ਉਹੀ ਹੈ, ਸ਼ਿਵਾ ਸਰੂਪ ਵੀ ਉਹਨੂੰ ਨਮਸਕਾਰ ਹੈ। ਦੁਰਗਾਯੰ ਛਿਮਾਯੰ ਨਮੋ ਤ੍ਰਾਤ੍ਰਿਯੰ, ਉਹ ਦੁਰਗਾ ਸਰੂਪ ਵੀ ਹੈ ਤੇ ਸ਼ਿਮਾ ਸਰੂਪ ਵੀ ਹੈ, ਨਾ ਪਾ ਬਹੁਤ ਭਿਆਨਕ ਸਰੂਪ ਵੀ ਹੈ ਤੇ ਮਾਫ ਕਰ ਦੇਣ ਵਾਲੀ ਵੀ ਹੈ, ਛਿਮਾਯੰ ਉਸ ਨੂੰ ਸੁਆਹਾ ਨਮਸਕਾਰ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ। ਸੁਆਹਾ ਸੁਧਾਯੰ ਨਮੋ ਸੀਤਲੇਯੰ, ਸੁਆਹਾ ਰੂਪ ਜਦੋਂ ਅਗਨੀ ਚ ਹੁਤੀ ਪਾਉਂਦੇ ਨਾ ਤਾਂ ਉਸ ਵੇਲੇ ਇਹ ਕਥਨ ਕਰਦੇ ਨੇ, ਬੋਲਦੇ ਨੇ ਸੁਆਹਾ ਸੁਆਹਾ ਬੋਲਦੇ ਨਾ, ਉਹ ਕਹਿੰਦੇ ਪਿੱਤਰਾਂ ਨੂੰ ਆਹੂਤੀ ਦੇਣ ਵੇਲੇ ਸਵਾਦਾ ਬੋਲਦੇ ਨੇ, ਦੇਵਤਿਆਂ ਨੂੰ ਜੇ ਆਹੂਤੀ ਦੇਣੀ ਸੁਆਹਾ ਬੋਲਦੇ ਨੇ, ਇਹ ਸੁਆਹਾ ਤੇ ਸੁਧਾ ਸਰੂਪ ਵੀ ਆਪ ਹੀ ਹੈ। ਆਖੋ ਸ੍ਰੀ ਵਾਹਿਗੁਰੂ। ਹਾਂਜੀ ਹਾਂਜੀ, ਨਮੋ ਚਰਬਣੀ ਸਰਬ ਧਰਮੰ ਤੁਜਾਯੰ, ਸਾਰਿਆਂ ਨੂੰ ਚੱਬ ਜਾਣ ਵਾਲੀ ਹੈ, ਚਰਬਣੀ ਚੱਬਣ ਵਾਲੀ ਹੈ ਤੇ ਸਾਰੇ ਧਰਮਾਂ ਦੀ ਤੁਜਾ ਹੈ, ਸਭ ਧਰਮਾਂ ਦਾ ਝੰਡਾ ਲੈ ਕੇ ਖੜੀ ਹੈ। ਧਰਮਾਂ ਤੋਂ ਭਾਵ ਇੱਥੇ ਉਹ ਧਰਮ ਨਹੀਂ ਜਿਹੜਾ ਆਪਾਂ ਸਮਝੀ ਬੈਠੇ ਹਾਂ, ਉਹਦਾ ਧਰਮ ਦਾ ਮਤਲਬ ਵੀ ਜਿੰਨੇ ਵੀ ਪਿਓ ਦਾ ਧਰਮ, ਪੁੱਤਰ ਦਾ ਧਰਮ, ਪਿਓ ਮਾਂ ਦਾ ਧਰਮ, ਭੈਣ ਦਾ ਧਰਮ, ਪਤਨੀ ਦਾ ਧਰਮ, ਗਾਹਕ ਦਾ ਧਰਮ ਤੇ ਦੁਕਾਨਦਾਰ ਦਾ ਧਰਮ, ਇੱਕ ਸ੍ਰਿਸ਼ਟੀ 'ਚ ਜੋ ਵੀ ਮਰਜ਼ਾਦਾ ਹੈ ਉਹ ਧਰਮ ਦੇ ਝੰਡੇ ਖੜੀ ਕਰਨ ਵਾਲੀ ਉਹ ਆਦਿ ਸ਼ਕਤੀ ਹੈ। ਹਾਂਜੀ, ਨਮੋ ਹਿੰਗਲਾ ਪਿੰਗਲਾ ਅੰਬਕਾਇੰ, ਆ ਹਿੰਗਲਾ ਦੇਵੀ ਤੇ ਪਿੰਗਲਾ ਦੇਵੀ ਤੇ ਅੰਬਿਕਾ ਦੇਵੀ ਉਹ ਆਪ ਹੀ ਹੈ, ਉਹਨੂੰ ਨਮਸਕਾਰ ਹੈ। ਨਮੋ ਦੀਰਘ ਦਾੜਾ ਨਮੋ ਸ਼ਿਆਮ ਭਰਣੀ, ਵੱਡੀਆਂ ਵੱਡੀਆਂ ਦਾੜਾਂ ਵਾਲੀ ਹੈ, ਚੱਬ ਜਾਣ ਵਾਲੀ ਹੈ ਤੇ ਕਾਲਾ ਰੂਪ ਸ਼ਿਆਮ ਵਰਣ ਹੈ ਉਹਦਾ। ਨਮੋ ਅੰਜਨੀ ਗੰਜਨੀ ਦੈਤ ਧਰਣੀ, ਉਹ ਕਹਿੰਦੇ ਦੈਂਤਾਂ ਦਾ ਨਾਸ ਕਰਨ ਵਾਲੀ ਅੰਜਨੀ ਗੰਜਨੀ ਨੂੰ ਨਮਸਕਾਰ ਹੈ। ਨਮੋ ਅਰਧ ਚੰਦਰਾਯਣੀ ਚੰਦਰ ਚੂੜੰ, ਆ ਕਹਿੰਦੇ ਅੱਧਾ
ਚੰਦਰਮਾ ਮੱਥੇ ਤੇ ਰੱਖਣ ਵਾਲੀ, ਜਿਵੇਂ ਨਿਹੰਗ ਸਿੰਘ ਚੰਦਰਮਾ ਲਾਉਂਦੇ ਆ ਨਾ, ਉਹ ਅੱਧਾ ਚੰਦਰਮਾ ਸ਼ਿਵਜੀ ਮਹਾਰਾਜ ਦੇ ਮੱਥੇ ਦੇ ਉੱਤੇ ਅੱਧਾ ਚੰਦਰਮਾ ਧਾਰਨ ਕੀਤਾ ਹੋਇਆ, ਉਸ ਨੂੰ ਨਮਸਕਾਰ ਹੈ। ਚੰਦਰ ਚੂੜਨ, ਚੰਦਰਮਾ ਨੂੰ ਮੁਕਟ ਦੀ ਤਰ੍ਹਾਂ ਸਿਰ ਦੇ ਵਿੱਚ ਧਾਰਨ ਕਰਨ ਵਾਲੀ, ਜਿਹਦੇ ਜੂੜੇ ਤੇ ਚੰਦਰਮਾ ਪ੍ਰਕਾਸ਼ ਹੈ, ਉਹਨੂੰ ਨਮਸਕਾਰ ਹੈ। ਔਰ ਇੰਦਰ ਉਰਦਾ, ਉਹਨੂੰ ਵੀ ਨਮਸਕਾਰ ਹੈ, ਜਿਹੜੀ ਵਾਹਿਗੁਰੂ ਦੀ ਸ਼ਕਤੀ ਹੈ। ਤੇ ਕਹਿੰਦੇ ਨਮੋ ਦਾੜ ਗੂੜਨ, ਜਿਹਦੀਆਂ ਦਾੜਾਂ ਬੜੀਆਂ ਮਜ਼ਬੂਤ ਨੇ, ਉਹਨੂੰ ਨਮਸਕਾਰ ਹੈ। ਮੱਥੇ ਉੱਤੇ ਚੰਦਰਮਾ ਨੂੰ ਧਾਰਨ ਕਰਨ ਵਾਲੀ ਸਸੰਗ ਸੇਖਰੀ, ਚੰਦਰ ਭਾਲਾ, ਜਿਹਦੇ ਮੱਥੇ ਤੇ ਚੰਦਰਮਾ ਹੈ, ਭਵਾਨੀ ਹੈ। ਇਹ ਬਾਰ ਬਾਰ ਮਹਾਰਾਜ ਉਪਮਾ ਕਰ ਰਹੇ ਨੇ। ਉਪਮਾ ਵਿੱਚ ਪੰਦਰੁਕਤੀ ਦੋਸ਼ ਨਹੀਂ ਹੁੰਦਾ, ਵੈਸੇ ਪੰਦਰੁਕਤੀ ਦੋਸ਼ ਹੁੰਦਾ ਪਰ ਉਪਮਾ ਵਿੱਚ ਨਹੀਂ ਹੁੰਦਾ। ਬਾਰ ਬਾਰ ਜਦੋਂ ਪ੍ਰੇਮ ਵਿੱਚ ਗਾਇਆ ਜਾਂਦਾ ਨਾ, ਇਹ ਕਥਾ ਚ ਤਾਂ ਆਪਾਂ ਇੱਦਾਂ ਅਰਥ ਕਰ ਰਹੇ ਹਾਂ, ਪਰ ਇਹਦਾ ਆਨੰਦ ਉਦੋਂ ਆਉਣਾ ਜਦੋਂ ਅਰਥ ਸਮਝ ਆ ਗਏ, ਤੇ ਫਿਰ ਇਹਦਾ ਆਪਾਂ ਜਾਪ ਕੀਤਾ, ਉਹਦੇ ਦਰਬਾਰ ਚ ਖੜ ਕੇ ਉਹਨੂੰ ਉਦਾਂ ਵੇਖਿਆ, ਫਿਰ ਸੁਰਤੀ ਦਾ ਜੋ ਟਿਕਾਅ ਬਣੇਗਾ, ਫਿਰ ਇਹਦਾ ਇਹਨਾਂ ਚੀਜ਼ਾਂ ਦਾ ਅਨੁਭਵ ਖੁੱਲੇਗਾ। ਹਾਂਜੀ, ਭਵੀ ਸਾਰਿਆਂ ਨੂੰ ਪੈਦਾ ਕਰਨ ਵਾਲੀ, ਪਾਲਣ ਵਾਲੀ ਤੇ ਸੰਘਾਰ ਕਰਨ ਵਾਲੀ, ਉਹ ਭੈ ਹਰੀ ਡਰ ਨੂੰ ਦੂਰ ਕਰਨ ਵਾਲੀ, ਭੂਤ ਰਾਟੀ ਭੂਤਾਂ ਦੇ ਰਾਜੇ ਦੀ, ਜਿਹੜਾ ਭੂਤਾਂ ਦਾ ਰਾਜਾ ਹੈ ਨਾ ਸ਼ਿਵਜੀ, ਉਹਦੀ ਜਿਹੜੀ ਸ਼ਕਤੀ ਹੈ, ਪਾਰਵਤੀ ਤੇ ਕਿਰਪਾਨੀ, ਕਿਰਪਾਨ ਨੂੰ ਧਾਰਨ ਕਰਨ ਵਾਲੀ ਨੂੰ ਨਮਸਕਾਰ ਹੈ। ਕਲਯੁਗ ਦੇ ਕਾਰਨਾਂ ਨੂੰ ਕਰਨ ਵਾਲੀ ਹੈ, ਆ ਕਲਯੁਗ ਦੇ ਕਾਰਨ ਨੇ ਨਾ ਜਿਹੜੇ ਅੱਜ ਕੱਲ ਚੱਲ ਰਹੇ ਨੇ ਸੰਸਾਰ ਦੇ ਵਿੱਚ ਵਰਤਾਰੇ, ਇਹ ਵੀ ਉਹੀ ਕਰ ਰਹੀ ਹੈ। ਇਹ ਰਾਕਸ਼ਾਂ ਨੂੰ, ਦੈਂਤਾਂ ਨੂੰ ਤਾਕਤ ਵੀ ਆਪ ਹੀ ਦਿੰਦੀ ਹੈ, ਵੀ ਤੁਸੀਂ ਆਪਣਾ ਥੋੜਾ ਜਿਹਾ ਨਾਚ ਗਾਣਾ ਕਰ ਲਓ, ਫਿਰ ਮੈਂ ਤੁਹਾਨੂੰ ਸੋਧਾ ਲਾਵਾਂਗੀ। ਤੋ ਇਹ ਕਰੀ ਕਾਰਨੀ, ਕਲਯੁਗ ਦੇ ਕਾਰਨਾਂ ਨੂੰ ਕਰਨ ਵਾਲੀ ਤੇ ਕਰਮ ਕਰਤਾ ਕਮੱਛਿਆ, ਕਮੱਛਿਆ ਰੂਪ ਵੀ ਆਪ ਹੀ ਹੈ, ਕਾਮ ਰੂਪ ਵੀ ਆਪ ਹੀ ਹੈ, ਉਸ ਨੂੰ ਨਮਸਕਾਰ ਹੈ। ਉਹ ਪਰੀਆਂ ਵਰਗੀ ਸੁੰਦਰ ਹੈ, ਪਦਮਣੀ ਸਰੂਪ ਵੀ ਹੈ ਤੇ ਸਾਰੀਆਂ ਇੱਛਾ ਨੂੰ ਪੂਰਨ ਕਰਨ ਵਾਲੀ ਹੈ। ਜਯਾ ਜੋਗਣੀ ਜਗ ਕਰਤਾ ਜਯੰਤੀ, ਸਭ ਨੂੰ ਜਿੱਤਣ ਵਾਲੀ ਹੈ, ਜੋਗਣੀ ਜੋਗ ਸਰੂਪ ਹੈ ਤੇ ਜਗ ਕਰਨ ਵਾਲੀ ਹੈ, ਸਭ ਮੈਦਾਨ ਫਤਿਹ ਕਰਨ ਵਾਲੀ ਹੈ। ਸੁਭਾ ਸੁਆਮਣੀ ਸ੍ਰਿਸ਼ਟ ਜਾ ਸੂਤਰ ਹੰਤੀ, ਸਭ ਤੋਂ ਚੰਗੀ ਸੁਆਮਣੀ ਹੈ, ਜਿਵੇਂ ਘਰ ਦੀ ਮਾਲਕਣ ਹੁੰਦੀ ਹੈ ਨਾ ਕੋਈ, ਉਹ ਘਰ ਸਾਰੇ ਨੂੰ ਚਲਾ ਲੈਂਦੀ, ਘਰ ਚੰਗੀ ਮਾਈ ਹੋਵੇ ਨਾ, ਇੱਕ ਬਜ਼ੁਰਗ ਨੂੰਹਾਂ ਨੂੰ, ਪੋਤਿਆਂ ਨੂੰ, ਪੋਤਿਆਂ ਵੜੋਤਿਆਂ ਨੂੰ, ਸਭ ਨੂੰ ਕੰਟਰੋਲ ਚ ਕਰ ਲੈਂਦੀ। ਏਦਾਂ ਇਹ ਵੀ ਸ਼ਕਤੀ ਕਾਲ ਪੁਰਖ ਦੀ ਹੈ, ਸਾਰਿਆਂ ਦੀ ਸੁਆਮਣੀ ਹੈ। ਤੇ ਸ੍ਰਿਸ਼ਟ ਜਾ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੀ ਹੈ, ਜਾ ਮੈਨੇ ਜਨਮ ਦੇਣ ਵਾਲੀ ਹੈ। ਤੇ ਸ਼ਤਰੂ ਹੰਤੀ, ਸ਼ਤਰੂਆਂ ਪਾਪੀਆਂ ਦਾ ਨਾਸ ਕਰਨ ਵਾਲੀ ਹੈ। ਪਵਿੱਤਰ ਤੋਂ ਪਵਿੱਤਰ ਹੈ, ਪਵਿੱਤਰੀ ਪੁਨੀਤਾ ਪੁੰਨ ਸਰੂਪ ਹੈ, ਪੁਰਾਤਨ ਹੈ, ਪੁਰਾਣੀ ਕਦੋਂ ਤੋਂ ਹੈ, ਟਾਈਮਲੈਸ ਹੈ, ਕੋਈ ਦੱਸ ਨਹੀਂ ਸਕਦਾ, ਕਰੋੜ ਸਾਲ, ਅਰਬ ਸਾਲ, ਖਰਬ ਸਾਲ, ਕਹਿੰਦੇ ਅੰਤ ਹੀ ਕੋਈ ਨਹੀਂ, ਸਭ ਤੋਂ ਸਮੇਂ ਤੋਂ ਪਰੇ ਹੈ, ਪੂਰੇ ਅੰਗ, ਸਭ ਦੀਆਂ ਭਾਵਨਾ ਪੂਰੀਆਂ ਕਰਨ ਵਾਲੀ, ਪਰੇ ਤੋਂ ਪਰੇ ਹੈ। ਪ੍ਰਭੀ ਪ੍ਰਭਾ ਵਾਲੀ, ਪ੍ਰਭੂ ਸੱਤਾ ਵਾਲੀ ਹੈ, ਪ੍ਰਭਾਵਸ਼ਾਲੀ ਹੈ ਔਰ ਪੂਰਨ ਹੈ ਸਾਰਿਆਂ ਦੇ ਵਿੱਚ, ਤੇ ਪਾਰ ਬ੍ਰਹਮ ਸਰੂਪ ਹੈ, ਅਜੇ ਅੰਗ ਜਿੱਤੀ ਨਹੀਂ ਜਾ ਸਕਦੀ। ਉਹਦਾ ਕੋਈ ਰੂਪ ਨਹੀਂ, ਅਰੂਪ ਹੈ, ਉਹਦੀ ਕੋਈ ਉਪਮਾ ਨਹੀਂ ਕਰ ਸਕਦਾ, ਅਨੂਪ ਹੈ। ਅਨਾਮੰਗ, ਨਾਮ ਤੋਂ ਰਹਿਤ ਹੈ ਤੇ ਥਾਵਾਂ ਤੋਂ ਰਹਿਤ ਹੈ, ਇਹ ਨਹੀਂ ਕਹਿ ਸਕਦੇ ਫਲਾਣੇ ਸ਼ਹਿਰ ਚ ਰਹਿੰਦੀ ਹੈ, ਫਲਾਣੇ ਮੁਲਕ ਚ ਰਹਿੰਦੀ ਹੈ, ਫਲਾਣੇ ਬ੍ਰਹਮੰਡ ਚ ਰਹਿੰਦੀ ਹੈ, ਫਲਾਣੇ ਚ ਨਹੀਂ ਰਹਿੰਦੀ, ਕਿਉਂਕਿ ਜੇ ਇੱਕ ਥਾਂ ਤੇ ਰਹਿੰਦੀ ਹੋਵੇਗੀ ਦੂਜੀ ਥਾਂ ਤੇ ਨਹੀਂ ਰਹਿ ਸਕਦੀ, ਉਹ ਤਾਂ ਸਰਵ ਵਿਆਪਕ ਹੈ, ਇਸ ਕਰਕੇ ਅਠਾਮੰਗ, ਉਹਦਾ ਕੋਈ ਥਾਂ ਨਹੀਂ ਹੈ, ਸਾਰੇ ਥਾਂ ਉਹਦੇ ਨੇ, ਸਾਰੇ ਥਾਂ ਉਹਦੇ ਵਿੱਚ ਰਹਿੰਦੇ ਨੇ, ਉਹ ਥਾਵਾਂ ਚ ਨਹੀਂ ਰਹਿੰਦੀ। ਆਖੋ ਸ੍ਰੀ ਵਾਹਿਗੁਰੂ, ਸਭ ਥਾਵਾਂ ਉਹਦੇ ਚ ਟਿਕੀਆਂ ਹੋਈਆਂ ਨੇ, ਉਹ ਐਸੀ ਸ਼ਕਤੀ ਹੈ। ਅਪੀਤੰ ਅਜੀਤੰ ਮਹਾਕਰਮ ਤਾਮੰ, ਉਹ ਡਰਦੀ ਨਹੀਂ ਕਿਸੇ ਤੋਂ, ਅਪੀਤ ਹੈ, ਨਿਰਭਉ ਹੈ ਔਰ ਅਜੀਤੰ, ਜਿੱਤੀ ਨਹੀਂ ਜਾ ਸਕਦੀ। ਮਹਾਧਰਮ ਤਾਮੰ, ਉਹ ਧਰਮ ਦਾ ਘਰ ਹੈ। ਹਾਂਜੀ, ਉਹਦੇ ਵਿੱਚ ਕੋਈ ਮੋਰੀ ਨਹੀਂ ਕਰ ਸਕਦਾ, ਛੇਦ ਨਹੀਂ ਕਰ ਸਕਦਾ ਕਿਸੇ ਤਰ੍ਹਾਂ ਦਾ ਵੀ, ਉਹਦੇ ਚ ਕੋਈ ਛੇਦ, ਕੋਈ ਮੋਰੀ, ਕੋਈ ਭੇਦ, ਕੋਈ ਕੱਟ ਵੱਢ ਨਹੀਂ ਸਕਦਾ।
अछेद स्वरूप है। जिवें महाराज गीता च कहिंदे ना कि हे अर्जुन आत्मा दा स्वरूप है, कहिंदे कि ओह ना अग नाल साड़िया जावे, ना पानी च डोबिया जावे, ना शस्त्रां नाल कट्टिया जावे, ना हवा नाल उड़ाया जावे। नैनम छिदंती शस्त्राणी, नैनम दहती पावका, न चैनम कलेदंते आपो, न शोषयति मारता। ਉਹ ਜਿਹੜਾ ਸਰੂਪ ਹੈ ਉਹ ਮੇਰੇ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦਾ ਹੈ। ਮਹਾਰਾਜ ਕਹਿੰਦੇ ਅਛੇਦੰ ਅਭੇਦੰ, ਭੇਦ ਤੋਂ ਰਹਿਤ ਹੈ, ਕੋਈ ਉਹਦੇ 'ਚ ਆਪਣੇ 'ਚ ਫੇਰ ਭੇਦ ਹੈ ਵੀ ਇਹ ਮੋਟਾ ਹੈ, ਇਹ ਪਤਲਾ ਹੈ, ਇਹ ਗੋਰਾ ਹੈ, ਕਾਲਾ ਹੈ, ਭੇਦ ਹੈ ਨਾ, ਦੇਹ ਦ੍ਰਿਸ਼ਟੀ ਕਰਕੇ ਭੇਦ ਹੈ। ਪਰ ਪਰਮੇਸ਼ਰ ਦੇ ਸਰੂਪ ਵਿੱਚ ਭੇਦ ਦ੍ਰਿਸ਼ਟੀ ਨਹੀਂ ਹੈ, ਭੇਦ ਕਿਵੇਂ ਕਰੋਗੇ। ਅਕਰਮੰ, ਸਾਰੇ ਕਰਮਾਂ ਤੋਂ ਰਹਿਤ ਹੈ, ਤੇ ਸੋ ਧਰਮੰ, ਸੁਭ ਧਰਮ ਦੀ ਧਾਰਨੀ ਹੈ। ਹਾਂਜੀ, ਨਮਸਕਾਰ ਹੈ ਹੱਥ ਵਿੱਚ ਧਨੁਸ ਧਾਰਨ ਕਰਨ ਵਾਲੀ, ਤੀਰ ਧਾਰਨ ਕਰਨ ਵਾਲੀ, ਢਾਲਾਂ ਧਾਰਨ ਕਰਨ ਵਾਲੀ ਤੇ ਸੰਜੋਹਾਂ ਪਾਉਣ ਵਾਲੀ। ਬਾਣ ਪਾਣੀ ਦਾ ਮਤਲਬ ਹੱਥ ਵਿੱਚ ਤੀਰ ਹੈ, ਧਰੇ ਚਰਮ ਢਾਲ ਧਾਰਨ ਕੀਤੀ ਹੈ, ਬਰਮੰ ਸੰਜੋਹ ਪਹਿਨੀ ਹੋਈ ਹੈ। ਉਹ ਅਜੇਯੰ ਜਿੱਤੀ ਨਹੀਂ ਜਾ ਸਕਦੀ, ਅਜਿੱਤ ਹੈ, ਔਰ ਅਭੇਯੰ ਭੇਦ ਤੋਂ ਰਹਿਤ ਹੈ, ਨਿਰੰਕਾਰ ਆਕਾਰ ਤੋਂ ਰਹਿਤ ਹੈ। ਉਹਦਾ ਕੋਈ ਆਕਾਰ ਕਿੱਦਾਂ ਦਾ ਦੱਸੇਗਾ, ਕੋਈ ਹੈ ਹੀ ਨੀ। ਚੱਕਰ ਚੇਨਰ ਵਰਨ ਜਾਤ, ਮਹਾਰਾਜ ਕਹਿੰਦੇ ਨਿਤਯੰ ਨਿਤ ਸਰੂਪ ਹੀ ਹੈ। ਨਿਰੂਪੰ ਰੂਪ ਤੋਂ ਰਹਿਤ ਹੈ, ਨਿਰਬਾਣ ਆਦਤਾਂ ਤੋਂ ਰਹਿਤ ਹੈ। ਬਾਣ ਕਹਿੰਦੇ ਨੇ ਸੁਭਾਅ ਨੂੰ, ਜਿਵੇਂ ਆਪਾਂ ਕਹਿੰਦੇ ਇਹਦੀ ਬਾਣ ਹੈ, ਇਹਦਾ ਸੁਭਾਅ ਹੈ। ਹੁਣ ਕਿਸੇ ਦਾ ਸੁਭਾਅ ਕਿਸੇ ਤਰ੍ਹਾਂ ਦਾ, ਕਿਸੇ ਦਾ ਸੁਭਾਅ ਕਿਸੇ ਤਰ੍ਹਾਂ ਦਾ, ਕਿਸੇ ਦਾ ਸੁਭਾਅ ਕਿਸੇ ਤਰ੍ਹਾਂ ਦਾ। ਪਸ਼ੂਆਂ ਦੇ ਸੁਭਾਅ, ਪੰਛੀਆਂ ਦੇ ਸੁਭਾਅ, ਕੀੜਿਆਂ ਦੇ, ਸੱਪਾਂ ਦੇ, ਗਧਿਆਂ ਦੇ, ਖੋਤਿਆਂ ਦੇ, ਹਾਥੀਆਂ ਦੇ, ਘੋੜਿਆਂ ਦੇ ਸੁਭਾਅ ਵੱਖਰੇ ਵੱਖਰੇ ਹੈ। ਕਹਿੰਦੇ ਉਹ ਪਰਮੇਸ਼ਰ ਦਾ ਸਾਰੇ ਸੁਭਾਵਾਂ ਤੋਂ ਰਹਿਤ ਸੁਭਾਅ ਹੈ, ਕੋਈ ਸੁਭਾਅ ਨਹੀਂ ਹੈ, ਐਸਾ ਸਰੂਪ ਹੈ। ਨਿਰਬਾਣ ਨਮਿਤਯੰ, ਸਾਰਿਆਂ ਦਾ ਉਹ ਕਾਰਨ ਹੈ। ਨਮਿਤ ਕਹਿੰਦੇ ਨੇ ਕਾਰਨ, ਜਿਵੇਂ ਲੋਹਾ ਜਿਹੜਾ ਹੈ ਉਹ ਤਲਵਾਰ ਦਾ ਕਾਰਨ ਹੈ, ਸੋਨਾ ਜਿਹੜਾ ਹੈ ਉਹ ਗਹਿਣੇ ਦਾ ਕਾਰਨ ਹੈ, ਮਿੱਟੀ ਘੜੇ ਦਾ ਕਾਰਨ ਹੈ, ਮਾਂ ਪਿਓ ਬੱਚੇ ਦਾ ਕਾਰਨ ਹੈ, ਮਟੀਰੀਅਲ ਇਸ ਮਕਾਨ ਦਾ ਕਾਰਨ ਹੈ। ਕਾਰਨ ਤੋਂ ਬਿਨਾਂ ਕਾਰਜ ਨਹੀਂ ਹੁੰਦਾ। ਕਹਿੰਦੇ ਉਹ ਸਾਰਿਆਂ ਦਾ ਕਾਰਨ ਹੈ, ਜਿੰਨਾ ਕੁਛ ਬਣਿਆ ਨਾ, ਚੜ ਚੇਤਨ ਜੋ ਵੀ ਹੈ ਉਹ ਸਭ ਦਾ ਕਾਰਨ ਹੈ। ਅਕਿਤਯੰ, ਉਹ ਕਾਰਨ ਤੋਂ ਬਿਨਾਂ ਹੈ, ਉਹਦਾ ਕੋਈ ਕਾਰਨ ਨਹੀਂ। ਸਭ ਦਾ ਕਾਰਨ ਅਸੀਂ ਲੱਭ ਸਕਦੇ ਹਾਂ, ਉਹਦਾ ਕੋਈ ਕਾਰਨ ਨਹੀਂ। ਕਹਿੰਦੇ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਆਪੇ ਆਪ ਹੀ ਹੈ ਉਹ। ਹਾਂਜੀ, ਗੁਰੀ ਗੌਰੀ ਹੈ, ਸ਼ਿਵਜੀ ਮਹਾਰਾਜ ਦੀ ਘਰਵਾਲੀ ਨੂੰ ਗੌਰੀ ਵੀ ਕਹਿੰਦੇ ਨੇ, ਪਾਰਵਤੀ ਨੂੰ। ਗੋਰਾ ਸਰੂਪ ਹੈ, ਗੋਰਾ ਚਿੱਟਾ ਰੰਗ ਹੈ, ਗੌਰਜਾ। ਤੇ ਕਹਿੰਦੇ ਉਹ ਪਹਾੜ ਦੀ ਜੰਮੀ ਹੋਈ ਹੈ, ਗਿਰਜਾ ਵੀ ਕਹਿ ਦਿੰਦੇ ਨੇ, ਪਾਰਵਤੀ ਵੀ ਕਹਿੰਦੇ, ਪਰਬਤ ਦੀ ਬੇਟੀ ਹੈ ਨਾ ਗੌਰਜਾ। ਗੌਰ ਮੈਨੇ ਪਹਾੜ, ਜਾ ਮੈਨੇ ਜੰਮੀ ਹੋਈ, ਪਹਾੜ ਤੋਂ ਜੰਮੀ ਹੈ। ਕਾਮ ਗਾਮੀ, ਔਰ ਸੁੰਦਰ ਚਾਲ ਵਾਲੀ, ਗਾਮੀ ਮੈਨੇ ਤੁਰਨਾ, ਉਹਦੀ ਚਾਲ ਇੰਨੀ ਸੁੰਦਰ ਹੈ, ਕਾਮ ਦੀ ਤਰ੍ਹਾਂ ਸੁੰਦਰ ਹੈ। ਗੋਪਾਲੀ, ਤੇ ਗਊਆਂ ਨੂੰ ਪਾਲਣ ਵਾਲੀ, ਭਾਵ ਇੰਦਰੀਆਂ ਨੂੰ ਪਾਲਣ ਵਾਲੀ, ਜੀਵਾਂ ਨੂੰ ਪਾਲਣ ਵਾਲੀ, ਉਹ ਗੋਪਾਲ ਸ਼ਕਤੀ ਨੂੰ ਨਮਸਕਾਰ ਹੈ। ਉਹ ਬਲੀ ਵੀ ਹੈ, ਬਲ ਵਾਲੀ ਹੈ, ਔਰ ਬੀਰਣੀ ਸੂਰਮਵੀਰ ਯੋਧਿਆਂ ਦੇ ਵਿੱਚ ਬਿਰਾਜਮਾਨ ਹੈ, ਤੇ ਬਾਵਨ ਅਵਤਾਰ ਦੀ ਘਰ ਵਾਲੀ ਬਾਵਨੀ, ਜਿਹਨੇ ਬਲ ਨੂੰ ਛੱਲਿਆ ਸੀ ਨਾ ਬਲ ਬਾਵਨ ਰੂਪ ਵਿੱਚ, ਉਹਦੀ ਸ਼ਕਤੀ। ਤੇ ਜੱਗ ਹੈ ਜਵਾਲੀ, ਤੇ ਜੱਗ ਦੀ ਜਿਹੜੀ ਲਾਟ ਜੰਮ ਅੱਗ ਨਿਕਲਦੀ ਹੈ ਨਾ ਜੱਗ ਦੇ ਵਿੱਚ, ਕੁੰਡ ਦੇ ਵਿੱਚ, ਹਮਨ ਦੇ ਵਿੱਚ, ਉਹ ਵੀ ਤੂੰ ਹੀ ਹੈ, ਤੇ ਤੈਨੂੰ ਨਮਸਕਾਰ ਹੈ। ਸ਼ਤਰ ਚਰਬਾਇਣੀ, ਸ਼ਤਰੂਆਂ ਨੂੰ ਚੱਬ ਜਾਣ ਵਾਲੀ ਤੇ ਹੰਕਾਰ ਨੂੰ ਦੂਰ ਕਰਨ ਵਾਲੀ, ਤੈਨੂੰ ਨਮਸਕਾਰ ਹੈ। ਸਾਰਿਆਂ ਦਾ ਪੇਟ ਭਰਨ ਵਾਲੀ, ਸਾਰਿਆਂ ਨੂੰ ਸੁਕਾਉਣ ਵਾਲੀ, ਸਾਰਿਆਂ ਦਾ ਪੇਟ ਭਰਨ ਵਾਲੀ ਨੂੰ ਨਮਸਕਾਰ ਹੈ। ਪਿਲੰਗੀ ਕਹਿੰਦੇ ਨੇ ਸ਼ੇਰ ਦੀ, ਜਿਵੇਂ ਇੱਕ ਸ਼ੇਰ ਹੁੰਦਾ, ਇੱਕ ਚੀਤਾ ਹੁੰਦਾ, ਤੇ ਚੀਤੇ ਦੀ ਕਿਸਮ ਦੇ ਵਿੱਚ ਹੀ ਇੱਕ ਪਿਲੰਗ ਹੁੰਦਾ, ਉਹਦੀ ਬਹੁਤ ਤੇਜ਼ ਰਫਤਾਰ ਹੁੰਦੀ ਹੈ, ਬਹੁਤ ਤੇਜ਼ ਦੌੜਦਾ, ਤੇ ਕਹਿੰਦੇ ਵੀ ਫੁਰਤੀਲਾ ਹੁੰਦਾ। ਜਿਹੜੇ ਸੂਰਮੇ ਨੇ ਜੰਗ ਦੇ ਮੈਦਾਨ ਵਿੱਚ ਉਹ ਪਲੰਗ ਵਰਗੇ, ਯਾਨੀ ਕਿ ਚੀਤੇ ਵਰਗੇ ਤੇਜ਼ ਤਰਾਰ, ਜਿਵੇਂ ਅਕਾਲੀ ਫੂਲਾ ਸਿੰਘ ਬਾਰੇ ਲਿਖਿਆ ਨਾ
ਜੀਵ ਜ਼ੋਰ ਤੇ ਸ਼ੋਰ ਦਾ ਜ਼ਿਕਰ ਸੁਣ ਲਓ, ਐਸੀ ਨਾਲ ਸਰਕਾਰ ਦੇ ਸੰਗ ਯਾਰੋ, ਇੱਕ ਨਾਮ ਗ੍ਰਾਮੀ ਸਰਦਾਰ ਭਾਰਾ, ਹੁਸ਼ਿਆਰ ਮਨਿੰਦ ਪਲੰਘ ਯਾਰੋ, ਪਲੰਘ ਵਰਗਾ ਤੇਜ ਤੇ ਮਸਤ ਜੰਗ ਦੇ ਵਿੱਚ ਆਨੰਦ ਰਹਿੰਦਾ, ਪੀਂਦਾ ਰੰਗ ਹਰਿਆਵਲੀ ਭੰਗ ਯਾਰੋ, ਕਾਦਰ ਯਾਰ ਮਸ਼ਹੂਰ ਜਹਾਨ ਅੰਦਰ, ਫੂਲਾ ਸਿੰਘ ਅਕਾਲੀ ਨਿਹੰਗ ਯਾਰੋ। ਸੋ ਉਹ ਪਲੰਘੀ ਜਿਹੜੀ ਹੈ ਨਾ, ਫੁਰਤੀਲੀ, ਜਿਹੜਾ ਇੱਧਰ ਗਿਆ ਘੋੜਾ ਤੇ ਉਹ ਗਿਆ ਤੇ ਉਹ ਗਿਆ ਜੰਗ ਦੇ ਮੈਦਾਨ ਵਿੱਚ, ਇੰਨੀ ਫੁਰਤੀ ਨਾਲ ਯੁੱਧ ਕਰਨ ਵਾਲੀ ਸ਼ਕਤੀ ਵੀ ਤੂੰ ਹੈ, ਔਰ ਪਵੰਗੀ ਘੋੜੇ ਦੀ ਸਵਾਰੀ ਵੀ ਤੂੰ ਹੀ ਹੈ, ਤੇ ਚਰਚ ਤੰਗੀ ਜੋ ਪੂਜਨ ਕੀਤੇ ਗਏ ਰੂਪ ਵਾਲੀ ਚਰਚਿਤ ਚਰਚਾ ਕਰ ਚਰਚਾ ਪੂਜਾ ਨੂੰ ਕਹਿੰਦੇ ਆ, ਪੂਜਾ ਕਰਨ ਵਾਲੇ ਅੰਗਾਂ ਵਾਲੀ ਤੂੰ ਹੀ ਹੈ। ਨਮੋ ਭਾਵਨੀ ਪੂਤ ਹੰਤਾ ਪੜੰਗੀ, ਔਰ ਭਾਵਨਾ ਸ਼ਰਧਾ ਰੂਪ ਵੀ ਤੂੰ ਹੀ ਹੈ, ਤੇ ਭੂਤਾਂ ਦਾ ਨਾਸ ਕਰਨ ਵਾਲੀ ਭੂਤ ਹੰਤੀ ਤੇ ਭੜਿੰਗੀ, ਉਹ ਵੀ ਸਾਰੇ ਭਿੜਨ ਵਾਲੀ ਤੇਰਾ ਹੀ ਸਰੂਪ ਹੈ। ਨਮੋ ਭੀਮ ਰੂਪਾ ਨਮੋ ਲੋਕ ਮਾਤਾ, ਹੇ ਭਿਆਨਕ ਰੂਪ ਵਾਲੀ ਏ ਮਾਤਾ ਤੈਨੂੰ ਨਮਸਕਾਰ ਹੈ, ਹੇ ਲੋਕਾਂ ਦੀ ਮਾਂ ਤੈਨੂੰ ਨਮਸਕਾਰ ਹੈ। ਭਵੀ ਭਾਵਨੀ ਪਵਿਖਿਆਤਾ ਵਿਧਾਤਾ, ਔਰ ਸ਼ਿਵ ਦੀ ਸ਼ਕਤੀ ਭਵੀ ਤੂੰ ਹੀ ਹੈ, ਤੇ ਭਵਿੱਖ ਦੇ ਵਿੱਚ ਸੰਸਾਰ ਨੂੰ ਪ੍ਰਗਟ ਕਰਨ ਵਾਲੀ ਵੀ ਤੂੰ ਹੀ ਹੈ। ਪ੍ਰਭੀ ਪੂਰਣੀ ਪਰਮ ਰੂਪੰ ਪਵਿੱਤਰੀ, ਆ ਪ੍ਰਭਾਵ ਵਾਲੀ ਪ੍ਰਭਾਵਸ਼ਾਲੀ ਤੂੰ ਹੈ, ਤੇ ਪੂਰਨ ਤੂੰ ਹੈ, ਤੇ ਪਰਮ ਪਵਿੱਤਰ ਤੂੰ ਹੀ ਹੈ। ਨਮੋ ਪਰੀ ਪੋਖਣੀ ਪਾਰ ਬ੍ਰਹਮੀ ਗਾਇਤਰੀ, ਆ ਪਰੀ ਸਰੂਪ ਵੀ ਹੈ, ਸਾਰਿਆਂ ਦਾ ਪੇਟ ਭਰਨ ਵਾਲੀ ਵੀ ਹੈ, ਤੇ ਪਾਰ ਬ੍ਰਹਮੀ ਤੇ ਗਾਇਤਰੀ ਮੰਤਰ ਸਰੂਪ ਵਿੱਚ ਵੀ ਤੂੰ ਹੀ ਹੈ। ਜਟੀ ਜਵਾਲ ਪ੍ਰਚੰਡ ਮੁੰਡੀ ਚਮੁੰਡੀ, ਔਰ ਸ਼ਿਵ ਜੀ ਦੀ ਜਟਾਂ ਵੀ ਤੂੰ ਹੀ ਹੈ, ਜਟੀ ਸ਼ਿਵ ਜੀ ਦੇ ਸਿਰ ਦੀਆਂ ਜਟਾਂ ਵੀ ਤੂੰ ਹੀ ਹੈ ਜਟੀ, ਤੇ ਉਸ ਤੋਂ ਇਲਾਵਾ ਜਵਾਲ ਅਗਨੀ ਸਰੂਪ ਵੀ ਤੂੰ ਹੈ, ਤੇ ਬਹੁਤ ਮੁੰਡ ਚੰਡ ਮੁੰਡ ਨੂੰ ਮਾਰਨ ਵਾਲੀ ਚਮੁੰਡਾ ਵੀ ਤੂੰ ਹੀ ਹੈ। ਬਰੰਦਾਇਣੀ ਦੁਸ਼ਟ ਖੰਡੀ ਅਖੰਡੀ, ਆ ਵਰਨ ਵਰ ਦੇਣ ਵਾਲੀ ਹੈ, ਤੇ ਦੁਸ਼ਟਾਂ ਦਾ ਖੰਡਨ ਕਰਨ ਵਾਲੀ ਹੈ, ਤੇ ਆਪ ਅਖੰਡ ਸਰੂਪ ਹੈ। ਸ੍ਰੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹਨਾਂ ਨੂੰ ਵਰ ਦਿੱਤੇ, ਜਿਵੇਂ ਬਾਬੇ ਫੂਲ ਨੂੰ ਵਰ ਦਿੱਤੇ ਵੀ ਤੇਰੇ ਘੋੜੇ ਜਮੁਨਾ ਚ ਪਾਣੀ ਪੀਣਗੇ, ਤੇ ਉਹ ਦੇਖੋ ਉਹਨਾਂ ਦੇ ਰਾਜੇ ਬਣ ਗਏ। ਬਾਬਾ ਨਵਾਬ ਕਪੂਰ ਸਿੰਘ ਦਸਵੇਂ ਪਾਤਸ਼ਾਹ ਗੋਦੀ ਚ ਲੈ ਕੇ ਵਰ ਦਿੱਤਾ ਬਈ ਇਹ ਸਾਡਾ ਨਵਾਬ ਬਣੇਗਾ, ਉਹ ਕਿੱਡੇ ਵੱਡੇ ਨਵਾਬ ਪੰਥ ਦੇ ਬਣ ਗਏ। ਅੱਗੇ ਉਹਨਾਂ ਨੇ ਵਰ ਦੇ ਤਾ ਬਾਬਾ ਜੱਸਾ ਸਿੰਘ ਜੀ ਬੁੱਢੇ ਦਲ ਦੇ ਜਥੇਦਾਰਾਂ ਨੂੰ ਵੀ ਇਹ ਸੁਲਤਾਨੁਲ ਕੌਮ ਪਾਤਸ਼ਾਹ ਪੰਥ ਪਾਤਸ਼ਾਹ ਬਣਗੇ, ਉਹ ਦਿੱਲੀ ਦੇ ਪਾਤਸ਼ਾਹ ਬਣੇ। ਯਾਨੀ ਜਿਹਨ ਵਰ ਦੇਣ ਵਾਲੀ ਸ਼ਕਤੀ ਜਿਹੜੀ ਹੈ ਉਹ ਵੀ ਤੂੰ ਹੀ ਹੈ, ਅਖੰਡੀ ਨਾ ਖੰਡੇ ਜਾਣ ਵਾਲੇ ਦੁਸ਼ਟਾਂ ਨੂੰ ਖੰਡ ਸੁੱਟਣ ਵਾਲੀ ਤੂੰ ਹੈ। ਹਾਂਜੀ, ਸਾਰੇ ਸੰਤਾਂ ਨੂੰ ਉਭਾਰਨ ਵਾਲੀ ਹੈ, ਤੇ ਬੜੇ ਬੜੇ ਵਰ ਦੇਣ ਵਾਲੀ ਹੈ। ਨਮੋ ਤਾਰਣੀ ਕਾਰਣੀ ਲੋਕ ਮਾਤਾ, ਸਾਰਿਆਂ ਨੂੰ ਤਾਰਨ ਵਾਲੀ ਕਾਰਨ ਸਰੂਪ ਲੋਕ ਮਾਤਾ ਤੈਨੂੰ ਨਮਸਕਾਰ ਹੈ। ਨਮਸਤਿਅੰ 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 ਭਵਾਨੀ, ਹੇ ਭਵਾਨੀ ਤੈਨੂੰ ਨਮਸਕਾਰ ਹੈ, ਨਮਸਕਾਰ ਹੈ, ਨਮਸਕਾਰ ਹੈ, ਤਿੰਨ ਵਾਰੀ ਕਿਹਾ, ਤੈਨੂੰ ਮਨ ਕਰਕੇ ਨਮਸਕਾਰ ਹੈ, ਤੈਨੂੰ ਬਾਣੀ ਕਰਕੇ ਨਮਸਕਾਰ ਹੈ, ਤੈਨੂੰ ਕਰਮ ਕਰਕੇ ਵੀ ਨਮਸਕਾਰ। ਨਮਸਤਿਅੰ ਮਨ ਕਰਕੇ ਮੈਂ ਤੇਰੇ ਚਰਨਾਂ ਦੇ ਸਿਰ ਝੁਕਾ ਰਿਹਾ, ਬਾਣੀ ਕਰਕੇ ਵੀ ਕਹਿ ਰਿਹਾ ਵੀ ਤੈਨੂੰ ਨਮਸਕਾਰ ਹੈ, ਤੇ ਹੱਥ ਜੋੜ ਕੇ ਸਿਰ ਹਿਲਾਉਣ ਦੀ ਐਕਟਿੰਗ ਵੀ ਮੈਂ ਪੂਰੀ ਕਰ ਰਿਹਾ, ਨਮਸਕਾਰ ਕਰਮ ਵੀ ਕਰ ਰਿਹਾ, ਤਿੰਨੇ ਤਰ੍ਹਾਂ ਕਰ ਰਿਹਾ। ਮਨ ਕਰਕੇ ਵੀ ਨਮਸਕਾਰ ਹੈ, ਬੋਲਾਂ ਕਰਕੇ ਵੀ, ਤੇ ਸਰੀਰ ਦੀ ਕਿਰਿਆ ਕਰਕੇ ਵੀ ਮੱਥਾ ਟੇਕਣਾ ਚਰਨਾਂ ਦੇ ਉੱਤੇ। ਨਮਸਤਿਅੰ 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 ਭਵਾਨੀ, ਨਮਸਕਾਰ ਹੈ, ਨਮਸਕਾਰ ਹੈ, ਨਮਸਕਾਰ ਹੈ। ਸਦਾ ਰਾਖ ਲੈ ਮੋਹੇ ਕਿਰਪਾ ਕੈ ਕਿਰਪਾਨੀ, ਹੇ ਕਿਰਪਾਨੀ, ਹੇ ਕਿਰਪਾਨ ਸਰੂਪ ਸ਼ਕਤੀ, ਸਦਾ ਰਾਖ ਲੈ ਮੋਹੇ, ਸਦਾ ਸਦਾ ਮੇਰੀ ਰੱਖਿਆ ਤੂੰ ਹੀ ਕਰਨੀ ਹੈ, ਜੁਗਾਂ ਜੁਗਾਂ ਤੋਂ ਤੂੰ ਮੇਰੀ ਰੱਖਿਆ ਕਰਦੀ ਆ ਰਹੀ ਹੈ, ਤੇ ਅਗਲੇ ਜਨਮਾਂ ਵਿੱਚ ਵੀ, ਅਗਲੇ ਸਮੇਂ ਵਿੱਚ ਵੀ ਤੂੰ ਹੀ ਮੇਰੇ ਨਾਲ ਰਹਿਣਾ, ਤੂੰ ਹੀ ਮੇਰੀ ਸਹਾਇਤਾ ਕਰਨੀ ਹੈ। ਕਿਰਤ ਸ੍ਰੀ ਵਿਚਿਤ੍ਰ ਨਾਟਕ ਚੰਡੀ ਚਰਿਤਰੇ ਦੇਵੀ ਜੂ ਕੀ ਉਸਤਤ ਵਰਣ ਨਾਮ ਸਪਤਮੋ ਧਿਆਏ ਸੰਪੂਰਨ ਮਸਤ ਸਭ ਮਸਤ। ਇੱਥੇ ਚੰਡੀ ਚਰਿਤਰ ਦੇਵੀ ਜੀ ਦੀ ਉਸਤਤ ਦਾ ਇਹ ਸੱਤਵਾਂ ਅਧਿਆਇ ਸੰਪੂਰਨ ਹੋਇਆ। ਹੁਣ ਮਹਾਰਾਜ ਚੰਡੀ ਚਰਿਤਰ ਦੀ ਉਸਤਤ ਵਰਣਨ ਕਰਦੇ ਹਨ, ਉਹ ਸਰਵਣ ਕਰੀਏ।
अथ चंडी त्रित्र उस्तत वर्णनं भुजंग प्रयात छंद पद। हुण चंडी चरित्र दी जिहड़ी बाणी लिखी है ना, बाणी दी महिमा भी दस रहे है। जिवें सुखमणी साहब विच महाराज लिखिया ना, जिस मन बसै सुनै लाए प्रीत, तिस जन आवै हर प्रभ चीत। ते कानड़े दी वार च भी महाराज ने लिखिया, कोई गावै को सुनै को उचर सुनावै। बाणी च महात्म लिखे हुए ने, जे गुरु ग्रंथ साहब दे विच ਇਹ ਬਾਣੀ ਦਾ ਮਹੱਤਵ ਵੀ ਆਉਂਦਾ ਵੀ ਇਹ ਸਲੋਕ ਆਦ ਅੰਤ ਪੜ੍ਹਨਾ ਗੌੜੀ ਬਾਵਨ ਅੱਖਰੀ ਚ। ਤੋ ਇੱਥੇ ਵੀ ਦਸਮ ਦੇ ਵਿੱਚ ਵੀ ਚੰਡੀ ਚਰਿੱਤਰ ਬਾਣੀ ਦੀ ਉਸਤਤ ਕਰਨ ਲੱਗੇ ਮਹਾਰਾਜ ਵੀ, ਇਹਨੂੰ ਪੜ੍ਹਨ ਦਾ ਕੀ ਲਾਭ ਹੈ, ਇਹ ਬਾਣੀ ਦਾ ਜਾਪ ਕਰਨ ਦਾ ਕੀ ਲਾਭ ਹੈ, ਇਹ ਹੁਣ ਦਸਵੇਂ ਪਾਤਸ਼ਾਹ ਦੱਸਦੇ ਹਨ। ਭਰੇ ਜੋਗਣੀ ਪੱਤਰ 64 ਚਾਰੂ, ਆ ਕਹਿੰਦੇ 64 ਜੋਗਣੀਆਂ ਨੇ ਨੱਕੋ ਨੱਕ ਲਹੂ ਦੇ ਖੱਪਰ ਭਰ ਲਏ ਹਨ। ਆਖੋ ਸ੍ਰੀ ਵਾਹਿਗੁਰੂ। परे चौ जोगणी पत्र 64 64 64 60 दे चार पत्र खप्पर भर ले ने, ते ओ हुण चल पईयां ने। चली ठाम ठाम डकार डकार ते डकार मार दियां ने, डकार ते डकार मार दियां ने, पी पी के ना लहू खप्पर भर भर के, ते अपने अपने थावां नूं तुर पईयां ने। और जेड़े कां सी ना, ओ भी नेहरे भरे हुए पए नेह गए हंग, घरां नूं चल पए ने, खा के ना मास रिज रजमा खा के, खून पी के, सारे मांसाहारी जीव जंग दे मैदान च हुण वापस मुड़ पए ने। रुड़े सूर पीरं अहाड़ं निरसंकं, ते सूर में जेड़े ने ओ मैदाने जंग विच रण भूमि च रुले पए। अहाड़ं मैंने रण भूमि, मैदाने जंग, मैदाने जंग विच सूर में रुल रहे ने, लाशां वड्डियां टुकियां पईयां ने, किसी सिर वड्डिया पिया, किसी लत्त बांह वड्डी पई है। इस तरह उस वेले मैदाने जंग दा सीन है। चले नार दो हाथ बिना सुहाए, नारद भी चला गया, नारद ऊ मैंने नारद भी चले, नारद ऊ नारद भी चले, हाथ बिना सो हाथ च बीना लैके, बीना सोभ दी बीन बजांदा ना ओ, अद्दा बीना बजा के नाल कहिंदा नारायण नारायण भजमन नारायण नारायण, हर वेले ओ जेड़ी बीना फड़ी हुई है, ते नारद भी परत पिया अपने घर नू। बने बार दी डंक डोरू बजाए, और बार दी कहंदे ने बलद दी सवारी करन वाला शिव जी, बलद ते चढ़िया होया, हाथ विच डमगरू डोरू बजांदा डम डम करदा जा रहा है। गिरे बाज गाजी गरी वीर खेतम, और हाथी घोड़े जड़े ने मैदाने जंग च गिरे होए ने, ते लाशां रुल रहियां ने, सूर में डिगे पए ने, हाथी डिगे पए ने। रुले तच मुच्छम नचे भूत प्रेतम, तच मुच्छ पए वड्डे टुके लत्तां बाहां, किसे दी आंदरां बाहर निकलियां, किसे दी अख बाहर निकली होई, किसे दा सिर वड्डिया होया, ਕਿਸੇ ਦੀ ਲੱਤ ਵੱਡੀ, ਕਿਸੇ ਦੀ ਬਾਂਹ ਵੱਡੀ, ਤਛ ਮੁਛ ਹੋਏ ਪਏ ਮੈਦਾਨੇ ਜੰਗ ਚ, ਲਾਸ਼ਾਂ ਰੁਲ ਰਹੀਆਂ ਨੇ। ਨੱਚੇ ਭੂਤ ਪ੍ਰੇਤੰ, ਤੇ ਭੂਤ ਪ੍ਰੇਤ ਨੱਚ ਰਹੇ ਨੇ, ਧਮਾਲਾਂ ਪਾ ਰਹੇ ਨੇ। ਨੱਚੇ ਵੀਰ ਬੈਤਾਲ ਅਦੰ ਕਮਦੰ, ਆ ਕਹਿੰਦੇ ਵੀਰ ਬੈਤਾਲ ਅੱਧੇ ਅੱਧੇ ਹੋਏ, ਵੱਡੇ ਪਏ ਟੁੱਕੇ ਹੋਏ, ਨੱਚ ਰਹੇ ਨੇ ਧੜ, ਕਿਹਦਾ ਸਿਰ ਨੱਚ ਰਿਹਾ, ਕਿਹਦਾ ਧੜ ਨੱਚ ਰਿਹਾ ਹੈ ਮੈਦਾਨੇ ਜੰਗ ਵਿੱਚ। ਜਿਨ੍ਹਾਂ ਨੇ ਹੱਥ ਦੇ ਵਿੱਚ ਗੋਪੇ ਗੋਪੀਏ ਫੜੇ ਹੁੰਦੇ, ਜਿਹੜੇ ਉਹ ਏਦਾਂ ਮਾਰਦੇ ਨਾ ਘੁਮਾ ਕੇ ਗੁਲੇਲੇ ਵਰਗਾ ਗੋਪੀਆ, ਕਹਿੰਦੇ ਜਿਨ੍ਹਾਂ ਨੇ ਵੱਧ ਗੋਪਾ ਹੱਥ ਵਿੱਚ ਗੋਪੇ ਫੜੇ ਹੋਏ ਨੇ, ਤੇ ਗੁਲਤਰਾਣ ਦਸਤਾਨੇ ਪਾਏ ਹੋਏ ਨੇ, ਵੀ ਤੀਰ ਮਾਰਨ ਲੱਗਿਆਂ ਹੱਥ ਦੇ ਉੱਤੋਂ ਤੀਰ ਨਾ ਘਸਰ ਕੇ ਲੰਘੇ। ਇਸ ਤਰ੍ਹਾਂ ਜਿਹੜੇ ਸੂਰਮੇ ਸਜੇ ਹੋਏ ਨੇ, ਸਾਧ ਸੰਭੂਹ ਪੀਤੰ ਅਪੀਤੇ, ਤੇ ਹੁਣ ਸਾਧੂ ਜਿੰਨੇ ਵੀ ਨੇ ਉਹ ਨਿਡਰ ਹੋ ਗਏ ਨੇ, ਡਰ ਤੋਂ ਰਹਿਤ ਹੋ ਗਏ ਨੇ। ਪਹਿਲਾਂ ਪੀਤੰ ਸੀਗੇ, ਹੁਣ ਅਪੀਤੇ ਹੋ ਗਏ ਨੇ। ਪਹਿਲਾਂ ਡਰ ਰਹੇ ਸੀ ਵਿਚਾਰੇ ਰਾਕਸ਼ਾਂ ਤੋਂ, ਹੁਣ ਰਾਕਸ਼ ਮਾਰੇ ਗਏ ਨੇ ਸਾਰੇ, ਤੇ ਹੁਣ ਸਾਰੇ ਸਾਧੂ ਸਾਰੇ ਦੇਵਤੇ ਖੁਸ਼ ਨੇ। ਨਮੋ ਲੋਕ ਮਾਤਾ ਭਲੇ ਸਤਰ ਜੀਤੇ, ਤੇ ਸਾਰੇ ਕਹਿੰਦੇ ਨੇ ਮਾਤਾ ਤੈਨੂੰ ਨਮਸਕਾਰ ਹੈ, ਚੰਗਾ ਕੀਤਾ ਇਹਨਾਂ ਵੈਰੀਆਂ ਨੂੰ ਸ਼ਤਰੂਆਂ ਨੂੰ ਚੰਗੀ ਤਰ੍ਹਾਂ ਭਲੀ ਪ੍ਰਕਾਰ ਤੂੰ ਭਲੇ ਭਲੀ ਪ੍ਰਕਾਰ ਜਿੱਤ ਲਿਆ ਹੈ। ਇਹ ਚੰਡੀ ਦੀ ਕਥਾ ਮਹਾਰਾਜ ਕਹਿੰਦੇ ਅਸੀਂ ਖਾਲਸੇ ਵਾਸਤੇ ਲਿਖੀ ਹੈ, ਜਿਹੜਾ ਇਹਨੂੰ ਪੜ੍ਹੇਗਾ ਜੋ ਮੂਰਖ ਹੋਏਗਾ ਨਾ, ਪੜ੍ਹੇ ਮੂੜ ਜਾਂ ਕੋ, ਜਿਹੜਾ ਮੂਰਖ ਵੀ ਪੜ੍ਹੇਗਾ ਉਹਦੇ ਘਰ ਚ ਵੀ ਧਨ ਦੀ ਕਮੀ ਨਹੀਂ ਰਹੇਗੀ, ਧਨੰਗ ਧਾਮ ਬਾਢੇ,
धन दे पदार्थां दे घर दे हर पदार्थ सुख नूं मिलणगे। ਸੁਣੈ ਸੂਮ ਸੋ ਫੀਲ ਰਹਿ ਜੁਦ ਗਾਡੇ। ਤੇ ਜੇ ਸੂਮ ਬੰਦਾ ਵੀ ਇਹਨੂੰ ਸੁਣ ਲੇਗਾ ਜਾਂ ਸੋਫੀ ਵੀ ਸੁਣ ਲੇਗਾ, ਲੜੈ ਜੁਦ ਗਾਡੇ, ਉਹ ਮੈਦਾਨੇ ਜੰਗ ਵਿੱਚ ਅੱਗੇ ਹੋ ਕੇ ਲੜੇਗਾ, ਸੂਰਮਿਆਂ ਤਰ੍ਹਾਂ ਲੜੇਗਾ। ਹੁਣ ਇਹ ਸੂਮ ਤੇ ਸੋਫੀ ਸ਼ਬਦ ਮਹਾਰਾਜ ਨੇ ਕਿਉਂ ਵਰਤਿਆ? ਕਿਉਂਕਿ ਦੋਵੇਂ ਜੰਗ ਤੋਂ ਟਾਲਾ ਕਰਦੇ ਆ। ਸੂਮ ਬੰਦਾ ਕਹਿੰਦਾ ਖਰਚਾ ਹੋਏਗਾ, ਲੜਾਈ ਹੋਏਗੀ, ਤੇ ਉਹਦਾ ਜਿਹੜਾ ਬੰਦਾ ਕੰਜੂਸ ਹੈ ਉਹ ਤੇ ਕੋਈ ਵੀ ਛੇੜਖਾਨੀ ਛੇੜਦਾ ਹੀ ਨਹੀਂ। ਉਹ ਕਹਿੰਦਾ ਪੈਸਾ ਚੰਬੜੀ ਨਾ ਦਮੜੀ ਨਾ ਜਾਵੇ, ਚੰਬੜੀ ਭਾਵੇਂ ਚਲੀ ਜਾਵੇ। ਉਹ ਕੰਜੂਸ ਬੰਦਾ ਜਿਹੜਾ ਬਹੁਤ ਜ਼ਿਆਦਾ, ਉਹ ਸੂਮ ਕਦੀ ਵੀ ਜੰਗ ਦੀ ਇੱਛਾ ਨਹੀਂ ਕਰਦਾ। ਸੋਫੀ ਜਿਹਨੇ ਕਦੀ ਕੋਈ ਦੇਗ ਪਾਣੀ ਨਹੀਂ ਛਕਿਆ, ਹੈਂ, ਆਪਣੇ ਨੂੰ ਬੜਾ ਸਿਆਣਾ ਬਣ ਕੇ ਰਹਿੰਦਾ, ਕਹਿੰਦਾ ਵੀ ਆਪਾਂ ਤੇ ਬੁੱਧੀ ਦੇ ਘੋੜੇ ਤੇ ਰਹਿਣਾ ਹਮੇਸ਼ਾ, ਉਹ ਵੀ ਜੰਗ ਤੋਂ ਕਿਨਾਰਾ ਕਰਦਾ। ਮਹਾਰਾਜ ਕਹਿੰਦੇ ਪਰ ਇਹ ਬਾਣੀ ਚ ਸ਼ਕਤੀ ਹੈ, ਜਿਹੜਾ ਇਹਨੂੰ ਪੜ੍ਹ ਲਏਗਾ ਸੋਫੀ ਵੀ, ਉਹ ਵੀ ਮੈਦਾਨੇ ਜੰਗ ਚ ਹਾਥੀਆਂ ਦੇ ਦੰਦ ਪੱਟ ਦੇਗਾ। ਜਿਹੜਾ ਇਹਨੂੰ ਪੜ੍ਹ ਲੇਗਾ ਸੂਮ, ਉਹ ਵੀ ਲੰਗਰ ਲਾ ਦੇਗਾ ਖੁੱਲੇ, ਕਿਉਂਕਿ ਉਹਨੂੰ ਸਮਝ ਆ ਜਾਣੀ ਹੈ ਵੀ ਇਹ ਮਾਇਆ ਦੇ ਆਉਣ ਜਾਣ ਵਾਲੀ ਖੇਡ ਹੈ, ਮੈਂ ਇੱਥੇ ਕਿੱਥੇ ਫਸਿਆ, ਮੇਰਾ ਤਾਂ ਹੋਰ ਦੇਸ਼ ਦਾ ਵਾਸਾ ਹੈ। ਤੋ ਇਹ ਬਾਣੀ ਦੀ ਸ਼ਕਤੀ ਹੈ। ਮਹਾਰਾਜ ਕਹਿੰਦੇ ਸੁਣੈ ਸੂਮ ਸੋਫੀ ਲੜੈ ਜੁੱਦ ਗਾਡੇ। ਹਾਂਜੀ, ਜੇ ਕੋਈ ਜੋਗੀ ਬੰਦਾ ਰਾਤ ਨੂੰ ਜਾ ਕੇ ਇਹਦਾ ਜਾਪ ਕਰੇਗਾ, ਧਿਆਨ ਕਰੇਗਾ, ਉਹਨੂੰ ਪਰਮ ਯੋਗ ਦੀ ਪ੍ਰਾਪਤੀ, ਪਰਮਾਤਮਾ ਦੇ ਸਰੂਪ ਚ ਉਹਦੀ ਬਿਰਤੀ ਜੁੜ ਜਾਏਗੀ। ਯੋਗ ਨਾਮ ਜੁੜਨੇ ਦਾ, ਜਦੋਂ ਬਿਰਤੀ ਕਾਲ ਪੁਰਖ ਨਾਲ ਜੁੜ ਜਾਂਦੀ, ਆਤਮਾ ਪਰਮਾਤਮਾ ਇੱਕ ਹੋ ਜਾਂਦੇ ਆ, ਤੇ ਯੋਗ ਬਣ ਜਾਂਦਾ। ਤੋ ਇਹ ਬਾਣੀ ਜਿਹੜੀ ਹੈ ਉਹਨੂੰ ਪਰਮ ਯੋਗ ਦੀ ਪ੍ਰਾਪਤੀ ਕਰਾਵੇਗੀ, ਪਰਮਾਤਮਾ ਦੇ ਸਰੂਪ ਨੂੰ ਪਾ ਲਏਗਾ। ਇਹੀ ਸਿੱਧੀ ਹੈ। ਸਿੱਧੀ ਮੈਨੇ ਜਦੋਂ ਵਾਹਿਗੁਰੂ ਨਾਲ ਆਤਮਾ ਪਰਮਾਤਮਾ ਇੱਕੋ, ਅਸਲ ਸਿੱਧੀ ਉਹ ਹੈ। ਬਾਕੀ ਦੇ ਕਾਰਜਾਂ ਦੀ ਸਿੱਧੀ ਹੈ ਜਿਹੜੀ ਆਪਾਂ ਕਰਦੇ ਹਾਂ, ਵੀ ਆਹ ਮੇਰਾ ਕੰਮ ਸਿੱਧ ਹੋ ਜਾਵੇ, ਆਹ ਕੰਮ ਸਿੱਧ ਹੋ ਜਾਵੇ, ਆਹ ਕੰਮ ਸਿੱਧ। ਅਸਲੀ ਕੰਮ ਜਿਹੜਾ ਉਹ ਤਾਂ ਪਰਮੇਸ਼ਰ ਦੀ ਅਭੇਦਤਾ, ਉਹ ਵੀ ਇਸ ਬਾਣੀ ਤੋਂ ਪ੍ਰਾਪਤ ਹੋਵੇਗੀ। ਜਿਹੜਾ ਵਿਦਿਆਰਥੀ ਇਹਨੂੰ ਵਿਦਿਆ ਵਾਸਤੇ ਪੜ੍ਹੇਗਾ, ਵੀ ਮੈਨੂੰ ਵਿਦਿਆ ਆ ਜਾਵੇ, ਇਹਦਾ ਪਾਠ ਕਰੇਗਾ, ਲਹੈ ਸਭ ਸ਼ਾਸਤਰਾਂ ਕੋ ਮਦ ਚੇਤੰ, ਉਹ ਆਪਣੀ ਬੁੱਧੀ ਦੇ ਅੰਦਰ ਸਾਰੇ ਸ਼ਾਸਤਰਾਂ ਦਾ ਗਿਆਨ ਪ੍ਰਾਪਤ ਕਰ ਲੇਗਾ। ਮਦ ਮੈਨੇ ਵਿੱਚ, ਆਪਣੇ ਮਤ ਦੇ ਵਿੱਚ ਉਹ ਸਾਰਾ ਜਿਹੜਾ ਸ਼ਾਸਤਰਾਂ ਦਾ ਗਿਆਨ ਨਿਚੋੜ ਹੈ ਨਾ, ਤੱਤ ਹੈ, ਉਹ ਜਾਣ ਲਵੇਗਾ। ਜਪੈ ਜੋਗ ਸੰਨਿਆਸ ਵੈਰਾਗ, ਕੋਈ ਵੀ ਸੰਨਿਆਸੀ ਜਾਂ ਵੈਰਾਗੀ ਜਾਂ ਕੋਈ ਜੋਗੀ, ਇਹ ਨਹੀਂ ਕਿਹਾ ਵੀ ਕਿਹੜੇ ਧਰਮ ਦਾ ਬੰਦਾ ਜਪੇ, ਗੁਰਬਾਣੀ ਸਾਰੀ ਦੁਨੀਆ ਵਾਸਤੇ ਹੈ। ਗੁਰਬਾਣੀ ਤੇ ਜਿਹੜੇ ਅੱਜ ਕੱਲ੍ਹ ਪਾਬੰਦੀ ਲਾ ਰਹੇ ਨਾ, ਵੀ ਕੇਵਲ ਅਸੀਂ ਗੁਰੂ ਗ੍ਰੰਥ ਸਾਹਿਬ ਰੱਖਣਾ, ਹੋਰ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਨ ਦੇਣਾ, ਜਾਂ ਦਸਮ ਦਾ ਪ੍ਰਕਾਸ਼ ਨਹੀਂ ਕਰਨ ਦੇਣਾ, ਜਾਂ ਅਸੀਂ ਆਪਣੇ ਕਬਜ਼ਾ ਰੱਖਣਾ, ਇਹ ਰਾਕਸ਼ ਨੇ। ਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਦੇਵਤਿਆਂ ਦਾ ਕੰਮ ਹੈ ਸਭ ਦੁਨੀਆਂ ਨੂੰ ਬਾਣੀ ਜਪਾਣੀ ਹੈ। ਹਿੰਦੂ ਮੁਸਲਮਾਨ ਕੋਈ ਬਾਣੀ ਪੜ੍ਹੇ ਰੁਕਾਵਟ ਹੀ ਨਹੀਂ। ਜੇ ਫਰੀਦ ਜੀ ਦੀ ਬਾਣੀ ਇਹਦੇ ਵਿੱਚ ਦਰਜ ਹੈ ਤਾਂ ਮਤਲਬ ਮੁਸਲਮਾਨ ਪੜ੍ਹ ਸਕਦਾ, ਜੇ ਰਵਿਦਾਸ ਜੀ ਦੀ ਬਾਣੀ ਵਿੱਚ ਦਰਜ ਹੈ ਤਾਂ ਚਮਿਆਰ ਪੜ੍ਹ ਸਕਦੇ ਹੈ, ਜੇ ਜੁਲਾਇਆਂ ਦੀ ਬਾਣੀ ਕਬੀਰ ਜੀ ਮਹਾਰਾਜ ਦੀ ਤਾਂ ਉਹ ਵੀ ਪੜ੍ਹ। ਜਾਤ ਪਾਤ ਦਾ ਨਹੀਂ ਇੱਥੇ, ਫਿਰ ਸੂਰਦਾਸ ਜੀ, ਪਰਮਾਨੰਦ ਜੀ, ਰਾਮਾਨੰਦ ਜੀ, ਉਹ ਜਿਹੜੇ ਬ੍ਰਾਹਮਣ ਹੋਏ ਨੇ ਉਹਨਾਂ ਦੀ ਬਾਣੀ ਵੀ ਦਰਜ ਹੈ, ਉਹਦਾ ਮਤਲਬ ਬ੍ਰਾਹਮਣ ਵੀ ਪੜ੍ਹ ਸਕਦੇ ਹੈ, ਕਿਸੇ ਨੂੰ ਰੁਕਾਵਟ ਨਹੀਂ ਅਸੀਂ ਲਾ ਸਕਦੇ। ਪਰ ਅੱਜ ਇਹ ਹੋ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਸਿਰਫ ਅਸੀਂ ਰੱਖਣਾ, ਅਸੀਂ ਪੜ੍ਹਨਾ ਨਹੀਂ, ਦੂਜੇ ਨੂੰ ਅਸੀਂ ਕਿਸੇ ਨੂੰ ਪੜ੍ਹ ਨਹੀਂ ਦੇਣਾ। ਜਿਹੜੇ ਕਬਜ਼ਾ ਕਰੀ ਬੈਠੇ ਹੈ ਨਾ, ਉਹ ਆਪ ਤਾਂ ਗੁਰੂ ਗ੍ਰੰਥ ਸਾਹਿਬ ਦੇ ਕਦੀ ਦਰਸ਼ਨ ਕੀਤੇ ਨੇ, ਜਪਜੀ ਸਾਹਿਬ ਨਹੀਂ ਆਉਂਦਾ ਉਹਨਾਂ ਨੂੰ, ਦੂਜਿਆਂ ਨੂੰ ਪੜ੍ਹ ਨਹੀਂ ਦਿੰਦੇ। ਤੋ ਮਹਾਰਾਜ ਕਹਿੰਦੇ ਇਹ ਬਾਣੀ ਕੋਈ ਵੀ ਪੜ੍ਹ ਲਏ, ਜਪੈ ਯੋਗ ਸੰਨਿਆਸ ਵੈਰਾਗ, ਕੋਈ ਜੋਗੀ ਹੋਵੇ, ਸੰਨਿਆਸੀ ਹੋਵੇ, ਕੋਈ ਵੈਰਾਗੀ ਹੋਵੇ, ਉਹਨੂੰ ਸਾਰੇ ਪੁੰਨਾਂ ਦਾ ਪੁੰਨ ਮਿਲ ਜਾਏਗਾ, ਉਹਨੂੰ ਸਾਰੇ ਪੁੰਨ ਪ੍ਰਾਪਤ ਹੋ ਜਾਣਗੇ ਜਿਹੜਾ ਇਹ ਬਾਣੀ ਪੜ੍ਹੇਗਾ ਸੁਣੇਗਾ। ਦੋਹਰਾ ਜੇ ਜੇ ਤੁਮਰੇ ਧਿਆਨ ਕੋ ਸੰਤ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਸ਼ਕਤੀ ਦਾ ਜਿਹੜੇ ਵੀ ਧਿਆਨ ਧਰਨਗੇ, ਜਿਹੜੇ ਵੀ ਤੁਹਾਡਾ ਸਿਮਰਨ ਕਰਨਗੇ, ਜੇ ਜੇ ਤੁਮਰੇ ਧਿਆਨ ਕੋ ਨਿਤ ਉੱਠ ਧਿਆਏ ਹੈ ਸੰਤ, ਨਿਤ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੇਰੇ ਧਿਆਨ ਵਿੱਚ ਬਿਰਤੀ ਜੋੜਨਗੇ, ਤੇਰੇ ਸਰੂਪ ਵਿੱਚ ਧਿਆਨ ਲਾਣਗੇ,
अंतल है गे मुक्त फल पावे गे अंत नूं भगवंत। मुक्त फल पाणगे ते परमेश्वर नूं प्राप्त कर लैणगे। इत श्री विचित्र नाटके चंडी चरित्रे, इत्थे महाराज विचित्र नाटक ग्रंथ दे चंडी चरित्र दा चंडी चरित्र उस्तत वर्णन। पहला तो महाराज ने दस्या जिवें चंड मुंड युद्ध दी वध कथन जां रखत वीर दी वध कथन। इत्थे हुण महाराज क्यों लिख रहे ने भी इह जिहड़ा अध्याय है सिर्फ चंडी चरित्र दी उस्तत दा अध्याय है। चंडी चरित्र उस्तत वर्णन नाम अष्टमो अध्याय, इस नाम का अठवां अध्याय संपूर्णम मस्त शुभ मस्त। ये महाराज कहिंदे शुभ बड़ा सुंदर संपूर्ण होया अफजू। इस तरह अगे फिर अफजू तो लिखा भी अगे फिर चंडी की वार आनी है। सो इस करके उहदी कथा पहला महाराज ने करा ली है, वह भी संगत सरवण करनगियां। इतने बचन प्रवान करने। हे गोबिंद हे गोपाल।